बिस्मिल्लाहिर्रहमानिर्रहीम, अस्सलामुअलैकुम। के टू टेलीविजन की एक और रेडी कैन के सोना मेज़बान काशिफ मलिक सन की खिदमत हाजिर है। नाजरीन कदे तुसी साड़ी डेडी देखते हो और इसते मुस्तकिल नाजर हो, तुसा पता हो सी कि इस डेडी दा जिहड़ा पिछला हिस्सा है यार इथों ही असां कीता और उस पे असां दा एक असी के पैगाम देने दी कोशिश कीती। एबटाबाद में मौजूद हैं जी और एबटाबाद दा बिल्कुल मरकज़ है, असां दिल आखते हैं सरबन चौक भी असां आखते हैं और असी सरबन होटल के टैरिस से मौजूद हाँ। मेरे खबे पास कुंजा दा इलाका है और गुंजान आबाद आबादी है, जाहिर साडा इलाका गुंजान आबाद है। इसी नाल के आल सामने मलकपुरा मरकज़ में ताई आया है कि एबटाबाद का इस दिल आखा जुल्द है। एबटाबाद हज़ारे दे सिरे दा ताज से एबटाबाद दे दिल में बैठे दे हैं और अज दी डेढ़ी तुसा बिल्कुल शुरू में तो अंदाज़ा हो गया उसी बच्चों नाल जिहड़ी जिनसी ज्यादती होंदी और बच्चों नाल जिहड़ी होर ज्यादती होंदियां उसका आहता करने वास्ते और उस खत्म करने वास्ते असानियाँ कोशिशें जारी और उसी वास्ते असी उस मुख्तलिफ प्रोग्राम पे करने हैं। हवेलियां वाले प्रोग्राम से देखे तो एबटाबाद का एक प्रोग्राम से पिछले हफ्ते देखा तो दूसरा प्रोग्राम असी किन के हाजिर हाँ। तो इस प्रोग्राम का मकसद के वे असं शुरू क्यों किया है, हज़ारा पुलिस का ताउन और खास तौर पर डी आई जी हज़ारा काजी जमील उर रहमान साहब का इनिशिएटिव है और उन्होंने सारे अफसरान साढ़े नाल शामिल हैं। तो काजी साहब इस बारे में क्या आखते हैं तुसा उन्हों का पैगाम सुनाने हैं। काजी जमील उर रहमान डी आई जी हज़ारा हज़ारे का फखर, उन्हों का पैगाम सुनो तो फिर हाजिर होने की खिदमत। बिस्मिल्लाह रहमान रहीम। सब तो पहले मैं के टू टी वी का और डी डी प्रोग्राम की एडमिनिस्ट्रेशन का बड़ा मशहूर हाँ कि उन्होंने मैं अज दावत दी है कि मैं जिहड़े बहुत ही इंपॉर्टेंट टॉपिक से तुम अज गल कर रहे हो उसते मैं भी अपने कोई पॉइंट ऑफ व्यू देवा और इस सारे प्रोग्राम में शिरकत करा। डेडी एक बड़ा पॉपुलर प्रोग्राम है और मैं भी देखता रहना और सोशल इशूज़ जिस तरह के तुस इस प्रोग्राम बच्चे उठाते हो और जिस तरह के हल्के फुलके शायरी और तंज़ मिजाज नाल तुस मैसेज कन्वे करते हो, मेरे मैं समझना कि एक बहुत बड़ा कंट्रीब्यूशन है सोसाइटी जोगे, अमन जोगे और माशरे बेहतरी लाने जोगे। आज जो टॉपिक है ये टॉपिक मेरे जोगे बहुत इंपॉर्टेंट है। मैं समझना कि सारा तुसें पता भी है कि सारे पाकिस्तान में चाइल्ड अब्यूज़ के केसेस हुए ने और होंदे पे डिस्पाइट ऑल एफर्ट्स वो केसेस स्टिल होंदे पे, कुछ लोगों को सज़ा भी मिली है लेकिन उसके बावजूद भी केस होंदे पे। अगर सिर्फ हज़ारा की गल करा तो इस साल पहले 10 महीने में साढ़े को 62 केसेस हुए जिस पे 52 केसेस पे बचे ने और 10 केसेस पे बचियां हैं। 112 एक्यूज्ड हैं मुलजम हैं जो 112 के 112 असने पकड़ के दे, उसकी इन्वेस्टिगेशन चल रही है, उसकी प्रोसिक्यूशन चल रही है, केसेस कुछ अंडर इन्वेस्टिगेशन ने कुछ कोर्ट में केसेस। मेरा पॉइंट ऑफ व्यू ये कि पुलिस तने तनहा इस तक मुकाबला नहीं कर सकती है। पुलिस ये कर सकती है कि केस दर्ज हुए तो केस रजिस्टर करे तो केस इन्वेस्टिगेट करे तो केस प्रोसिक्यूट करे तो कोशिश करे कि लोगों को सजा मिले। इंपॉर्टेंट ये सारी सोसाइटी इस पर शामिल हो जाए, इस पर पेरेंट्स शामिल हो जाऊँ, वालदैन, इस पर उसातज़ा शामिल हो जाऊँ, इस पर स्कूल एडमिनिस्ट्रेशन शामिल हो जाऊँ, इस पर मीडिया शामिल हो जाए, इस पर सारी सिविल सोसाइटी मिल के काम करे ताकि प्रिवेंशन होवे, ताकि केसेस हो नहीं ना। मैं एज डी आई जी हज़ारा समझना कि जो 62 केसेस हुए ने सिर्फ शायद 62 केसेस ना हो सन, इस तो अलावा भी केसेस हुए हो सन, लेकिन असं कोई ट्रेंड इस तरह के माशरे में कि लोग डरते हैं, लोग सोशल इशूज़ की वजह से लोग बेइज्जती फील करते हैं, लोग अगे नहीं आना चाहते, इस वजह से शायद ये केसेस इसको भी ज़्यादा हो सन। उस चूंकि ज़रूरी है कि ऐसा सारे मिल के काम करा, बच्चे साड़ा मुस्तकबिल ने, बच्चे साड़ा कल ने, बच्चे साड़ा फ्यूचर ने,
ਇਨ ਬੱਚਿਆਂ ਨੇ ਕੱਲ੍ਹ ਕਮਾਂਡ ਕਿੰਨੀ ਹੈ, ਇਨ ਬੱਚਿਆਂ ਨੇ ਕੱਲ੍ਹ ਮੁਖਤਲਿਫ ਜ਼ਿੰਦਗੀ ਦੇ ਤਬਕਾ ਹਾਏ ਫਿਕਰ ਪੇ ਬੈਠ ਕੇ ਅਤੇ ਇਹਨਾਂ ਨੇ ਰੋਲ ਪਲੇਅ ਕਰਨਾ ਹੈ। ਇਸ ਕੀਤੇ ਸਾਡੀ ਜ਼ਿੰਮੇਦਾਰੀ ਹੈ ਕਿ ਅਸਾਂ ਇਸ ਜਨਰੇਸ਼ਨ ਉਹ ਮਾਹੌਲ ਦੇਵਾਂ ਕਿ ਜਿਸ ਪੇ ਉਹ ਪੜ੍ਹ ਸਕਣ, ਜਿਸ ਪੇ ਉਹ ਪ੍ਰੋਗਰੈਸ ਕਰ ਸਕਣ, ਜਿਸ ਪੇ ਉਹਨਾਂ ਦੀ ਜ਼ਹਿਨੀ ਨਸ਼ੋ ਨਮਾ ਹੋਵੇ, ਉਹ ਜਿਸ ਪੇ ਉਹ ਫਲਰਿਸ਼ ਕਰ ਸਕਣ। ਲੇਕਿਨ ਅਗਰ ਇਸ ਤਰ੍ਹਾਂ ਦੇ ਚਾਈਲਡ ਅਬਿਊਜ਼ ਦੇ ਕੇਸਿਸ ਹੁੰਦੇ ਰਹੇ, ਫਿਰ ਇੱਕ ਖੌਫ ਦੀ ਫਿਜ਼ਾ ਸੀ, ਫਿਰ ਇੱਕ ਡਰ ਦੀ ਫਿਜ਼ਾ ਸੀ, ਫਿਰ ਬੱਚੇ ਅਤੇ ਬੱਚੀਆਂ ਦੇ ਜ਼ਹਿਨ ਉੱਥੇ ਰੁਕ ਜਾ ਸਨ ਕਿ ਉਸ ਇਹੀ ਫੀਅਰ ਸੀ, ਸੈਂਸ ਆਫ ਇਨਸਿਕਿਉਰਿਟੀ ਸੀ। ਅਤੇ ਮੈਂ ਸਮਝਣਾ ਕਿ ਇਸ ਚੁੱਕੇ ਬੜਾ ਜ਼ਰੂਰੀ ਹੈ, ਅਸੀਂ ਸਾਰਿਆਂ ਮਿਲ ਕੇ ਕੰਮ ਕਰਨਾ ਹੈ। ਜੀ ਨਾਜ਼ਰੀਨ, ਕਾਜ਼ੀ ਜਮੀਲੁਰ ਰਹਿਮਾਨ ਸਾਹਿਬ ਦਾ ਪੈਗਾਮ ਸਾਂ ਸੁਣਿਆ ਜੀ, ਔਰ ਜਿਹੜੀ ਗੱਲ ਮੈਂ ਕੀਤੀ ਉਹ ਵੀ ਉਹੀ ਗੱਲ ਕਰਦੇ ਨੇ। ਬੱਚੇ ਅਸਾਂ ਦਾ ਮੁਸਤਕਬਿਲ ਹਨ, ਸਾਡਾ ਕੱਲ੍ਹ ਹਨ, ਅਤੇ ਇਹਨਾਂ ਬੱਚਿਆਂ ਮਹਿਫੂਜ਼ ਕਰਨ ਵਾਸਤੇ ਔਰ ਅਸਾਂ ਕੋਲ ਇੱਕ ਮਾਜ਼ਰਤ ਕਿ ਅਸੀਂ ਬਿਲਕੁਲ ਸੜਕਾਂ ਦੇ ਕਿਨਾਰੇ 'ਤੇ ਬੈਠੇ ਦੇ ਹਾਂ, ਗੱਡੀਆਂ ਲੰਘਦੀਆਂ ਆਉਂਦੀਆਂ ਜੁਲਦੀਆਂ, ਅਤੇ ਉਹਨਾਂ ਦੇ ਆਰਨ ਦੀ ਆਵਾਜ਼ ਤੁਸੀਂ ਆਉਂਦੀ ਸੀ, ਨਾਲ ਤੁਸੀਂ ਟ੍ਰੈਫਿਕ ਪੁਲਿਸ ਅਤੇ ਜਿਹੜੇ ਸਾਡੇ ਉੱਥੇ ਸਿਪਾਹੀ ਮੌਜੂਦ ਹਨ ਉਹਨਾਂ ਦੀਆਂ ਸੀਟੀਆਂ ਦੀ ਆਵਾਜ਼ ਵੀ ਆਉਂਦੀ ਸੀ, ਇਹ ਕਦੇ ਤੁਸਾਂ ਮਹਿਸੂਸ ਹੁੰਦੀ ਹੈ ਅਤੇ ਸਸਤੇ ਮਾਜ਼ਰਤ। ਫਿਰ ਅਸੀਂ ਛਾਵਣੀ 'ਤੇ ਬੈਠੇ ਦਿੰਦੀ ਹਫਤੇ ਬਾਅਦ ਤਾਂ ਛਾਵਣੀ ਆਤੇ ਹਨ, ਅਤੇ ਛਾਵਣੀ ਵਿੱਚ ਸਾਨੂੰ ਪਤਾ ਹੈ ਕਿ ਹੈਲੀਕਾਪਟਰ ਔਰ ਛਾਵਣੀ ਕੋਈ ਜੀ ਉਹਨੀ ਨਹੀਂ ਹੁੰਦੀ, ਮੁਖਤਲਿਫ ਹੈਲੀਕਾਪਟਰ 'ਤੇ ਚੱਕਰ ਲਾਉਂਦੇ ਨੇ ਸਾਡੇ ਸਿਰੇ ਉੱਤੇ, ਅਤੇ ਉਹ ਸ਼ੋਰ ਵੀ ਤੁਸਾਂ ਤੱਕ ਪਹੁੰਚਦਾ ਸੀ, ਉਸ ਵਾਸਤੇ ਵੀ ਮਾਜ਼ਰਤ। ਅਸੀਂ ਰੋਜ਼ ਇਹ ਬਰਦਾਸ਼ਤ ਕਰਨੇ ਹਾਂ, ਤੁਸੀਂ ਕਦੇ ਹਫਤੇ ਬਾਅਦ ਨਾਲ ਤੁਹਾਨੂੰ ਤਾਂ ਅਲੱਗ ਨਹੀਂ, ਤੁਸੀਂ ਇਹ ਸ਼ੋਰ ਸੁਣੋ ਅਤੇ ਇਸ ਸ਼ੋਰ ਦਾ ਇੰਜੋਏ ਵੀ ਕਰੋ। ਮੌਜੂਦਾ ਰਾਣੇ ਤੋਂ ਪਹਿਲੇ ਇੱਕ ਹੋਰ ਗੱਲ ਵੀ ਕਰਕੇ ਨਾ, 2005 ਵਿੱਚ ਇੱਕ ਪਕਾਮ ਹੋਏ ਆ, ਉਸ ਪਕਾਮ ਤੋਂ ਬਾਅਦ ਐਬਟਾਬਾਦ ਮਰਕਜ਼ ਆ, ਤਮਾਮ ਜਿੰਨੀਆਂ ਵੀ ਸਰਗਰਮੀਆਂ ਹੀ ਆ ਸਾਡੇ ਉੱਤੇ ਇਮਦਾਦੀ ਸਰਗਰਮੀਆਂ, ਐਬਟਾਬਾਦ ਮਰਕਜ਼ ਆ, ਔਰ ਐਬਟਾਬਾਦ ਸ਼ਹਿਰ ਵਿੱਚ ਰੋਜ਼ਾਨਾ ਸੈਕੜੋਂ ਦੇ ਹਿਸਾਬ 'ਤੇ ਹੈਲੀਕਾਪਟਰ ਲੈਂਦੇ ਅਤੇ ਚੜ੍ਹਦੇ, ਔਰ ਬਾਕੀ ਲੋਕ ਜਿਹੜੇ ਜ਼ਲਜ਼ਲੇ ਤੋਂ ਮੁਤਾਸਰ ਹੋਏ ਉਹਨਾਂ ਦੇ ਅਤੇ ਹੋਰ ਮਸਾਇਲ ਹੈ, ਐਬਟਾਬਾਦ ਦੇ ਲੋਕ ਜਿਹੜੇ ਇਹ ਹੋਰ ਮਸਾਇਲ ਦਾ ਸ਼ਿਕਾਰ ਹੋ ਗਏ। ਸਾਡਾ ਮੁਲਕ ਹੈ, ਪਿਆਰਾ ਮੁਲਕ ਹੈ ਔਰ ਸੋਹਣਾ ਮੁਲਕ ਹੈ, ਅਤੇ ਇਸ ਮੁਲਕ ਵਿੱਚ ਜ਼ਾਹਿਰ ਅੱਛਾਈਆਂ ਵੀ ਹਨ ਅਤੇ ਕੁਝ ਨਾਲ ਮੁਸ਼ਕਿਲਾਂ ਵੀ ਇਨਸਾਨ ਆਉਂਦੀਆਂ, ਅਤੇ ਅੱਜ ਦੀ ਡੇਢੀ ਜ਼ਾਹਿਰ ਇੱਥੇ ਅਸੀਂ ਪੇ ਕਰਨੇ, ਔਰ ਇਸ ਡੇਢੀ ਦਾ ਮਕਸਦ ਇਹ ਕਿ ਅਸੀਂ ਆਪਣੇ ਬੱਚਿਆਂ ਆਪਣੇ ਮੁਸਤਕਬਿਲਾਂ ਮਹਿਫੂਜ਼ ਕਿਸ ਤਰ੍ਹਾਂ ਕਰ ਰੱਖਣੇ ਆ, ਔਰ ਤਮਾਮ ਜਿਹੜੇ ਤਬਕਾਤ ਹਨ ਮੁਆਸ਼ਰੇ ਦੇ ਉਹ ਸਾਰੇ ਮਿਲ ਕੇ ਕਿਸ ਤਰ੍ਹਾਂ ਕੋਸ਼ਿਸ਼ਾਂ ਕਰਨ ਕਿ ਇਹ ਮਸਾਇਲ ਹੱਲ ਹੋਕਣ। ਅਤੇ ਸਵਾਤੀ ਮਾਮਾ, ਮੇਰਾ ਖਿਆਲ ਅਸੀਂ ਇਬਤਦਾ ਸਵਾਤੀ ਮਾਮੇ ਤੋਂ ਕਰਨੇ ਹੁੰਦੇ ਹਾਂ, ਅਤੇ ਸਵਾਤੀ ਮਾਮੇ ਦੀ ਸ਼ਾਇਰੀ ਮੈਂ ਬਾਅਦ ਵਿੱਚ ਸ਼ਾਮਿਲ ਕਰਨੇ ਹਾਂ, ਪਹਿਲੇ ਇਸ਼ਤਿਆਕ ਸਾਹਿਬ ਕੋਲੋਂ ਮੈਸੇਜ ਚੱਕ ਨਾ, ਫਿਰ ਤੁਸਾਂ ਕੋਲੋਂ ਮੈਂ ਫਰਮਾਇਸ਼ ਕਰਕੇ ਇੱਕ ਸ਼ਾਇਰੀ ਸੁਣ ਸਾਂ, ਲੇਕਿਨ ਮੇਰੀ ਫਰਮਾਇਸ਼ ਰੱਦ ਨਹੀਂ ਕਰਨੀ। ਸਰ ਨਾਲ ਇਸ਼ਤਿਆਕ ਖਾਨ ਸਾਹਿਬ ਮੌਜੂਦ ਹਨ ਜੀ, SSP ਇਨਵੈਸਟੀਗੇਸ਼ਨ, ਔਰ DIG ਸਾਹਿਬ ਜਿਹੜੇ ਅਫਸਰ ਮੁਖਤਲਿਫ ਅਫਸਰਾਂ ਦੀ ਡਿਊਟੀ ਲਾਈਏ ਕਿ ਉਸ ਇਹ ਪ੍ਰੋਗਰਾਮ ਸਾਡੇ ਕਰਾਵਣ, ਅਤੇ ਉਹਨਾਂ ਉਸ ਸਾਰੀ ਟੀਮ ਦੀ ਕਿਆਦਤ ਇਸ ਵੇਲੇ ਇਹਨਾਂ ਕੋਲ ਹੈ। ਅਤੇ ਇਸ਼ਤਿਆਕ ਖਾਨ ਸਾਹਿਬ ਬਹੁਤ ਸ਼ੁਕਰੀਆ ਕੇਟੂ ਟੈਲੀਵਿਜ਼ਨ ਦੀ ਤਰਫੋਂ ਔਰ ਨਾਜ਼ਰੀਨ ਸਾਰੀ ਤਰਫੋਂ ਕਿ ਪੁਲਿਸ ਦੀ ਤਰਫੋਂ ਇੱਕ ਜ਼ਾਹਿਰ ਕਦਮ ਚਾਇਆ ਗਿਆ, ਔਰ ਇਹ ਉਹ ਕਦਮ ਹੈ ਕਿ ਜਿਹੜਾ ਸਾਰਿਆਂ ਮਿਲ ਕੇ ਚਾਹਣਾ ਚਾਹੀਦਾ ਹੈ, ਲੇਕਿਨ ਪੁਲਿਸ ਚਾਹਿਆ ਜ਼ਾਹਿਰ ਤੁਸੀਂ ਵੀ ਸਾਡਾ ਹੀ ਹਿੱਸਾ ਹੋ, ਅਸੀਂ ਤੁਸਾਂ ਦਾ ਹਿੱਸਾ ਵਾਂ, ਅਤੇ ਲੋਕਾਂ ਤੱਕ ਕਿ ਪੈਗਾਮ ਤੁਸੀਂ ਆਪਣਾ ਪਹੁੰਚਾ ਸੋ। ਬਹੁਤ ਸ਼ੁਕਰੀਆ ਜੀ। ਸਭ ਤੋਂ ਪਹਿਲੇ ਮਲਿਕ ਅਸ਼ਰਫ ਸਾਹਿਬ ਤੁਸਾਂ ਦਾ, K2 ਟੀਮ ਦਾ, ਨਿਮਾਨੇ ਤਾਜਰਾਨ ਦਾ ਔਰ ਸਿਵਲ ਸੁਸਾਇਟੀ ਦਾ ਬਹੁਤ ਬਹੁਤ ਸ਼ੁਕਰੀਆ। ਜਿਹੜੇ ਪ੍ਰੋਗਰਾਮ K2 ਦੀ ਵਸਾਤਤ ਨਾਲ ਅਸਾਂ ਸੁਸਾਇਟੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਮਿਲ ਜੁਲ ਕੇ, ਉਸ ਤਾਂ ਬੜਾ ਅੱਛਾ ਫੀਡਬੈਕ ਆਇਆ। ਯਕੀਨ ਜਾਣੋ ਕਿ ਮੁੱਖ ਮਸ਼ਰਕ ਵੁਸਤਾ ਤੋਂ ਕਾਫੀ ਸਾਰੇ ਲੋਕਾਂ ਸਨ ਵੀ ਰਾਬਤਾ ਕੀਤਾ ਜੀ ਕਿ ਅਸਾਂ ਤਾਂ ਪੈਸੇ ਭੇਜਦੇ ਰਹਿੰਦੇ ਹਾਂ ਲੇਕਿਨ ਬੱਚਿਆਂ ਦੇ ਬਾਰੇ ਵਿੱਚ ਅਸੀਂ ਬਿਲਕੁਲ ਪੁੱਛਦੇ ਹੀ ਨਹੀਂ ਹੈ ਜੀ। ਬਿਲਕੁਲ, ਹੋਰ ਅਸੀਂ ਸੁਬਹਾ ਵੀ ਫੋਨ ਕਰਦੇ ਹਾਂ, ਸ਼ਾਮੀ ਵੀ ਫੋਨ ਕਰਦੇ ਹਾਂ ਕਿ ਬੱਚਾ ਅੱਜ ਸਕੂਲ ਗਏ, ਮਦਰਸੇ ਗਏ, ਕਿਸ ਹਾਲ ਵਿੱਚ ਹਨ ਉਹਨਾਂ ਦੀ, ਇੱਕ ਤਰ੍ਹਾਂ ਦੀ ਇੱਕ ਚੈੱਕ ਉਹਨਾਂ ਤਾਂ ਆ ਗਿਆ ਨਾ, ਐਕਟੀਵਿਟੀ ਉਹਨਾਂ ਦੀ ਕੀ ਹੈ, ਉਸ ਦੇ ਉੱਤੇ ਅਸਾਂ ਦੀ ਨਜ਼ਰ ਆ ਗਈ। ਔਰ ਬਹੁਤ ਸਾਰੇ ਜਿਹੜੇ ਅਸਾਂ ਦੇ ਦੋਸਤ ਉਹ ਆਤੇ ਨੇ ਕਿ ਜਿਹੜੀ ਅਸਾਂ ਦੀ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੈ ਅਸੀਂ ਉਹ ਵੀ ਇਗਨੋਰ ਕਰਦੇ ਹਾਂ, ਪਤਾ ਇੱਕ ਬੋਝ ਸਮਝਦੇ ਹਾਂ ਯਾਰ, ਛੋੜ ਇਸ 'ਤੇ ਕਿ ਜੁਲਸਾ ਲੱਗੇਦਾ, ਬਸ ਕਿਸੇ ਕੋ ਭੇਜੋੜੋ। ਇਹਨਾਂ ਪ੍ਰੋਗਰਾਮ ਦੀ ਵਜ੍ਹਾ ਤੋਂ ਉਹਨਾਂ ਤੱਕ ਇਹ ਆਗਾਹੀ ਪਹੁੰਚ ਗਈ ਲੱਗਦੀ ਕਿ ਨਹੀਂ, ਅਸੀਂ ਜੋ ਕੁਛ ਕਮਾ ਰਹੇ ਹਾਂ, ਜੋ ਕੁਛ ਆਪਣੀ ਐਫਰਟਸ ਕਰ ਰਹੇ ਹਾਂ, ਲੇਕਿਨ ਉਹ ਬੱਚਿਆਂ ਵਾਸਤੇ ਕਰ ਰਹੇ ਹਾਂ, ਔਰ ਬੱਚੇ ਅਸਾਂ ਦੇ ਫਿਊਚਰ ਹਨ, ਲੱਗੇ ਦੇ ਮੁਸਤਕਬਲ ਹਨ ਅਸਾਂ ਦੇ।
ਅਸੀਂ ਉਹਨਾਂ ਦਾ ਕੱਲ ਤਾਂ ਜ਼ਰੂਰ ਅਸਾਂ ਦਾ ਨਜ਼ਰ ਆਈ, ਲੇਕਿਨ ਅੱਜ ਤਾਂ ਅਸਾਂ ਦੀ ਨਜ਼ਰ ਨਹੀਂ ਕਿ ਅੱਜ ਉਹ ਕੀ ਕਰ ਰਿਹਾ ਲੱਗੇਗਾ। ਔਰ ਮੈਂ ਬੜਾ ਮਸ਼ਕੂਰ ਹਾਂ ਕੇਟੂ ਦੇ ਇਸ ਪਲੇਟਫਾਰਮ ਦਾ ਔਰ ਖੁਸੂਸਨ ਤੁਸਾਂ ਦਾ, ਤੁਸੀਂ ਪੂਰੀ ਟੀਮ ਦਾ, ਕਿ ਉਹ ਮੈਸੇਜ ਜਿਹੜਾ ਡੀ ਆਈ ਜੀ ਸਾਹਿਬ ਵਿੱਚ ਆ ਰਿਹਾ ਸੀ ਕਿ ਇਹ ਇਕੱਲੇ ਪੁਲਿਸ ਅਤੇ ਬਸ ਦੀ ਗੱਲ ਨਹੀਂ ਹੈ, ਬਿਲਕੁਲ ਇਹ ਸਾਰਿਆਂ ਦੀ ਜ਼ਿੰਮੇਵਾਰੀ ਹੈ। ਔਰ ਅਲਹਮਦੁਲਿਲਾ ਅੱਜ ਅਸੀਂ ਇਹ ਆਹ ਹੱਕ 'ਤੇ ਲੱਗੇ ਦੇ ਕਿ ਸੁਸਾਇਟੀ ਵਿੱਚ ਅਗਰ 100% ਨਹੀਂ ਤਾਂ ਕਮ ਅਜ਼ ਕਮ 70% ਤੱਕ ਲੋਕਾਂ ਕੋਲ ਇਹ, ਅਸੀਂ ਕੇਟੂ ਦੇ ਪਲੇਟਫਾਰਮ ਤੋਂ ਇਹ ਮੈਸੇਜ ਦੌੜਾਉਣ ਦਾ ਕਾਮਯਾਬ ਹੋ ਗਏ ਹਾਂ ਕਿ ਬਈ ਇਹ ਬੱਚੇ ਅਸਾਂ ਦੇ, ਅਸਾਂ ਸਨੀ ਉਹਨਾਂ ਕੋਲ ਲੋਕ ਆਫਟਰ ਕਰਨਾ ਹੈ ਜੀ। ਅਸਾਂ ਖਵਾ ਉਹ ਬੱਚਾ ਵਰਕਸ਼ਾਪ 'ਤੇ ਕੰਮ ਕਰਦਾ ਜਾਂ ਕਿਸੇ ਯੂਨੀਵਰਸਿਟੀ 'ਤੇ ਪੜ੍ਹਦਾ, ਉਹ ਬੱਚਾ ਹੈ ਜੀ, ਉਸ ਦੀ ਜਿਹੜੀ ਮਾਸੂਮੀਅਤ ਹੈ ਉਸ ਟਾਈਮ 'ਤੇ ਉਸਕੋ ਰਹਿਨਮਾਈ ਦੀ ਜ਼ਰੂਰਤ ਹੈ। ਔਰ ਜਿਸ ਵਕਤ ਤੁਸੀਂ ਉਸ ਨਾਲ ਮਿਲ ਬੈਠ ਕੇ ਇੱਕ ਦੋਸਤਾਨਾ ਮਾਹੌਲ ਵਿੱਚ ਇੱਕ ਗਾਈਡੈਂਸ ਦਿੰਦੇ ਹੋ, ਆਪਣੇ ਤਜਰਬਾਤ ਜਿਹੜੇ ਮੁੰਤਕਿਲ ਕਰਦੇ ਹੋ, ਉਹ ਜਿਹੜੀਆਂ ਰਵਾਇਤ ਅਸੀਂ ਦੀਆਂ ਪੁਰਾਣੀਆਂ ਅਸੀਂ ਲੱਗੀ ਦੀਆਂ, ਲੋਕ ਆਖਦੇ ਨੇ ਅਸੀਂ ਉਸਦੀ ਤਰਫ ਹੁਣ ਰਾਗਵ ਹੋਣ ਲੱਗ ਗਏ ਹਾਂ, ਉਹ ਜਿਹੜਾ ਬਜ਼ੁਰਗਾਂ ਦਾ ਐਕਸਪੀਰੀਅੰਸ ਹੁੰਦਾ ਸਾ, ਜਿਹੜੀ ਤਰਬੀਅਤ ਹੁੰਦੀ ਹੈ ਅਸੀਂ ਲੱਗੀ ਦੀ, ਦਰਮਿਆਨ ਵਿੱਚ ਉਸ 'ਤੇ ਗੈਪ ਆ ਗਿਆ ਸਾ, ਉਸ 'ਤੇ ਅਸੀਂ ਸੋਚਣਾ ਤਾਂ ਜ਼ਰੂਰ ਮਜਬੂਰ ਹੋਇਆ ਲੱਗੇ ਕਿ ਵਾਕਈ ਇਹ ਗਲਤ ਅਸਤੇ ਫਾਇਦੇ ਦੀ ਹੈ, ਇਹ ਸੁਸਾਇਟੀ ਦੇ ਫਾਇਦੇ ਦੀ ਹੈ। ਔਰ ਇਹੀ ਅਸੀਂ ਪੁਲਿਸ ਵੀ ਚਾਹੁੰਦੀ ਹੈ ਔਰ ਸੁਸਾਇਟੀ ਦਾ ਹਰ ਫਰਦ ਵੀ ਚਾਹੁੰਦੇ, ਜਿਸ ਵਕਤ ਅਸੀਂ ਮਿਲ ਜੁਲ ਕੇ ਕਿ ਦੋ ਨਾਲ ਹੱਥ ਵਿੱਚ ਹੱਥ ਦੇ ਕੇ ਚੱਲਸਾਂ, ਅਤੇ ਫਿਰ ਉਹ ਜਿਹੜੇ ਇੱਕ ਜ਼ਹਿਨੀ ਮਰੀਜ਼ ਕਿਸਮ ਦੇ ਛੋਟੇ ਜਿਹੇ ਲੋਕ ਕਹਿਣ ਲੱਗੇ ਦੇ ਜਿਹੜੇ ਤਾਦਾਦ ਵਿੱਚ, ਉਹਨਾਂ ਵਾਸਤੇ ਸਪੈਸ ਘੱਟ ਚੁੱਕ ਸੀ। ਔਰ ਇਨਸ਼ਾਅੱਲਾ ਅਸੀਂ ਆਪਣਾ ਮੁਸਤਕਬਲ ਵੀ ਰੋਸ਼ਨ ਕਰਕੇ ਅਨਸਾਂ, ਆਪਣੇ ਬੱਚਿਆਂ ਕੋਲ ਵੀ ਮਹਿਫੂਜ਼ ਕਰਕੇ ਅਨਸਾਂ, ਔਰ ਫਿਰ ਅਸਾਂ ਦੀ ਇਹ ਜਿਹੜੀ ਕੱਲ੍ਹ ਦੇ ਮਹਿਮਾਨ ਹਨ ਉਹ ਉਹਨਾਂ ਦੀ ਬਾਗਡੋਰ ਕੱਲ੍ਹ ਉਹਨਾਂ ਸਨ ਸੰਭਾਲਣੀ ਹੈ, ਇਨਸ਼ਾਅੱਲਾ ਉਹ ਇਸ ਕਾਬਲ ਹੋਸਨ ਲੱਗੇ ਦੇ ਕਿ ਉਹ ਦੁਨੀਆ ਵਿੱਚ ਪਾਕਿਸਤਾਨ ਦਾ ਝੰਡਾ ਜਿਹੜਾ। ਬਹੁਤ ਸ਼ੁਕਰੀਆ ਸਰ, ਬੜੀ ਮਿਹਰਬਾਨੀ ਸਵਾਦੀ ਮਾਮਾ ਸਰ ਆਨਾ ਮੈਂ, ਲੇਕਿਨ ਇੱਕ ਮਾਂ ਇੱਕ ਗੱਲ ਯਾਦ ਆ ਗਈ ਹੈ, ਮੈਂ ਇੱਕ ਆਲਮ ਦੀਨ ਹੈ ਅਤੇ ਉਹਨਾਂ ਇੱਕ ਵਾਰੀ ਮੇਰੇ ਨਾਲ ਗੱਲ ਕੀਤੀ, ਆਖਣ ਲੱਗੇ ਉਹ ਮਤਲਬ ਮੈਂ ਰੇਡੀਓ ਕਰਨਾ, ਉਸੇ ਮੈਂ ਟੀਵੀ 'ਤੇ ਪ੍ਰੋਗਰਾਮ ਨਾ ਕਰਦਾ, ਰੇਡੀਓ 'ਤੇ ਕਰਨਾ, ਤਾਂ ਉਹਨਾਂ ਮੈਂ ਆਖਣ ਲੱਗੇ ਜੀ ਰੇਡੀਓ ਅਤੇ ਮਿਊਜ਼ਿਕ ਇਹ ਹੈ, ਇਹ ਆਰਾਮ ਹੈ, ਬਾਕੀ ਚੀਜ਼ਾਂ, ਮੈਂ ਉਹਨਾਂ ਇੱਕ ਗੱਲ ਆਖੀ, ਮੈਂ ਕਿਹਾ ਹਜ਼ਰਤ ਗੱਲ ਇਹ ਵੇ, ਮੈਂ ਜਿਸ 2 ਘੰਟੇ ਦਾ ਪ੍ਰੋਗਰਾਮ ਕਰਨਾ, 2 ਘੰਟੇ ਵਿੱਚ ਮੈਂ ਸੁਣਨ ਵਾਲਿਆਂ ਦੀ ਤਾਦਾਦ ਲੱਖਾਂ ਵਿੱਚ ਆਉਂਦੀ ਹੈ, ਤੁਸੀਂ ਮਸਜਿਦ ਦੇ ਅੰਦਰ ਬਹਿੰਦੇ ਹੋ, ਤੁਸੀਂ ਸੁਣਨ ਵਾਲਿਆਂ ਦੀ ਤਾਦਾਦ ਜਿਹੜੀ ਹੈ ਸੈਕੜੋਂ ਵਿੱਚ ਆਉਂਦੀ ਹੈ, ਅਤੇ ਉਹ ਹਜ਼ਾਰਾਂ ਵਿੱਚ ਵੀ ਨਹੀਂ ਆਉਂਦੀ। ਮੈਂ ਕਦੇ ਕੋਈ ਇੱਕ ਮਿੰਟ ਦਾ ਕੋਈ ਮੈਸੇਜ ਅੱਛਾ ਮੇਰੀ ਜ਼ਬਾਨ ਵਿੱਚੋਂ ਚਲਾ ਜੁਲੇ ਅਤੇ ਉਹ ਲੱਖਾਂ ਤੋਂ ਲੋਕਾਂ ਤੱਕ ਪਹੁੰਚਦਾ, ਅਤੇ ਮੈਂ ਜਿਹੜਾ ਅੱਛਾ ਕੰਮ ਕਰਨਾ ਕਰਨ ਦਿਓ, ਮਿਊਜ਼ਿਕ ਜਿਹੜਾ ਮਿਊਜ਼ਿਕ ਵਾਲੇ ਕਰਦੇ ਨਾ, ਹੁਣ ਮੈਂ ਇਹ ਗੱਲ ਕਰਨੇ ਦਾ ਇੱਥੇ ਮਕਸਦ ਹੈ, ਮਕਸਦ ਇਹ ਕਿ ਅਸਾਂ ਦੀ ਮੁਖਤਲਿਫ ਐਨ ਜੀ ਓਜ਼ ਜਿਹੜੀਆਂ ਉਹ ਕੰਮ ਕਰਦੀਆਂ ਹਨ ਮੁਖਤਲਿਫ ਸ਼ੋਬਿਆਂ 'ਤੇ, ਅਤੇ ਉਹ ਕੀ ਕਰਦੇ ਹਨ ਕਿਸੇ ਇੱਕ ਹਾਲ ਵਿੱਚ ਛੋਟਾ ਜਿਹਾ ਸੈਮੀਨਾਰ ਕਰਾਉਂਦੇ ਹਨ, ਉੱਥੇ 200-400 ਲੋਕਾਂ ਬੁਲਾਉਂਦੇ ਹਨ, ਬੁਲਾ ਕੇ ਤਕਰੀਰਾਂ ਹੁੰਦੀਆਂ ਹਨ, ਖਾ ਪੀ ਕੇ ਬਸ ਭਰਾਂ ਚਲੇ ਜੁਲਦੇ ਹਨ, ਉਹ ਹੀ ਇੱਕ ਕਲਾਸ ਹੈ ਜਿਹੜੀ ਹਰ ਪ੍ਰੋਗਰਾਮ ਵਿੱਚ ਸਾਨੂੰ ਨਜ਼ਰ ਆਉਂਦੀ ਹੈ। ਅਤੇ ਮੈਂ ਇਹਨਾਂ ਸਾਰਿਆਂ ਅੱਗੇ ਗੁਜ਼ਾਰਿਸ਼ ਕਰਸਾਂ ਕਿ ਤੁਸੀਂ ਮੀਡੀਆ ਦਾ ਇਸਤੇਮਾਲ ਕਰੋ, ਔਰ ਮੀਡੀਆ ਇਸ ਵੇਲੇ ਹਰ ਘਰੇ ਵੀ ਮੌਜੂਦ ਹੈ, ਹਰ ਸੈੱਲ ਵੀ ਮੌਜੂਦ ਹੈ, ਅਤੇ ਜਿਸ ਤਰ੍ਹਾਂ ਪੁਲਿਸ ਵਾਲਿਆਂ ਅਸਾਂ ਜਨਾਬ ਇੱਥੇ ਆਉਂਦਾ, ਅਤੇ ਤੁਸੀਂ ਵੀ ਆਪਣਾ ਕੋਈ ਮੈਸੇਜ ਦੇਣਾ ਚਾਹੋ ਤਾਂ ਤੁਸੀਂ ਅਸਾਂ ਦੇ ਜ਼ਰੀਏ ਤੁਸੀਂ ਆਪਣਾ ਮੈਸੇਜ ਪਹੁੰਚਾ ਕੇ ਹੋ, ਅਤੇ ਅਸੀਂ ਬਿਲਕੁਲ ਤਿਆਰ ਹਾਂ ਤੁਸਾਂ ਵਾਸਤੇ, ਤੁਸੀਂ ਜਿਹੜਾ ਵੀ ਗੱਲ ਆਖਸੋ ਅਸੀਂ ਕਰਸਾਂ। ਸਵਾਦੀ ਮਾਮਾ, ਅੱਛਾ ਮੇਰਾ ਤੁਸਾਂ ਦੀ ਇੱਕ ਨਜ਼ਮ ਬੜੀ ਮਸ਼ਹੂਰ ਹੋਈ, ਔਰ ਮੈਂ ਜ਼ਾਹਿਰ ਮਲਿਕ ਏਜਾਜ਼ ਸਾਹਿਬ SSP ਅਤੇ ਉਹ ਮੇਰੇ ਨਿੱਕੇ ਭਰਾ ਵੀ ਹਨ, ਉਹਨਾਂ ਕੋਲੋਂ ਵੀ ਇਜਾਜ਼ਤ ਕਿੰਨਾ, ਇਸ਼ਤਿਆਕ ਖਾਨ ਸਾਹਿਬ ਕੋਲੋਂ ਵੀ ਇਜਾਜ਼ਤ ਕਿੰਨਾ, ਸਾਰੇ ਪੁਲਿਸ ਵਾਲੇ ਭਰਾਵਾਂ ਕੋਲੋਂ ਇਜਾਜ਼ਤ ਕਿਨ ਕੇ ਤੁਸਾਂ ਦੀ ਉਹ ਕਦੇ ਉਹ ਨਜ਼ਮ ਸੁਣਾ ਛੋੜੋ ਸਾਡੀ ਰਕਸ਼ਿਆ ਵਾਲੀ। ਅਤੇ ਜਨਾਬ ਮੇਰੀ ਗੁਜ਼ਾਰਿਸ਼ ਹੈ ਵੇ ਮੇਰੇ ਦੋਸਤੋ ਅਜ਼ੀਜ਼ੋ, ਕਾਬਲੇ ਇਤਰਾਮ ਪੁਲਿਸ ਅਤੇ ਮੇਰੇ ਅਫਸਰਾਨ SSP ਸਾਹਿਬ, ਦੂਆ ਦਿਹਾੜਾ ਮੇਰੇ ਅਸੀਂ ਇੱਕ ਜਾਈ ਬੈਠੇ ਹੋਏ ਹਾਂ, ਅਤੇ ਮਾਸ਼ਾਅੱਲਾ ਇਜਾਜ਼ ਸਾਹਿਬ ਹੋਣਾ ਦਾ ਵੀ ਬੜਾ ਨਾਂ ਸੁਣਿਆ ਜੀ, ਉਹ ਹਰ ਮਹਿਕਮੇ ਵਿੱਚ ਜ਼ਿੰਦਾ ਦਿਲ ਲੋਕ ਵੀ ਆਉਂਦੇ ਨੇ ਅਤੇ ਘਰੂਠੋਲ ਵੀ ਆਉਂਦੇ ਨੇ, ਅਤੇ ਇਨਸਾਨ ਹੀ ਹੈ ਨਾ ਅਸੀਂ, ਚਾਹੇ ਉਹ ਫੌਜ ਦਾ ਮਹਿਕਮਾ ਹੈ, ਕੋਈ ਕਸਟਮ ਦਾ ਮਹਿਕਮਾ ਹੈ, ਪੁਲਿਸ ਦਾ ਮਹਿਕਮਾ ਹੈ, ਜਾਂ ਬਲਦੀਆ ਦਾ,
ਹਰ ਜਗ੍ਹਾ ਦੇ ਉੱਤੇ ਕੋਈ ਰੰਗੀਨ ਮਿਜ਼ਾਜ ਲੋਕ ਮਿਜ਼ਾਹੀਆ ਲੋਕ ਗੱਪ ਸ਼ੱਪ ਵਾਲੇ ਹਰ ਜਗ੍ਹਾ ਹੁੰਦੇ। ਮਲਿਕ ਸਾਹਿਬ, ਮੇਰੀਆਂ ਜਿੰਨੀਆਂ ਵੀ ਖੁਦੀਆਂ ਨਜ਼ਮਾਂ ਨੇ ਜਿਹੜੀਆਂ ਮਸ਼ਹੂਰ ਹੋਈਆਂ ਨੇ ਤੁਸੀਂ ਸੁਣਦੇ ਹੋ, ਇਹਨਾਂ ਸਾਰੀਆਂ ਦਾ ਇਹ ਵਾਕਿਆਤ ਹੋਏ ਨੇ, ਮੇਰੇ ਸਾਹਮਣੇ ਹੋਏ ਨੇ, ਔਰ ਮੈਂ ਉਸ ਸ਼ੇਰਾਂ ਦਾ ਰੂਪ ਦਿੱਤਾ। ਸੱਚੀ ਗੱਲ ਸਾਹਿਬ ਜੀ ਜੀ, ਉਸ ਵੇਲੇ ਟਾਂਗੇ ਚੱਲਦੇ ਹੁੰਦੇ ਹਰੀਪੁਰੇ ਵਿੱਚ, ਅਤੇ ਬਾਜ਼ਾਰ ਨਾਲ 8-9 ਵਜੇ ਬੰਦ ਹੋ ਜਾਂਦਾ, ਅਤੇ ਦੋ ਸਿਪਾਹੀ ਵਿਚਾਰੇ ਹੋਟਲ ਹੀ ਬੰਦ ਹੈ, ਉਹਨਾਂ ਕਿਹੜੇ ਬਹਿਣ ਦੀ ਜਾ ਹੈ ਉਹਨਾਂ ਦੀ, ਇਹਨਾਂ ਕਿਹੜੇ ਬੈਂਚ ਕਿਹੜੇ, ਉਹ ਬਾਜ਼ਾਰੇ ਫਿਰਦੇ ਫਿਰਦੇ ਨੇ, ਦੇਖਦੇ ਨੇ, ਅਤੇ ਟਾਂਗੇ ਉੱਤੇ ਬੈਠਾ ਜਨਾਬ ਮੇਰੀ ਇਹ ਖੁਸਰਾ ਕਿ ਜੋੜੇ ਨਾਲੋਂ ਮੁੜਿਆ, ਅਤੇ ਸਾਰੇ ਮਾਛਰੇ ਦੇ ਸਾਰੇ ਉਹ ਮੁੜਿਆ ਜਨਾਬ ਵੈਲੀ ਦੇ ਸਿਪਾਹੀ। ਸੋਚਿਆ ਯਾਰ ਇਹ ਪਹਿਲੇ ਦੇਖਿਆ ਨਹੀਂ, ਫਿਰ ਨਵਾਂ ਆਇਆ, ਚਲੋ ਸਭ ਪੁੱਛਣੇ ਭਾਲਨੇ ਆ ਕੌਣ ਕਿੱਧਰੋਂ ਆਇਆ। ਟਾਂਗੇ ਤੇ ਰਕਸ਼ੇ ਤੇ ਆ ਉਹ, ਫਿਰ ਟਾਂਗੇ ਆ, ਮੈਂ ਰਕਸ਼ਾ ਬਣਾਇਆ ਨਾ ਸੁਣੀ ਉਸ ਵੇਲੇ ਦੀ, ਜਿਹੜੇ ਵੇਲੇ ਟਾਂਗੇ ਮੈਂ ਜੰਗ ਆ ਉਸ, ਅੱਛਾ ਉਹ ਜਿਹੜੇ ਵੇਲੇ ਉਸਨੇ ਦੇਖਿਆ ਜਨਾਬ ਜ਼ਹਿਨ ਬਣਾਇਆ ਸੀ, ਅਸਾਂ ਪੁੱਛਣੇ ਆ ਕਿੱਧਰੋਂ ਪਿਆਨੇ ਆ, ਅਤੇ ਜੇ ਵੋ ਨਾ ਇਸ਼ਾਰਾ ਕਰਦਿਆ ਰਕਸ਼ੇ ਵਾਲਿਆਂ ਦਾ ਹੱਥ ਸਾਈਡ 'ਤੇ ਲਾ, ਸਾਈਡ 'ਤੇ ਲਾ ਕੇ ਅਤੇ ਜੁਲ ਕੇ ਅਤੇ ਉਸ ਖੁਸਰੇ ਹੱਥ ਹੈ ਸਿਪਾਹੀ ਤਲੇ ਲਾ, ਰਕਸ਼ੇ ਤੋਂ ਕਿੱਥੋਂ ਪਿਆਨਾ ਹੈ, ਜਾਈ ਦਾ ਵੀ ਨਾਂ ਦੱਸ ਜਿੱਥੇ ਪਿਆ ਜਾਣਾ ਹੈ, ਤਲੇ ਰਹਿ ਰਕਸ਼ੇ ਤੋਂ ਕਿੱਥੋਂ ਪਿਆਨਾ ਹੈ, ਜਾਈ ਦਾ ਵੀ ਨਾਂ ਦੱਸ ਜਿੱਥੇ ਪਿਆ ਜਾਣਾ ਹੈ। ਉਹ ਵਿਚਾਰਾ ਖੁਸਰਾ ਉਸ ਆਖਿਆ ਯਾਰ ਮੈਂ ਹੁਣ ਕੀ ਆਖਾਂ, ਘੋਲ ਲੜਾਈ ਤਾਂ ਕਰਨੀ ਅੱਗੇ, ਉਸ ਆਖਿਆ ਦਾਹ ਮਾਰਨੀ ਆ, ਉਹਨਾਂ ਕੋਲ ਦਾਹ ਹੁੰਦਾ ਨਾ, ਉਹ ਆਖਦਾ ਵਾ ਹੱਸ ਕੇ ਤਾਂ ਗੱਲ ਕਰ, ਰੋਬ ਕਿਉਂ ਪਾਉਂਦਾ ਹੈ, ਹੱਸ ਕੇ ਤਾਂ ਗੱਲ ਕਰ, ਰੋਬ ਕਿਉਂ ਪਾਉਂਦਾ ਹੈ, ਰਕਸ਼ੇ ਤੋਂ ਇਸ ਵੇਲੇ ਤਲੇ ਕਿਉਂ ਲਾਹੁੰਦਾ ਹੈ, ਓਏ ਕਾਟ ਦੱਸ ਆਪਣਾ ਕਿੱਥੇ ਤੂੰ ਰਹਿੰਦਾ ਹੈ, ਸਾਰੀ ਗੱਲ ਦੱਸ ਜਿੱਥੇ ਉੱਠਦਾ ਬਹਿੰਦਾ ਹੈ। ਉਸ ਆਖਿਆ ਯਾਰ ਹੁਣ ਦੂਆ ਦਾਰ ਮਾਰਾਂ, ਆਏ ਅੱਲਾ ਖਾਨ ਤੂੰ ਕੈਡਾ ਹੀ ਸਖੋ, ਤੇ ਕਿਉਂ ਇਸ ਵੇਲੇ ਮੈਂ ਪਾਉਣਾ ਪਿਆ ਵਖੋ, ਤੇ ਅਸਾਂ ਲੋਕਾਂ ਕੋਲ ਕਦੋਂ ਕਾਟ ਸ਼ਾਟ ਹੁੰਦੇ ਨੇ, ਮੈਂ ਅਸਾਂ ਕੋਲ ਮੇਰੇ ਮੂਹਰੇ ਲਾਟ ਸ਼ਾਟ ਹੁੰਦੇ ਨੇ, ਅਸਾਂ ਲੋਕਾਂ ਕੋਲ ਕਦੋਂ ਕਾਟ ਸ਼ਾਟ ਹੁੰਦੇ ਨੇ, ਮੈਂ ਅਸਾਂ ਕੋਲ ਮੇਰੇ ਮੂਹਰੇ ਲਾਟ ਸ਼ਾਟ ਹੁੰਦੇ ਨੇ। ਹੁਣ ਸਿਪਾਹੀ ਸਮਝਿਆ ਨਹੀਂ ਪਈ, ਉਸ ਵੀ ਲਹਿਰ ਚਿੜਦੀ ਨਾ, ਫਿਰ ਉਸ ਆਖਦਾ ਓਏ 5-5 ਹਜ਼ਾਰਾਂ ਦੇ ਸੂਟ ਪੈ ਪਾਉਂਦੇ ਹੋ, ਨਵੇਂ ਤੋਂ ਨਵੇਂ ਨਾਲ ਬੂਟ ਪੈ ਪਾਉਂਦੇ ਹੋ, ਇਹ ਹੋਟਲਾਂ ਵੀ ਕਹਿਣਗੇ ਤੇ ਕਮਰੇ ਪੇ ਰਹਿੰਦੇ ਹੋ, ਤੇ ਨਾਲੇ ਬਦਮਾਸ਼ਾਂ ਨਾਲ ਉੱਠਦੇ ਤੇ ਬਹਿੰਦੇ ਹੋ। ਉਹ ਖੁਸਰੇ ਲਹਿਰ ਚੜ ਗਈ, ਉਸ ਆਖਿਆ ਵੀ ਤੇ ਵੱਧਦਾ ਹੀ ਜੁਲਦਾ ਹੁਣ, ਉਸ ਉਸਨੇ ਵੀ ਤੇ ਕੁਝ ਦੱਸਣਾ, ਆਖਦਾ ਵੇ ਭਾਵੇਂ ਮੈਂ ਆਉਣੀ ਹੈ ਜਾਂ ਮੈਂ ਜਾਣੀ ਆ, ਕਰਕੇ ਲਾਲ ਤੇ ਰੋਜ਼ੀ ਪਈ ਖਾਣੀ ਆ, ਤੂੰ ਵੀ ਗੁੱਜਣਾ ਤਾਂ ਖੁਸਰੇ ਡੱਕਣੇ, ਜੋ ਮੋਹ ਆਉਂਦੀ ਆ ਉਹ ਆਪਿਆ ਬਖਨੇ, ਮੈਂ ਤੇਰੀ ਵਰਦੀ ਦਾ ਲਿਹਾਜ਼ ਪਈ ਕਰਨੀ ਆ, ਲਿਹਾਜ ਕੱਲ ਮੂਹੇ ਕੋਲੋਂ ਕਦੋਂ ਮੈਂ ਡਰਨੀ ਆ। ਲੋ ਵੈਸੇ ਹੀ ਸਿੱਧੀ ਸਾਹਿਬ ਕੋਲ ਜਾਸਾਂ, ਲੋ ਵੈਸੇ ਹੀ ਸਿੱਧੀ ਸਾਹਿਬ ਕੋਲ ਜਾਸਾਂ, 2-4 ਕੋਲੋਂ ਲਾ ਕੇ ਸਾਹਬਾਂ ਸੁਣਾਸਾਂ, ਭਲਾ ਸੋਰਾ ਬਾਟਾ ਤੇਰਾ ਮੱਕੂ ਮੇ ਠਪਾਸਾਂ, ਤੇਰੀ ਮੈਂ ਵਰਦੀ ਉੱਥੇ ਹੀ ਲਵਾਸਾਂ, ਉਸ ਵੇਲੇ ਤੂੰ ਮੇਰੇ ਪੈਰਾਂ ਵਿੱਚ ਟਹਿਣਾ ਹੈ, ਇਹ ਕੰਮ ਕਰਕੇ ਤੇ ਤਾਂ ਮੈਂ ਰਹਿਣਾ ਹੈ। ਉਹ ਸਿਪਾਹੀ ਉਹ ਗਲਤੀ ਕਰ ਰਹੇ ਹੋ, ਆਖਿਆ ਯਾਰ ਕਿਤੇ ਸਾਹਿਬ ਕੋਲ ਚਲਾ ਹੀ ਨਾ ਚਲੇ, ਸਾਹਿਬ ਆਖਦੀ ਹੋ ਤੁਸੀਂ ਡਿਪਟੀਆਂ ਹੋਰ ਦਿੱਤੀ ਦੀਆਂ, ਤੁਸੀਂ ਖੁਸਰਿਆਂ ਚੋਂ ਕੇ ਕੱਢਦੇ ਹੋ। ਉਹ ਜਨਾਬ ਪਹਿਲੀ ਨਾਲ ਆਪਣੇ ਫੋੜ ਫਾੜ ਵੀ ਰੱਖਦਾ ਸਿਪਾਹੀ ਦੇ ਨਾਲ, ਤਾਂ ਓਏ ਮੁਲਕ ਵਿੱਚ ਜਾਈ ਜਾਈ ਬੰਬ ਪੇ ਫਟਦੇ ਨੇ, ਉਸ ਵੇਲੇ ਬਹੁ ਬੰਬ ਫਟਦੇ ਹੁੰਦੇ, ਓਏ ਮੁਲਕ ਵਿੱਚ ਜਾਈ ਜਾਈ ਬੰਬ ਪੇ ਫਟਦੇ ਨੇ, ਪੁੱਛਦਾ ਹੀ ਕੋਈ ਨਹੀਂ ਬਗਮ ਪੇ ਫਟਦੇ, ਓਏ ਨਿੱਕੀ ਵੱਡੀ ਗੱਡੀ ਦੀ ਤਲਾਸ਼ੀ ਅਸਾਂ ਕੀਤੀ ਹੈ, ਤੇਰੇ ਨਾਲ ਕਿਹੜੀ ਬਦਮਾਸ਼ੀ ਅਸਾਂ ਕੀਤੀ ਹੈ, ਨਵਾਂ ਨਵਾਂ ਬੱਚੇ ਰਾਸ ਹੋ ਜਾਸੇ, ਥੋੜ੍ਹਾ ਮੁੱਦਾ ਰਹੇ ਤੇ ਪਾਸ ਹੋ ਜਾਸੇ, ਅਤੇ ਨਾਲ ਹੀ ਸਾਥ ਹੈ ਜਲਾ ਦਫਾ ਖਾਲਿਸ ਬੁਲਾਈਆਂ ਰਕਸ਼ੇ ਵਾਲੇ ਹੱਥ ਹੈ, ਜਲਾ ਦਫਾ ਖਾਲਿਸ ਬੁਲਾਈਆਂ, ਇਹ ਜ਼ੋਰ ਬੂ ਲਾਉਂਦੇ ਦਸੀ ਕਿਸੇ ਦਾਈਆਂ,
ਰਜਾਈਆ ਜੜਿਆ ਨਾ ਜ਼ੋਰ ਨੂੰ ਲਾਉਂਦੀ ਵੀ ਦਸੀ ਕਿ ਸਿੱਧਾ ਹੀ ਆ ਔਰ ਬਹਾਨਾ ਮਿਲ ਗਿਆ ਉਸ ਯਾਰਾਂ ਆਖ ਛੁੱਟਿਆ ਜਰਾ ਖਾਲਿਸ ਬਲਾਈਆਂ ਦੇ ਫਟਾਫਟ ਇੱਥੋਂ ਉੱਡ ਕੇ ਚੁੱਲੇ ਉਸ ਕੋਲ ਕੋਈ ਪੈਸੇ ਜਾਂ ਸੀ ਬੇੜਾਂ ਬੂਟੀਆਂ ਲਿਆ ਨੇ ਵਿਚਾਰਾ ਬੋਰ ਹੋ ਗਿਆ ਅਤੇ ਰਕਸ਼ੇ ਵਾਲਾ ਰਕਸ਼ਾ ਬੰਦ ਕਰਕੇ ਜਨਾਬ ਲੜਾਈ ਸੁਣਦਾ ਰਿਹਾ ਅਤੇ ਹੁਣ ਕਿੱਕਾ ਮਾਰਦਾ ਅਤੇ ਰਕਸ਼ਾ ਸਟਾਰਟ ਨਹੀਂ ਹੁੰਦਾ ਸਿਆਲ ਅਤੇ ਉਸ ਚੜੀ ਦੀ ਲਿਆ ਪਿੱਛੋਂ ਛਿੱਕ ਛਿੱਕ ਕੇ ਰਕਸ਼ੇ ਲਿਆ ਮਾਰਦਾ ਨਾ ਖੁਸਰਾ ਟਾ ਮਾਰਨਾ ਵਾ ਖਾ ਰਹੇ ਤੂੰ ਮਿੱਟ ਚੜੇ ਚੀਰ ਕੇ ਮੌਤ ਵੀ ਨਹੀਂ ਖੜਦੀ ਆ ਕਿਸੇ ਪਾਸੇ ਚੀਰ ਕੇ ਤੇਰੇ ਨਾਲ ਆਈ ਆ ਅਤੇ ਗੱਲ ਤੂੰ ਕਰੇ ਆ ਵਾ ਇਸ ਕੋਲੋਂ ਬਚਣ ਦਾ ਛਲ ਤੂੰ ਕਰੇ ਆ ਵਾ ਲੱਖ ਲੰਘ ਦਾਵੀ ਆ ਵਾ ਕਿਹੜੀ ਵੱਡੀ ਲਾਸ਼ ਸ਼ਕਲਾਂ ਤੋਂ ਲੱਗਦਾ ਵੀ ਭਲਾ ਬਦਮਾਸ਼ ਸੀ ਵਾ ਖੁਸਰੀ ਮੈਂ ਹੋ ਗਏ ਇਸ ਨਾਲ ਘੁੱਲੀਆਂ ਤੇਰੇ ਨਾਲ ਬਹਿ ਕੇ ਮਿਰਜਾ ਦੀ ਅੱਜ ਭੁੱਲੀਆਂ ਆਵਾ ਤੂੰ ਵੀ ਕਰੇ ਮੇਰੇ ਆ ਖੁਸਰਾ ਤੇ ਨਹੀਂ ਐਡਾ ਮੈਂ ਦਬਾਇਆ ਤੂੰ ਚੁਸ਼ਕੇ ਨਹੀਂ ਆਦਾ ਅਸੀਂ ਐਵੇਂ ਸੁੱਕੇ ਹੋਏ ਤੇ ਮਾਰ ਪੈ ਖਾਵਾਂ ਬਹੁਤ ਸਿਰ ਸੁੱਜੇ ਘਰ ਭੇਜ ਜਾਵਾਂ ਪੈਸਿਆਂ ਦੀ ਵਾਰੀ ਤੁਸੀਂ ਦੰਦ ਕੱਢ ਛੋੜਦੇ ਹੋ ਰਕਸ਼ੇ ਤੋਂ ਲੈਂਦੇ ਕੰਢ ਕੱਢ ਛੋੜਦੇ ਹੋ ਸ਼ੁਕਰੀਆ ਜੀ ਸਵਾਤੀ ਮਾਮਾ ਬੜੀ ਮਿਹਰਬਾਨੀ ਨਾਜ਼ਰੀਨ ਜ਼ਾਹਿਰ ਸਾਡੀ ਮਹਿਫਲ ਜ਼ਾਹਿਰ ਸੰਜੀਦਾ ਸਾਡਾ ਇੱਕ ਟੌਪਿਕ ਹੈ ਉਸਦੇ ਗੱਲ ਵੀ ਕਰ ਰਹੇ ਹਾਂ ਥੋੜ੍ਹਾ ਜਿਹਾ ਮਿਜ਼ਾ ਮੈਂ ਆਖਿਆ ਜ਼ਰਾ ਸ਼ਾਮਿਲ ਕਰਕੇ ਨਾ ਫਿਰ ਸਾਡੇ ਭਰਾ ਵੀ ਬੈਠੇ ਦੇ ਸਾਰੇ ਅਤੇ ਉਸ ਵਾਸਤੇ ਚੀਜ਼ ਸ਼ਾਮਿਲ ਕੀਤੀ ਹੈ ਪਰ ਅਸੀਂ ਆਪਣੇ ਅਸਲ ਟੌਪਿਕ ਦੀ ਤਰਫ ਆਉਂਦੇ ਹਾਂ ਜੀ ਚਾਈਲਡ ਅਬਿਊਜ਼ ਤੇ ਸਾਡਾ ਪ੍ਰੋਗਰਾਮ ਹੈ ਜੀ ਜਾਰੀ ਔਰ ਅਜ਼ਾਰਾ ਪੁਲਿਸ ਦੇ ਤਾਵਨ ਨਾਲ ਅਸੀਂ ਪ੍ਰੋਗਰਾਮ ਵੀ ਕਰਨੇ ਆ ਨਾਲ ਅਸਾਂ ਦੇ ਮੁਖਤਲਿਫ ਤਾਜਰ ਭਰਾ ਵੀ ਬੈਠੇ ਦੇਣ ਉਹਨਾਂ ਦਾ ਤਾਵਨ ਵੀ ਅਸਾਂ ਸ਼ਾਮਿਲ ਹੈ ਸਾਡੇ ਨਾਲ ਲੱਗੇ ਜੀ ਸ਼ਖਸੀਅਤ ਬੈਠੀ ਜੀ ਨਾਲ ਮੈਂ ਹੁਣ ਗੱਲ ਕਰਸਾਂ ਮੁਹੰਮਦ ਐਜਾਜ਼ ਮਲਿਕ ਵੀ ਆਖਦੇ ਨੇ ਐਜਾਜ਼ ਗੋਗਾ ਵੀ ਆਖਦੇ ਨੇ ਅਤੇ ਮੈਂ ਪਹਿਲੇ ਵੀ ਆਖਿਆ ਕਿ ਮੇਰੇ ਤੇ ਨਿੱਕੇ ਭਰਾ ਅਸਾਂ ਦਾ ਸਾਥ ਸੀ ਔਰ ਅਜ਼ਾਰੇ ਦਾ ਸਾਡੇ ਅਜ਼ਾਰੇ ਦਾ ਸਾਡੇ ਪਾਕਿਸਤਾਨ ਦਾ ਫਖਰ ਨੇ ਇਹ ਉਹਨਾਂ ਲੋਕਾਂ ਵਿੱਚ ਸ਼ੁਮਾਰ ਹੁੰਦੇ ਨੇ ਕਿ ਜਿਨ੍ਹਾਂ ਜਨਾਬ ਪਾਕਿਸਤਾਨ ਦਾ ਨਾਂ ਰੋਸ਼ਨ ਕੀਤਾ ਕਮਾਲ ਦਾ ਫੁੱਟਬਾਲਰ ਜੇ ਤੁਸਾਂ ਵਿੱਚੋਂ ਜਿਹੜੇ ਮੇਰੀ ਉਮਰ ਦੇ ਲੋਕ ਹਨ ਜਾਂ ਮੇਰੇ ਕੋਲੋਂ ਵੱਡੇ ਨੇ ਪਾਕਿਸਤਾਨ ਹਾਕੀ ਦਾ ਅਰੂਜ ਤੁਸਾਂ ਦੇਖਿਆ ਹੋ ਸੀ ਅਤੇ ਪਾਕਿਸਤਾਨ ਹਾਕੀ ਵਿੱਚ ਇੱਕ ਖਿਲਾੜੀ ਹੁੰਦੇ ਹਸਨ ਸਰਦਾਰ ਪਾਕਿਸਤਾਨ ਦੇ ਉਹ ਸੈਂਟਰ ਫਾਰਵਰਡ ਖੇਡਦੇ ਹੁੰਦੇ ਪਲੇਅਰ ਵੀ ਅੱਛੇ ਲੇਕਿਨ ਸਟਾਈਲਿਸ਼ ਬੜੇ ਅਤੇ ਉਹਨਾਂ ਦੀ ਸਟਾਈਲਾਂ ਲੋਕ ਕਾਪੀ ਕਰਦੇ ਔਰ ਬਹੁਤ ਸਾਰੇ ਲੋਕਾਂ ਕਾਪੀ ਕੀਤਾ ਉਹਨਾਂ ਦੀ ਮਿਸਾਲ ਦੇਣ ਦਾ ਮਕਸਦ ਇਹ ਵੀ ਜਿਹੜੇ ਲੋਕ ਫੁੱਟਬਾਲ ਜਿਹੜਾ ਸਾਡੇ ਦੌਰ 'ਤੇ ਖੇਡਿਆ ਅਸਾਂ ਤੋਂ ਬਾਅਦ ਖੇਡਿਆ ਅਜ਼ਾਰੇ ਵਿੱਚ ਅਗਰ ਕਿਸੇ ਦੇ ਸਟਾਈਲਾਂ ਕਾਪੀ ਕੀਤਾ ਗਿਆ ਤਾਂ ਮਲਿਕ ਐਜਾਜ਼ ਗੋਗਾ ਆ ਕਮਾਲ ਦਾ ਪਲੇਅਰ ਔਰ ਕਮਾਲ ਦਾ ਫਾਰਵਰਡ ਔਰ ਕਮਾਲ ਦਾ ਸਕੋਰਰ ਅਤੇ ਉਸ ਆਪਣੀ ਖੂਬੀ ਦੀ ਵਜ੍ਹਾ ਨਾਲ ਪਾਕਿਸਤਾਨ ਟੀਮ ਅਸੀਂ ਇਹਨਾਂ ਦੀ ਸਿਲੈਕਸ਼ਨ ਹੋਈ ਪਾਕਿਸਤਾਨ ਟੀਮ ਦਾ ਵੀ ਖੇਡਦੇ ਗਏ ਫਿਰ ਜਨਾਬ ਮਾਸ਼ਾਅੱਲਾ ਤਾਲੀਮ ਦੇ ਸ਼ੋਬੇ ਵਿੱਚ ਬੜਾ ਅੱਛਾ ਹੈ ਲਾਅ ਕੀਤਾ ਅਤੇ ਉਸ ਤੋਂ ਬਾਅਦ ਪੁਲਿਸ ਡਿਪਾਰਟਮੈਂਟ ਵਿੱਚ ਆ ਗਏ ਅਤੇ ਅੱਜ ਕੱਲ੍ਹ SSP ਹੈੱਡਕੁਆਟਰ ਐਬਟਾਬਾਦ ਹਨ ਇਹਨਾਂ ਨਾਲ ਥੋੜ੍ਹੀ ਗੱਲ ਕਰਨੇ ਆ ਇਸੀ ਟੌਪਿਕ ਦੇ ਹਵਾਲੇ ਨਾਲ ਅਤੇ ਮੈਂ ਇੱਕ ਵਾਰੀ ਫਿਰ ਆਖਸਾਂ ਕਿ ਸਾਡੇ ਐਬਟਾਬਾਦ ਦਾ ਔਰ ਸਾਡੇ ਅਜ਼ਾਰੇ ਦਾ ਇਹ ਫਖਰ ਮਲਿਕ ਸਾਹਿਬ ਨਿੱਕੀ ਜੀ ਗੱਲ ਕਰਸਾਂ ਐਜਾਜ਼ ਬਾਈ ਦੇ ਬਾਰੇ ਵਿੱਚ ਜੀ ਕਿਸੇ ਦਾ ਜ਼ਿਕਰ ਹੁੰਦਾ ਅਗਰ ਕੈਟੂ ਬਾਈ ਜਾਂ ਕਾਸ਼ਿਫ ਬਾਈ ਜਾਂ ਕਿਸੇ ਪ੍ਰੋਗਰਾਮ ਵਿੱਚ ਜ਼ਿਕਰ ਕਰਦੇ ਨੇ ਕਿਸੇ ਪੁਲਿਸ ਵਾਲੇ ਦਾ ਜਾਂ ਕਿਸੇ ਦਾ ਮਤਲਬ ਅਫਸਰਾਂ ਦਾ ਜ਼ਿਕਰ ਕਰਦੇ ਨੇ ਤਾਂ ਖੁਦਾ ਗਵਾਹ ਹੈ ਕਾਸ਼ਿਫ ਆਪਣਾ ਸਵਾਤੀ ਮਾਮਾ ਇਸ ਗੱਲਾਂ ਦਾ ਗਵਾਹ ਹੈ ਕਿ ਉਹ ਤੁਸਾਂ ਦਾ ਜ਼ਿਕਰ ਕਰਦੇ ਨੇ ਹਮੇਸ਼ਾ ਮਲਿਕ ਸਾਹਿਬ ਥੈਂਕ ਯੂ ਵੈਰੀ ਮੱਚ ਇਸ ਟੌਪਿਕ ਤੋਂ ਆਉਣ ਪਹਿਲੇ ਅਸੀਂ ਪਹਿਲੇ ਤੁਹਾਨੂੰ ਗਿੱਲਾ ਸ਼ਿਕਵਾ ਕਰਸਾਂ ਕਿ ਸੋਨਾ ਦੇ ਕੇਟੂ ਹਜ਼ਾਰੇ ਤੋਂ ਸਫ਼ਰ ਸ਼ੁਰੂ ਕੀਤਾ ਹੈ ਲੇਕਿਨ ਹੁਣ ਤੁਸੀਂ ਆਪ ਮਹਿਮਾਨ ਹੋ ਗਏ ਹੋ ਕਿਉਂਕਿ ਜਿਸੇ ਕੇਟੂ ਟੀ ਵੀ ਇੱਥੇ ਹੁੰਦੇ ਆ ਅਸਾਂ ਦੇ ਲੋਕ ਬੜੇ ਪ੍ਰਮੋਟ ਹੁੰਦੇ ਆ ਔਰ ਜਿਹੜੇ ਸਾਡੇ ਭਰਾ ਦੁਬਈ ਸਊਦੀ ਅਰਬ ਲੰਡਨ ਬੈਠੇ ਦੇ ਹੁੰਦੇ ਉਹ ਆਪਣੇ ਇਲਾਕਿਆਂ ਦੇਖ ਕੇ ਬਜਾਏ ਛੁੱਟੀ ਆਉਣ ਦੇ ਉੱਥੇ ਹੀ ਤਸਕੀਨ ਵੀ ਹੋ ਜਾਂਦੇ ਲੇਕਿਨ ਹੁਣ ਸਾਂ ਵੀ ਸਾ ਜਿਸ ਤਰ੍ਹਾਂ ਅਸੀਂ ਆਖਦੇ ਹਾਂ ਨਾ ਕਿ ਬੰਦਾ ਸਾਡੇ ਨਾਲ ਅਸ਼ਨਾ ਆ ਅਤੇ ਨਸ਼ਨਾ ਹੋ ਗਿਆ ਹੁਣ ਕੇਟੂ ਦੀ ਵੀ ਉਸ ਮਿਸਾਲ ਸਾਡੇ ਨਾਲ ਹੋ ਗਈ ਹੁਣ ਮੈਂ ਇਸ ਗੱਲਾਂ ਦਾ ਜਵਾਬ ਦੇ ਕੇ ਨਾ ਫਿਰ ਉਸ ਪਾਸੇ ਜੁਲਨੇ ਆ ਤੁਸੀਂ ਮਾਸ਼ਾਅੱਲਾ SSP ਹੋ ਤੁਸਾਂ 6 ਮਹੀਨੇ ਤਨਖਾਹ ਨਾ ਮਿਲੇ ਅਤੇ ਤੁਸੀਂ ਦਫ਼ਤਰ ਬਹਿਸੋ
ਉਹ ਸਰ ਤੁਸੀਂ ਮੈਂ ਦੇਖੋ ਨਾ ਮੈਂ ਡਿਪੀਓ ਸ਼ਿਪ ਚੜ ਕੇ ਆਪਣੇ ਹਜ਼ਾਰੇ ਵਿੱਚ ਗੱਲ ਕਰਨਾ ਮੈਂ ਇਸ ਤੁਸੀਂ ਅੰਦਾਜ਼ਾ ਲਾ ਕਿੰਨਾ ਕਿ ਮੈਂ ਆਪਣੇ ਹਜ਼ਾਰੇ ਨਾਲ ਕਿੰਨਾ ਪਿਆਰ ਕਰਨਾ ਪ੍ਰੋਬਲਮ ਇਹ ਵੇ ਮਲਿਕ ਸਾਹਿਬ ਪ੍ਰੋਬਲਮ ਇਹ ਵੇ ਕੇ ਟੂ ਟੈਲੀਵਿਜ਼ਨ ਐਬਟਾਬਾਦ ਵਿੱਚ ਤਕਰੀਬਨ ਮੇਰਾ ਖਿਆਲ 5-6 ਸਾਲ ਰਿਹਾ ਠੀਕ ਹੈ ਅਤੇ 6 ਸਾਲਾਂ ਵਿੱਚ ਉਹ ਸਾਡੇ ਸਾਜਰ ਭਰਾ ਬੈਠੇ ਦੇ ਨੇ ਇਹਨਾਂ ਉੱਤੇ ਗਿਲਾ ਸਭ ਤੋਂ ਵੱਡਾ ਕਿ ਕੇ ਟੂ ਟੈਲੀਵਿਜ਼ਨ ਆ ਉਹ ਅਸੀਂ ਤਾਂ ਸਾਰੇ ਇਸ਼ਤਿਹਾਰਾਂ 'ਤੇ ਚੱਲਣੇ ਹਾਂ ਇੱਥੋਂ ਹਜ਼ਾਰੇ ਵਿੱਚੋਂ ਇਸ਼ਤਿਹਾਰ ਨਹੀਂ ਮਲਿਕ ਸਾਹਿਬ ਮੈਂ ਸਮਝਦਾ ਚੂੰਕਿ ਉਹਨਾਂ ਪ੍ਰੋਫੈਸ਼ਨਲ ਉਹ ਹੈ ਡਿਪਾਰਟ ਹੈ ਜੀ ਹਾਂ ਕਿਉਂਕਿ ਸਟਾਰਟ ਸਾਨੂੰ ਤਾਂ ਕੀਤਾ ਸਾਂ ਉਸ ਬੇਸ 'ਤੇ ਗਿਲਾ ਕੀਤਾ ਸਾਂ ਓਪਨ ਜਾਂ ਸਾਂ ਮਸ਼ਹੂਰ ਕਰਨ ਵਾਲੇ ਹਜ਼ਾਰੇ ਵਾਲ ਹਨ ਕੇ ਟੂ ਇੱਥੋਂ ਮਸ਼ਹੂਰ ਹੋਇਆ ਤਾਂ ਹੁਣ ਤੁਸੀਂ ਚੱਲ ਗਏ ਨੈਕਸਟ ਲੈਵਲ 'ਤੇ ਸਾਂ ਬੜੀ ਮਤਲਬ ਖੁਸ਼ੀ ਹੈ ਅਸੀਂ ਇਨਸ਼ਾਅੱਲਾ ਜਲਦੀ ਮੁੜ ਕੇ ਆਉਂਦੇ ਹਾਂ ਜੀ ਆਓ ਜੀ ਵੈਲਕਮ ਵੈਲਕਮ ਆਓ ਸੋਨੇ ਆਉਣ ਨਾਲ ਇਹ ਹੁੰਦਾ ਕਿ ਦੇਖੋ ਹੁਣ ਅਸੀਂ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ ਇਸ ਵਿੱਚ ਮੈਂ ਆਪਣੇ ਹਜ਼ਾਰੇ ਵਾਲ ਆਖਸਾਂ ਸਪੈਸ਼ਲ ਕਲਿਪਿੰਗ ਡੀ ਏ ਜੀ ਹਜ਼ਾਰਾਂ ਵਾਸਤੇ ਕਰੋ ਉਹਨਾਂ ਉਸ ਕੰਮ ਦਾ ਸਟਾਰਟ ਕੀਤਾ ਜਿਹੜਾ ਸਾਡੇ ਫੈਸਟੀਮੈਂਟ ਸਾਡੀ ਮਨਸ਼ੂਰ ਵੀ ਨਹੀਂ ਆ ਲੇਕਿਨ ਟਿਪੀਕਲ ਹਜ਼ਾਰੇ ਵਾਲ ਹੋ ਕੇ ਉਹਨਾਂ ਹਜ਼ਾਰੇ ਦੇ ਬੱਚਿਆਂ ਵਾਸਤੇ ਇੱਕ ਐਸਾ ਪ੍ਰੋਗਰਾਮ ਕੀਤਾ ਜਿਹੜਾ ਪੁਲਿਸ ਦੀ ਡਿਊਟੀ ਵਿੱਚ ਵੀ ਨਹੀਂ ਉਹ ਸ਼ੁਮਾਰ ਵਿੱਚ ਵੀ ਨਹੀਂ ਮਾਸ਼ਾਅੱਲਾ ਜੀ ਜੀ ਔਰ ਮੈਂ ਥੋੜ੍ਹਾ ਜਿਹਾ ਕਰਸਾਂ ਦੇਖੋ ਜੀ ਅਗਰ ਅਸੀਂ ਸਾਰੇ ਪੁਰਾਣੇ ਹਜ਼ਾਰੇ ਵਾਲ ਹਾਂ ਅਸੀਂ ਅਗਰ ਆਪਣਾ ਮਾਜ਼ੀ ਦੇਖਾਂ ਤਾਂ ਅਸਾਂ ਦੇ ਬੱਚੇ ਮਾਮਿਆਂ ਦੇ ਘਰ ਚਾਚਿਆਂ ਦੇ ਘਰ ਹਫ਼ਤਾ ਹਫ਼ਤਾ ਦੋ ਦੋ ਹਫ਼ਤੇ ਰਹਿੰਦੇ ਛੁੱਟੀਆਂ ਵਿੱਚ ਅਸੀਂ ਗ੍ਰਾਮਾਂ ਵਿੱਚ ਜੁਲਦੇ ਹੁੰਦੇ ਹਾਂ ਉੱਥੇ ਛੁੱਟੀਆਂ ਗੁਜ਼ਾਰਨੇ ਹੁੰਦੇ ਹਾਂ ਲੇਕਿਨ ਹਾਲਾਤ ਚੇਂਜ ਹੋ ਗਏ ਇਹ ਜਿਹੜਾ ਕੰਮ ਅਰਫੀਓ ਹਜ਼ਾਰਾ ਸਾਹਿਬ ਕਾਜੀ ਜਮੀਰ ਰਹਿਮਾਨ ਸਾਹਿਬ ਸੁਣ ਕੇ ਦਹਿ ਇਹ ਬੇਸਿਕਲੀ ਅਸਾਂ ਲੋਕਾਂ ਦਾ ਕੰਮ ਹੈ ਅਸਾਂ ਵਲਦਿਆਂ ਦਾ ਪੇਰੈਂਟਸ ਦਾ ਕੰਮ ਹੈ ਕਿ ਅਸੀਂ ਆਪਣੇ ਬੱਚਿਆਂ ਦਾ ਖੁਦ ਖਿਆਲ ਰੱਖਾਂ ਲੇਕਿਨ ਅਸੀਂ ਅਜ਼ਲ ਤੋਂ ਇਸ ਮਾਮਲੇ ਵਿੱਚ ਕੋਈ ਤਵੱਜੋ ਨਾ ਦਿੰਦੇ ਉਸਦੀ ਬੇਸ ਇਹ ਹੈ ਕਿ ਅਸੀਂ ਹਜ਼ਾਰੇਵਾਲ ਇੱਕ ਲੋਕ ਹਾਂ ਅਸੀਂ ਕਿ ਦੂਜੇ ਦੇ ਬਲਾਈਂਡ ਟਰੱਸਟ ਕਰਦੇ ਹਾਂ ਲੇਕਿਨ ਹੁਣ ਉਹ ਹਜ਼ਾਰਾ ਨਹੀਂ ਰਿਹਾ ਚੀਜ਼ ਉਹ ਹਜ਼ਾਰੇ ਵਿੱਚ ਇਤਨੀ ਜ਼ਿਆਦਾ ਆਬਾਦੀ ਹੋ ਗਈ ਹੈ ਕਿ ਅਸੀਂ ਆਪਣੇ ਮੁਹੱਲੇ ਵਿੱਚ ਇੱਕ ਦੂਜੇ ਲੋਕਾਂ ਨਾ ਸਹਿਣਦੇ ਠੀਕ ਹੈ ਪਹਿਲੇ ਐਸਾ ਪਤਾ ਹੁੰਦੇ ਆ ਕਿ ਸਾਡਾ ਬੱਚਾ ਕਿਸ ਦੇ ਘਰ ਗਿਆ ਇਹ ਫਲਾਣੇ ਦਾ ਬੱਚਾ ਹੈ ਫਲਾਣੇ ਦਾ ਬੱਚਾ ਹੈ ਅਗਰ ਉਹ ਗਲਤੀ ਕਰਦੇ ਆ ਅਸੀਂ ਉਸ ਦੋ ਧੱਪੇ ਵੀ ਮਾਰਨੇ ਆ ਲੇਕਿਨ ਕੋਈ ਫੀਲ ਨਹੀਂ ਕਰਦੇ ਆ ਲੇਕਿਨ ਇਸ ਜੁਲ ਦੇ ਦੌਰ ਵਿੱਚ ਮੈਂ ਇੱਕ ਧੱਪਾ ਮਾਰ ਕੇ ਦੱਸੋ ਅਤੇ ਫਿਰ ਤੁਸੀਂ ਆਹੋ ਜੀ ਮੇਰਾ ਆਪਣਾ ਬੱਚਾ ਹੈ ਅਤੇ ਮਾਂ ਨਹੀਂ ਲੱਗਦਾ ਕਿ ਕੋਈ ਬੱਚਾ ਇਸ 'ਤੇ ਉਸਾਂ ਜਵਾਬ ਵੀ ਨਾ ਦੇਵੇ ਉਸ 'ਤੇ ਬੰਦਿਆਂ ਜਿੱਥੇ ਸਾਡੇ ਕੋਲ ਪੁਲਿਸ ਵੀ ਰਿਪੋਰਟਿੰਗ ਆਉਂਦੀ ਹੈ ਇਹ ਹੀ ਹੁੰਦਾ ਕਿ ਬੱਚੇ ਕ੍ਰਿਕਟ ਖੇਡਦੇ ਫੁੱਟਬਾਲ ਖੇਡਦੇ ਖੁੱਲ ਗਏ ਵਿੱਚ ਬੜੇ ਕੁੱਪੜੇ ਜੀ ਦੇ ਫਾਇਰਿੰਗ ਅਤੇ ਲੜਾਈਆਂ ਅਤੇ ਮਾਰ ਕੁਟਾਈਆਂ ਠੀਕ ਹੈ ਜੀ ਚੂੰਕਿ ਇੱਕ ਅਗਰ ਅਸਾਂ ਦੇਖੋ ਜੀ ਮਾਸ਼ਾਅੱਲਾ ਮੇਰੇ ਸਮੇਤ ਸਾਰੇ ਲੋਕ ਮਿਹਨਤ ਮਜ਼ਦੂਰੀ ਕਰਨੇ ਆ ਬਿਜ਼ਨਸਮੈਨ ਹੋ ਸਾਰੇ ਹੋ ਲੇਕਿਨ ਅਗਰ ਅਸਾਂ ਦੇ ਬੱਚੇ ਨਾ ਹੋਣ ਤਾਂ ਖੁਦਾ ਗਵਾਹ ਮੈਂ ਅਮੂਮਨ ਮਿਸਾਲ ਦਿੰਦਾ ਕਿ ਮੇਰੇ ਸੇ ਕੰਡਾ ਅਤੇ 10 ਰੁਪਏ ਦੀ ਤੰਦੂਰ ਦੀ ਰੋਟੀ ਕਾਫੀ ਹੈ ਮੈਂ ਜਿਹੜੀ ਡਿਊਟੀ ਕਰਨਾ ਤੁਸੀਂ ਸੁਬਹ ਸਵੇਰੇ ਨਿਕਲਦੇ ਹੋ ਰਾਤੀਂ ਜੁਲਦੇ ਹੋ ਇਸ ਬਸ ਕਰਦੇ ਹੋ ਕਿ ਸਾਡੇ ਬੱਚਿਆਂ ਦਾ ਫਿਊਚਰ ਬਣੇ ਸਾਡੇ ਬੱਚੇ ਸੇਫ ਐਂਡ ਸਾਊਂਡ ਹੋਣ ਅੱਛੀ ਪੋਸਟਾਂ 'ਤੇ ਜੁਲਾਉਣ ਇਸ ਵਾਸਤੇ ਲੋਕ ਜਾਨਾ ਮਾਰ ਰਹੇ ਹਾਂ ਅਤੇ ਮਾਸ਼ਾਅੱਲਾ ਹਜ਼ਾਰਾ ਪੁਲਿਸ ਬਹੁਤ ਅੱਛਾ ਇਨੀਸ਼ੀਏਟ ਕੀਤਾ ਹੈ ਔਰ ਸਾਨੂੰ ਲੋਕ ਅਸੀਂ ਮੈਸੇਜ ਕਨਵੇ ਕਰ ਰਹੇ ਹਾਂ ਖੁਦਾ ਰਾ ਬਾਹਰ ਜੁਲਦੇ ਹੋ ਪੈਸਾ ਵਾਸਤੇ ਜਾਨ ਮਾਰਦੇ ਹੋ ਘਰੋਂ ਬਾਹਰ ਹੋ ਪਰਦੇਸ ਕੱਟਦੇ ਹੋ ਮੁੜ ਕੇ ਆਉਂਦੇ ਹੋ ਬੱਚੇ ਠੀਕ ਹੀ ਨਹੀਂ ਹੁੰਦੇ ਬੱਚੇ ਪੜ੍ਹਦੇ ਨਹੀਂ ਅਤੇ ਉਸ ਪੈਸੇ 'ਤੇ ਅਸਾਂ ਕੀ ਕਰਨਾ ਕੀ ਫਾਇਦਾ ਠੀਕ ਹੈ ਮਿਹਰਬਾਨੀ ਕਰਕੇ ਆਪਣੇ ਬੱਚਿਆਂ ਦਾ ਹੈਲ ਕਰੋ ਜਿਸ ਤਰ੍ਹਾਂ SP ਸਾਹਿਬ ਦੱਸਿਆ ਕਿ ਹੁਣ ਅਸੀਂ ਲੋਕ ਬੱਚਿਆਂ ਦੀ ਜਿਹੜੇ ਸਕੂਲ ਦੇ ਬੁਲਾਉਂਦੇ ਹਾਂ ਅਸੀਂ ਸਾਹਿਬ ਤੋਂ ਹੀ ਨਹੀਂ ਸਮਝਦੇ ਹਾਂ ਯਾਰ ਕਿ ਸਾਡਾ ਬੱਚਾ ਸਕੂਲ ਜਾਂਦਾ ਫੀਸ ਦਿੰਦੇ ਹਾਂ ਬਸ ਸਾਡਾ ਫਰਜ਼ ਅਦਾ ਹੋ ਗਿਆ ਲੇਕਿਨ ਨਹੀਂ ਅਸਾਂ ਪਤਾ ਕਰਨਾ ਚਾਹੀਦਾ ਸਕੂਲ ਗਏ ਦਾ ਨਹੀਂ ਗਏ ਦਾ ਅੱਛਾ ਸ਼ਾਮੀ ਕਿਸ ਤਰ੍ਹਾਂ ਉੱਠਦਾ ਬਹਿੰਦਾ ਔਰ ਸਵਾਮੀ ਦੱਸਾਂ ਸਵਾਮੀ ਨੌਲੇਜ ਵਾਸਤੇ ਕਿ ਅਸਾਂ ਕੋਲ ਜਿੰਨੀਆਂ ਰਿਪੋਰਟਾਂ ਆਉਂਦੀਆਂ ਹਨ ਦੋਸਤ ਨੇ ਦੋਸਤ ਕੋ ਮਾਰ ਦਿਆ ਦੋਸਤ ਆਪੇ ਵਿੱਚ ਖੁੱਲ ਜੁਲਦੇ ਹੁਣ ਇੱਕ ਬੰਦਾ ਦੂਸਰੇ 'ਤੇ ਟਰੱਸਟ ਵੀ ਨਹੀਂ ਕਰਦਾ ਪਹਿਲੇ ਤਾਂ ਦੋਸਤ ਲੋਕਾਂ ਦੇ ਦੋਸਤ ਹੁੰਦੇ ਸਾਡੇ ਦੌਰ ਵਿੱਚ ਉਹ ਭਰਾਵਾਂ ਕੋਲੋਂ ਜ਼ਿਆਦਾ ਮੁਖਲਿਸ ਹੁੰਦੇ ਜਾਣ ਦੇ ਚਾਹ ਦਿੰਦੇ
ਲੇਕਿਨ ਹੁਣ ਉਹ ਸਿਸਟਮ ਖਤਮ ਹੋ ਗਿਆ, ਮੀਡੀਆ ਆਮ ਹੋ ਗਿਆ, ਹਰ ਚੀਜ਼ ਆਮ ਹੋ ਗਈ ਹੈ, ਬੱਚਿਆਂ 'ਤੇ ਕੰਟਰੋਲ ਅਗਰ ਨਾ ਹੋ ਸੀ ਤਾਂ ਬੱਚੇ ਆਊਟ ਆਫ ਕੰਟਰੋਲ ਸਨ, ਨੁਕਸਾਨ ਹੀ ਨੁਕਸਾਨ ਹੈ। ਕਿੰਨੇ ਅੱਛੇ ਅੱਛੇ ਲੋਕ ਹਨ ਜਿਹਨਾਂ ਕੋਲ ਦੁਨੀਆਂ ਦਾ ਸਭ ਕੁਝ ਹੈ, ਲੇਕਿਨ ਉਹਨਾਂ ਪੁੱਛੋ ਤਾਂ ਪਰੇਸ਼ਾਨ ਹੋਣਗੇ ਜੀ ਬੱਚੇ ਸੈੱਟ ਨਹੀਂ, ਬੱਚੇ ਮਨਸ਼ਿਆਤ ਇਸਤੇਮਾਲ ਕਰ ਰਹੇ ਹਨ, ਬੱਚਿਆਂ ਦਾ ਉੱਠਣਾ ਬੈਠਣਾ ਠੀਕ ਨਹੀਂ। ਅਤੇ ਮਾਸ਼ਾ ਅੱਲਾ ਮੈਂ ਫਿਰ ਡੀ ਜੀ ਸਾਹਿਬ ਦਾ ਔਰ ਜ਼ਾਰਾ ਪੁਲਿਸ ਦਾ ਸ਼ੁਕਰ ਗੁਜ਼ਾਰ ਹਾਂ ਕਿ ਉਹਨਾਂ ਸਾਹਮਣੇ ਇਹ ਚੀਜ਼ ਪਹਿਲੀ ਦਫ਼ਾ ਕੇ ਪੀ ਕੇ ਪੁਲਿਸ ਮੈਂ ਹੋਈ ਹੈ ਕਿ ਚੂੰਕਿ ਡੀ ਜੀ ਸਾਹਿਬ ਵੀ ਜ਼ਰੇਵਾਲ ਹਨ, ਮਾਸ਼ਾ ਅੱਲਾ ਉਹ ਹੀ ਪੇਂਦ ਰੱਖਦੇ ਹਨ ਜਿਹੜਾ ਅਸੀਂ ਪੇਂਦ ਰੱਖਦੇ ਹਾਂ, ਕਿ ਅਸਾਂ ਦੇ ਬੱਚਿਆਂ ਦਾ ਨਾ ਸੋਚਿਆ। ਅਤੇ ਇਨਸ਼ਾਅੱਲਾ ਇਸ ਕੇਟੂ ਜਿਹੜਾ ਟੀ ਵੀ ਹੈ ਸਾਡਾ ਪੁਰਾਣਾ ਟੀ ਵੀ ਹੈ, ਖੁਦਾ ਗਵਾਇਸ ਅਸੀਂ ਆਪਣਾ ਟੀ ਵੀ ਸਮਝਦੇ ਹਾਂ, ਇਸ ਚੈਨਲ ਅਸੀਂ ਆਪਣਾ ਚੈਨਲ ਸਮਝਦੇ ਹੁੰਦੇ ਹਾਂ, ਲੇਕਿਨ ਇਹ ਵੀ ਸਾਡੇ ਕੋਲ ਦੂਰ ਹੋ ਗਏ ਹਨ। ਹੁਣ ਅਸਾਂ ਦੀ ਉਹ ਆਵਾਜ਼ ਉਸ ਤਰ੍ਹਾਂ ਨਹੀਂ ਪਹੁੰਚ ਸਕਦੀ ਜਿਸ ਤਰ੍ਹਾਂ ਪਹੁੰਚਣੀ ਚਾਹੀਦੀ ਹੈ। ਪਹਿਲੇ ਤਾਂ ਹਜ਼ਾਰੇ ਵਿੱਚ ਨਗਕੀ ਦੇ ਵਿੱਚ ਕੋਈ ਅੱਛਾ ਫਨਕਾਰ ਹੁੰਦੇ ਆ, ਉਹ ਸਭ ਅਸੀਂ ਸੈਂਡਨੇ ਹਾਂ। ਕਿਹੜੇ ਦੂਰ ਦਰਾਜ਼ ਹੋਵੇ ਅਸਾਂ ਟੀ ਵੀ 'ਤੇ ਦੇਖ ਕੇ ਅਸੀਂ ਦੱਸ ਸਕਦੇ ਹਾਂ ਕਿ ਹਜ਼ਾਰੇ ਦੇ ਬੜੇ ਲੋਕ ਇਸ 'ਤੇ ਅਸਾਂ ਓਪਨ ਹੁੰਦੇ ਦੇਖਣ, ਲੇਕਿਨ ਚੂੰਕਿ ਹੁਣ ਸਾਡੇ ਕੋਲ ਦੂਰ ਹੋ ਗਿਆ, ਉਹ ਸਾਡੀ ਅਪਰੋਚ ਨਹੀਂ ਰਹੀ। ਤਾਂ ਮੈਂ ਇਸ ਚੈਨਲ ਦੇ ਇਸ ਪ੍ਰੋਗਰਾਮ ਦੇ ਡੇਢੀ ਥਰੂ ਇਹਨਾਂ ਦੇ ਅਰਬਾਬ ਅਖਤਿਆਰਾਂ ਰਿਕੁਐਸਟ ਕਰਸਾਂ, ਖੁਦਾਰਾ ਕੇ ਟੂਆਂ ਵਾਪਸ ਕਰੋ, ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਅਸੀਂ ਨਾ ਹੋਏ ਚੰਦਾ ਕਰਕੇ ਸਭ ਕੁਝ ਦੇਸਾਂ, ਸੋਨੇ ਪ੍ਰੋਗਰਾਮ ਵੀ ਕਰਾਸਾਂ, ਲੇਕਿਨ ਅਸਾਂ ਇਸ ਦੌਰ ਜਿਲਦੇ ਦੌਰ ਵਿੱਚ ਇਹ ਕੇ ਟੂ ਦੀ ਜ਼ਰੂਰਤ ਹੈ, ਹਜ਼ਾਰੇ ਦੀ ਆਵਾਜ਼ ਹੈ। ਤੋ ਇਨਸ਼ਾਅੱਲਾ ਅਸੀਂ ਸੋ ਨਾਲ ਸ਼ਾਮਿਲ ਹੋਸਾਂ। ਤੋ ਥੈਂਕ ਯੂ ਵੈਰੀ ਮਚ ਮਲਿਕ ਸਾਹਿਬ, ਬਹੁਤ ਸ਼ੁਕਰੀਆ ਜੀ ਜੁਲੀ ਨਾ, ਮਾਸ਼ਾਅੱਲਾ ਮੁਝ ਸੋਹਣੀਆਂ ਗੱਲਾਂ ਕਰਦੇ ਹੋ। ਤੇ ਇਹ ਗੱਲ ਸੁਣੋ, ਮੈਂ ਵੀ ਪੁਲਿਸ ਦੇ ਭਰਤੀ ਹੋ ਗਿਆ ਕਿ ਐਂ ਰਹੇ ਤਾਂ ਕੋਈ ਕੁਝ ਮੁਕ ਪੈਸੇ ਜੈਸੇ ਵੀ ਦੇ ਸਕੋਗੇ ਨਾ ਪੁਲਿਸ ਤਾਂ ਇਨਸ਼ਾਅੱਲਾ ਬੇਫਿਕਰ ਆਓ, ਤੁਸੀਂ ਥਾਣਾ ਕੈਂਟ ਦੇ ਮਰ ਰਹੋ ਆਲਾ। ਤੋ ਮੈਨੂੰ ਲੱਗਦਾ ਹੈ ਕਿ ਅੰਤ ਕਰੀਬ ਤੁਸੀਂ ਜਲਨ ਦੇ ਪਿੱਛੇ ਸਰ 5 ਕਿਲੋ ਚਰਸ ਸੋਹਣ ਦੇ ਮੌਜੂਦ ਹੋ ਸੀ ਇਨਸ਼ਾਅੱਲਾ। ਯਾਰ ਜੀ ਇਹ ਕਾਹ ਕੋ ਦਾ ਮੇਰਾ ਤਾਂ ਮਰਨਾ ਬੜਾ ਜੀ। ਪੁਲਿਸ ਤਾਂ ਪੁਲਿਸ ਦੀ ਦੋਸਤੀ ਵੀ ਬੜੀ ਅੱਛੀ ਹੈ, ਦੁਸ਼ਮਣੀ ਵੀ ਬੜੀ ਮਸ਼ਹੂਰ ਹੈ। ਇਹ ਗੱਲ ਮੈਂ ਕਰਨਾ ਵਾਲਾ ਨਹੀਂ ਕਰਕੇ ਇਹ ਗੱਲ ਕਰਨ ਵਾਲਾ ਸਾਂ, ਇਹ ਗੱਲ ਲੋਕ ਆਖਦੇ ਨੇ ਨਾ ਜੀ ਹੁਣ ਤਾਂ ਸਾਫ ਕਰ ਛੁੜੀ, ਪੁਲਿਸ ਦੀ ਦੋਸਤੀ ਵੀ ਚੰਗੀ ਨਹੀਂ ਤਾਂ ਦੁਸ਼ਮਣੀ ਚੰਗੀ। ਉਹਨਾਂ ਆਖਿਆ ਪੁਲਿਸ ਦੀ ਦੋਸਤੀ ਵੀ ਅੱਛੀ, ਦੁਸ਼ਮਣੀ ਵੀ ਅੱਛੀ। ਦੁਸ਼ਮਣੀ ਵੀ ਅੱਛੀ, ਲੇਕਿਨ ਦੋਸਤੀ ਦੋਸਤੀ ਅੱਛੀ ਨਾ ਇਨਕੀ ਦੁਸ਼ਮਣੀ। ਹਾਂ, ਤੇ ਜਿਸ ਤਰ੍ਹਾਂ ਜ਼ਰੂਰ ਪੀ ਦੀ ਆਪਣੀ ਜਾਨ ਮਜ਼ਬੂਤ ਕਰਿਓ ਜ਼ਰਾ, ਤਾਂ ਖੈਰ ਫਿਰ ਜ਼ਮਾਨਤ ਵੀ ਅਸੀਂ ਆਪ ਵੀ ਕਰਾ ਸਕਦੇ। ਚਲੋ ਠੀਕ। ਬਹੁਤ ਸ਼ੁਕਰੀਆ ਮਲਿਕ ਏਜਾਜ਼ ਗੋਗਾ ਸਾਹਿਬ, ਬੜੀ ਜ਼ਬਰਦਸਤ ਸੀ ਗੱਲਾਂ ਤੁਸੀਂ ਕਰਦੇ ਹੋ, ਦਿਲ ਹੱਥ ਸੁਣਦਾ ਹੀ ਰਹਾਂ। ਲੇਕਿਨ ਨਾਜ਼ਰੀਨ ਤੁਸੀਂ ਦੱਸਾਂ ਕਿ ਜ਼ਾਹਿਰ ਅਸਾਂ ਦੇ ਪ੍ਰੋਗਰਾਮ ਵਿੱਚ ਸ਼ੁਰੂ ਵਿੱਚ ਆਉਣਾ ਹੈ ਡੀ ਪੀ ਓ ਸਾਹਿਬ, ਲੇਕਿਨ ਉਸ ਦੇ ਨਹੀਂ ਆ ਕੇ, ਅਤੇ ਜ਼ਾਹਿਰ ਮਸਰੂਫੀਆਤ ਬਹੁਤ ਜ਼ਿਆਦਾ ਹੁੰਦੀਆਂ ਹਨ। ਹੁਣ ਅਸਾਂ ਉਹਨਾਂ ਜੁਆਇਨ ਕੀਤਾ ਡੀ ਪੀ ਓ ਐਬਟਾਬਾਦ ਯਾਸਿਰ ਅਫਰੀਦੀ ਸਾਹਿਬ ਸਾਡੇ ਕੋਲ ਮੌਜੂਦ ਹਨ। ਲੇਕਿਨ ਤੁਸੀਂ ਇਹ ਗੱਲ ਵੀ ਦੱਸਾਂ, ਮਾਸ਼ਾਅੱਲਾ ਹੈ ਤਾਂ ਤਾਲਕ ਉਹਨਾਂ ਦਾ ਕੋਹਾਟ ਨਾਲ ਹੈ, ਲੇਕਿਨ ਉਹ ਆਖਦੇ ਜੀ ਮੈਂ ਪਾਕਿਸਤਾਨ ਦੀਆਂ 7 ਜ਼ਬਾਨਾਂ ਤਕਰੀਬਨ ਲਗਭਗ ਬੋਲਕਣਾ, ਅਤੇ ਕਮਾਲ ਦੀ ਗੱਲ ਹੈ, ਅਤੇ ਫਿਰ ਉਹਨਾਂ ਨਾਲ ਵੀ ਗੱਲ ਹਿੰਦੋ ਵਿੱਚ ਹੀ ਕਰਸਾਂ, ਕਦੇ ਨਾ ਆਉਂਦੀ ਹੋਵੇ ਨਾ ਤਾਂ ਫਿਰ ਉਰਦੂ ਵੀ ਕਰਾਂ। ਅਫਰੀਦ ਸਾਹਿਬ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਜਨਾਬ, ਡੇਢੀ ਪ੍ਰੋਗਰਾਮ ਵਿੱਚ ਤੁਸੀਂ ਆਇਓ। ਡੇਢੀ ਕਦੇ ਦੇਖਿਆ ਵੀ ਹੈ ਤੁਸਾਂ? ਇੱਕ ਦੋ ਵਾਰੀ ਤੱਕ ਦੇਖਿਆ ਮੈਂ ਕੇਟੂ 'ਤੇ ਤੱਕ, ਕੇਟੂ ਟੈਲੀਵਿਜ਼ਨ ਸਾਡਾ ਪ੍ਰੋਗਰਾਮ ਚੱਲਦਾ। ਅੱਛਾ, ਜ਼ਾਹਿਰ ਇਨੀਸ਼ੀਏਟਿਵ ਤੁਸਾਂ ਦਾ ਹੀ ਹੈ ਡੀ ਆਈ ਜੀ ਸਾਹਿਬ ਦਾ, ਔਰ ਤੁਸਾਂ ਦਾ ਚਾਈਲਡ ਅਬਿਊਜ਼ ਬੱਚਿਆਂ ਨਾਲ ਜ਼ਾਹਿਰ ਜਿਹੜੀ ਜ਼ਿਆਦਤੀ ਹੁੰਦੀ ਹੈ, ਔਰ ਬੱਚਿਆਂ ਦੇ ਮਾਮਲਾਤ ਕਿਸ ਤਰ੍ਹਾਂ ਠੀਕ ਹੋ ਸਕਦੇ ਹਨ, ਵਾਲਿਦੈਨ ਦੀ ਕੀ ਜ਼ਿੰਮੇਵਾਰੀ ਹੈ, ਸੋਸਾਇਟੀ ਦੀ ਕੀ ਜ਼ਿੰਮੇਵਾਰੀ ਹੈ, ਇਸ ਹਵਾਲੇ ਨਾਲ ਤੁਸਾਂ ਕੀ ਆਖਣਾ ਚਾਹੋ? ਇਸ ਹਵਾਲੇ ਨਾਲ ਸਾਡੇ ਡੀ ਆਈ ਜੀ ਸਾਹਿਬ ਇੱਕ ਬੜਾ ਇੱਕ ਬਿਹਤਰੀਨ ਵਿਜ਼ਨ ਦਿੱਤਾ ਹੈ ਪੂਰੇ ਇਲਾਕੇ ਵਾਸਤੇ, ਹਜ਼ਾਰਾਂ ਵਾਸਤੇ। ਉਹ ਆਪ ਇਹ ਹਜ਼ਾਰਾਂ ਦੀ ਮੱਠੀ ਦੇ ਫੁੱਲ ਨੇ, ਮੇਰੇ ਡੀ ਆਈ ਜੀ ਸਾਹਿਬ ਜਿਹੜੇ ਨੇ ਉਹ ਆਪ ਇਸ ਹਜ਼ਾਰਾਂ ਦੀ ਮੱਠੀ ਦੇ ਫੁੱਲ ਨੇ, ਅਤੇ ਹੁਣ ਉਹ ਮੌਕਾ ਆਇਆ ਜਿੱਥੇ ਉਹ ਆਪਣੇ ਫੁੱਲ ਜਿਹੜਾ ਹੈ ਉਹ ਖੁਸ਼ਬੂ ਬਖੇਰ ਸਕੇ। ਜੀ ਜੀ, ਉਹਨਾਂ ਆਪਣੀ ਖੁਸ਼ਬੂ ਬਖੇਰ ਰਹੇ ਨੇ, ਉਸ ਜਿਹੜੇ ਸਟੈਪ ਉਹਨਾਂ ਲਿੱਤੇ ਨੇ ਉਹਨਾਂ 'ਚ ਸਭ ਤੋਂ ਬਿਹਤਰੀਨ ਸਟੈਪ ਡਰੱਗ ਫਰੀ ਹਜ਼ਾਰਾਂ ਦਾ ਹੈ, ਦੂਜਾ ਇਹ ਮਹਿਫੂਜ਼ ਬੱਚੇ ਰੋਸ਼ਨ ਮੁਸਤਕਬਿਲ,
ਔਰ ਰਾਬਤਾ ਮੁਹਿੰਮ ਦੇ ਤਹਿਤ ਅਸੀਂ ਲੋਕ ਹਰ ਸੁਸਾਇਟੀ ਜਿਹੜੀ ਕਮਿਊਨਿਟੀ ਹੈ ਜਿਹੜਾ ਵੀ ਸੁਸਾਇਟੀ ਦਾ ਜਿਹੜਾ ਵੀ ਫਰੈਗਮੈਂਟ ਹੈ ਭਾਵੇਂ ਉਹ ਜਿਹੜੇ ਵੀ ਉਸ ਨਾਲ ਤਾਲੁਕ ਰੱਖਦਾ ਉਸ ਨਾਲ ਅਸੀਂ ਜਾ ਕੇ ਗੱਲ ਕਰ ਰਹੇ ਹਾਂ ਉਹਨਾਂ ਨੂੰ ਅਸਾਂ ਇਹ ਫੀਅਰ ਖਤਮ ਕਰ ਰਹੇ ਹਾਂ ਕਿ ਜੀ ਆਓ ਸਾਡੇ ਨਾਲ ਬਹੁ ਬੈਠੋ ਗੱਲ ਕਰੋ ਸਾਡੇ ਨਾਲ ਤਾਂ ਕਿ ਸਾਨੂੰ ਉਹ ਮਸਲਿਆਂ ਦਾ ਪਤਾ ਚੱਲੇ ਜੀ ਜੀ ਕਿਉਂਕਿ ਥਾਣੇ 'ਚ ਜਿਹੜੀ ਗੱਲ ਜਾਂਦੀ ਹੈ ਉਹ ਸਾਡੇ ਤੱਕ ਪਹੁੰਚਦੇ ਪਹੁੰਚਦੇ ਉਹ ਕੁਝ ਹੋਰ ਸ਼ਕਲ ਇਖਤਿਆਰ ਕਰ ਚੁੱਕੀ ਹੁੰਦੀ ਹੈ ਸਾਡੇ ਨਾਲ ਜਦੋਂ ਡਾਇਰੈਕਟ ਗੱਲ ਹੁੰਦੀ ਹੈ ਲੋਕਾਂ ਦੀ ਉਹ ਉਸਦਾ ਫਾਇਦਾ ਸਾਡੇ ਕੋਲ ਬੂਹੇ ਉਹ ਅਸੀਂ ਡਾਇਰੈਕਟ ਐਕਸ਼ਨ ਲੈ ਲੈਂਦੇ ਹਾਂ ਉਸ 'ਚ ਅਤੇ ਹੁਣ ਜਿਹੜਾ ਇਹ ਅਸਾਂ ਮੁਹਿੰਮ ਸ਼ੁਰੂ ਕੀਤੀ ਹੈ ਇਸ 'ਚ ਮੈਂ ਤੁਹਾਡੇ ਤੋਂ ਔਸਤ ਨਾਲ ਪੂਰੇ ਹਜ਼ਾਰਾਂ ਦੇ ਲੋਕਾਂ ਨੂੰ ਕਹਿਸਾਂ ਕਿ ਇੱਕ ਬਿਹਤਰੀਨ ਮੌਕਾ ਹੈ ਤੁਹਾਡੇ ਆਪਣੇ ਬੱਚਿਆਂ ਦਾ ਰੋਸ਼ਨ ਮੁਸਤਕਬਿਲ ਰੋਸ਼ਨ ਕਰਨ ਵਾਸਤੇ ਪੁਲਿਸ ਨਾਲ ਆਪਣੇ ਹੱਥ ਨਾਲ ਹੱਥ ਜੋੜ ਦਿਓ ਇੱਕ ਚੇਨ ਬਣਾਓ ਇਹ ਤੁਹਾਡੇ ਬੱਚਿਆਂ ਵਾਸਤੇ ਇਹ ਤੁਹਾਡੀ ਨਸਲਾਂ ਵਾਸਤੇ ਅਗਰ ਅੱਜ ਅਸੀਂ ਸਾਰੇ ਇੱਕ ਚੇਨ ਦੀ ਤਰ੍ਹਾਂ ਖੜ੍ਹੇ ਹੋ ਜਾਸਾਂ ਮਜਾਲ ਨਹੀਂ ਕੋਈ ਬਾਹਰੋਂ ਆਵੇ ਅਤੇ ਸਾਡੇ ਬੱਚੇ ਨੂੰ ਨਸ਼ੇ ਦੇਵੇ ਅਤੇ ਸਾਡੇ ਬੱਚੇ ਖਰਾਬ ਕਰਨ ਦੀ ਕੋਸ਼ਿਸ਼ ਕਰੇ ਪਰ ਇਸ 'ਚ ਜਿੱਤੀ ਜ਼ਿੰਮੇਵਾਰੀ ਪੁਲਿਸ ਦੀ ਹੈ ਮੈਂ ਸਮਝਦਾ ਕਿ ਉਤਨੀ ਹੀ ਜ਼ਿੰਮੇਵਾਰੀ ਉਹਦੇ ਵਾਲਿਦੈਨ ਦੀ ਵੀ ਹੈ ਮੈਂ ਹੈਰਾਨ ਹੁੰਦਾ ਉਹਨਾਂ ਵਾਲਿਦੈਨਾਂ 'ਤੇ ਜਿਨ੍ਹਾਂ ਦੇ ਘਰ 'ਚ ਇੱਕ ਮੋਟਰਸਾਈਕਲ ਮੌਤ ਦੇ ਕੂਏ ਦੀ ਤਰ੍ਹਾਂ ਦਾ ਮੋਟਰਸਾਈਕਲ ਹੁੰਦਾ ਮੌਜੂਦ ਹੁੰਦਾ ਘਰ 'ਚ ਉਹ ਬੱਚਾ ਘਰੋਂ ਨਿਕਲ ਰਿਹਾ ਹੁੰਦਾ ਤਾਂ ਉਸ ਟਾਈਮ ਵਾਲਿਦੈਨ ਨੂੰ ਇਹ ਸੋਚਣਾ ਚਾਹੀਦਾ ਕਿ ਇਹ ਜਿਹੜੀ ਮੋਟਰਸਾਈਕਲ ਹੈ ਇਸ ਦੀ ਸ਼ਕਲ ਦੱਸ ਰਹੀ ਹੈ ਕਿ ਇਹ ਵਨ ਵੀਲਿੰਗ ਵਾਸਤੇ ਜੋ ਬਣਿਆ ਹੋਇਆ ਇਹ ਇੱਥੇ ਰਿਸਪੋਂਸੀਬਿਲਿਟੀ ਵਾਲਿਦੈਨ ਦੀ ਹੈ ਫਿਰ ਮੈਂ ਇਸ ਸ਼ਹਿਰ 'ਤੇ ਵੀ ਬੜਾ ਹੈਰਾਨ ਹੁੰਦਾ ਕਿ ਵਾਲਿਦੈਨ ਆਪਣੇ ਬੱਚੇ ਨੂੰ ਸਕੂਲ ਭੇਜਦੇ ਨੇ ਉਹ ਕੋਈ ਅਜਿਹਾ ਵਾਲਿਦ ਨਹੀਂ ਹੋ ਸੀ ਜਿਹੜਾ ਆਪਣੇ ਬੱਚੇ ਨੂੰ ਸਕੂਲ ਮੁਫਤ ਭੇਜ ਰਿਹਾ ਹੋ ਸੀ ਅਗਰ ਉਹ ਸੁਜ਼ੂਕੀ 'ਤੇ ਜਾ ਰਿਹਾ ਤਾਂ ਵੀ ਉਹ ਪੈਸੇ ਦੇ ਰਿਹਾ ਜੀ ਉਹ ਰਕਸ਼ੇ 'ਤੇ ਜਾ ਰਿਹਾ ਫਿਰ ਵੀ ਉਹ ਪੈਸੇ ਹੀ ਦੇ ਰਿਹਾ ਯਾਨੀ ਉਹ ਮੁਫਤ 'ਤੇ ਕੋਈ ਨਹੀਂ ਲੈ ਕੇ ਜਾਣ ਲੱਗਾ ਤੁਹਾਡਾ ਬੱਚਾ ਸਕੂਲ ਤਾਂ ਅਗਰ ਤੁਸੀਂ ਉਹ ਬੱਚੇ ਨੂੰ ਪੈਸੇ ਵੀ ਦੇ ਰਹੇ ਹੋ ਸਕੂਲ ਵੈਨ ਵਾਲੇ ਨੂੰ ਪੈਸੇ ਵੀ ਦੇ ਰਹੇ ਹੋ ਅਤੇ ਫਿਰ ਇਹ ਤੁਹਾਡੀ ਇਹ ਵੀ ਰਿਸਪੋਂਸੀਬਿਲਿਟੀ ਵੱਧਦੀ ਹੈ ਕਿ ਤੁਸੀਂ ਆਪਣੇ ਬੱਚੇ ਕੋਲ ਵਾਪਸੀ 'ਤੇ ਘਰ ਆ ਕੇ ਨਾ ਸਿਰਫ ਸਕੂਲ ਦਾ ਪੁੱਛੋ ਬਲਕਿ ਜਦੋਂ ਘਰੋਂ ਨਿਕਲਿਆ ਸੁਜ਼ੂਕੀ 'ਚ ਬੈਠਿਆ ਹੈ ਉਸਦਾ ਬੈਗ ਕਿਸ ਰੱਖਿਆ ਉਹ ਬੈਗ ਉਸਦੀ ਗੋਦ 'ਚ ਸੀ ਬੈਗ ਉਸ ਨੂੰ ਜਗ੍ਹਾ ਮਿਲੀ ਹੈ ਨਹੀਂ ਮਿਲੀ ਉਸਦੇ ਨਾਲ ਡਰਾਈਵਰ ਦਾ ਕੀ ਸਲੂਕ ਰਿਹਾ ਥਰੂ ਆਊਟ ਅਗਰ ਉਹ ਜਲਦੀ ਨਿਕਲ ਆਇਆ ਸਕੂਲੋਂ ਛੁੱਟੀ ਹੋ ਗਈ ਹੈ ਉਹ ਬਾਹਰ ਆ ਗਿਆ ਅਤੇ ਫਿਰ ਉਸਦਾ ਸਕੂ ਆਪਣੀ ਗੱਡੀ 'ਚ ਬੈਠਾ ਸੁਜ਼ੂਕੀ ਅਤੇ ਸੁਜ਼ੂਕੀ ਵਾਲਾ ਉੱਥੇ ਜੀ ਤੇਜ਼ ਤੇਜ਼ ਮਿਊਜ਼ਿਕ ਲਾ ਕੇ ਬੈਠਿਆ ਜੀ ਇਹ ਸਾਰੀ ਸ਼ੇਆਂ ਜਿਹੜੀਆਂ ਇਹ ਨੁਕਸਾਨ ਪਹੁੰਚਾਉਂਦੀਆਂ ਨੇ ਬੱਚਿਆਂ ਦੇ ਉਹਦੇ ਦੀ ਉਹਨਾਂ ਦੇ ਦਿਮਾਗ 'ਤੇ ਸ਼ੈ ਅਸਰ ਕਰਦੀ ਜਾਂਦੀ ਹੈ ਪਹਿਲੇ ਉਹ ਸ਼ੈ ਉਹਨੂੰ ਬੁਰੀ ਲੱਗਦੀ ਹੈ ਫਿਰ ਉਹ ਆਹਿਸਤਾ ਉਹ ਸ਼ੈ ਬੜੀ ਨੋਰਮਲ ਲੱਗਣ ਲੱਗਦੀ ਹੈ ਉਹਨੂੰ ਜੀ ਮੈਂ ਇਹ ਰਿਕੁਐਸਟ ਕਰਸਾਂ ਤੁਹਾਡੇ ਪ੍ਰੋਗਰਾਮ ਦੇ ਤਵੱਸਤ ਤੋਂ ਇਹ ਪ੍ਰੋਗਰਾਮ ਪੂਰੇ ਹਜ਼ਾਰਾਂ 'ਚ ਤੱਕ ਜਾਂਦਾ ਹੈ ਇਹ ਲੋਕ ਸ਼ੌਕ ਨਾਲ ਇਹ ਪ੍ਰੋਗਰਾਮ ਤੱਕਦੇ ਨੇ ਅਤੇ ਇਸ ਦੇ ਤਵੱਸਤ ਤੋਂ ਮੈਂ ਇਹੀ ਕਹਿਸਾਂ ਕਿ ਜੀ ਇਹ ਤੁਹਾਡੇ ਬੱਚਿਆਂ ਵਾਲੋਂ ਅਸੀਂ ਕਰ ਰਹੇ ਹਾਂ ਇਹ ਤੁਹਾਡੀ ਨਸਲ ਵਾਸਤੇ ਅਸੀਂ ਕਰ ਰਹੇ ਹਾਂ ਅਤੇ ਇਸ 'ਚ ਤੁਸੀਂ ਵੀ ਬੜ ਚੜ੍ਹ ਕੇ ਹਿੱਸਾ ਲਓ ਇਹ ਜੇ ਸੋਸ਼ਲ ਈਵਲ ਜਿਹੜੇ ਜਿਨ੍ਹਾਂ ਦੇ ਬਾਰੇ ਲੋਕ ਗੱਲ ਕਰਨ ਵਾਸਤੇ ਤਿਆਰ ਹੀ ਨਹੀਂ ਬਿਲਕੁਲ ਉਹ ਗੱਲਾਂ ਕੋਈ ਨਹੀਂ ਅਤੇ ਸਾਨੂੰ ਖਾਮੋਸ਼ੀ ਨਾਲ ਪਹੁੰਚਾ ਦਿਓ ਅਸੀਂ ਉਹਨਾਂ 'ਤੇ ਐਕਸ਼ਨ ਲੈ ਸਾਂ ਸਾਡੀ ਨੌਕਰੀ ਵੀ ਹੈ ਅਤੇ ਅਖਲਾਕੀ ਫਰਜ਼ ਵੀ ਬਣਦਾ ਸਾਡਾ ਜਨਾਬ ਬਹੁਤ ਬਹੁਤ ਸ਼ੁਕਰੀਆ ਇੱਕ ਹੋਰ ਛੋਟੀ ਜਿਹੀ ਗੱਲ ਆਮ ਤੌਰ 'ਤੇ ਪੁਲਿਸ ਦਾ ਬਿਹੇਵੀਅਰ ਬਹੁਤ ਚੇਂਜ ਹੋਇਆ ਪਿਛਲੇ ਤਕਰੀਬਨ 8-10 ਸਾਲ ਤੋਂ ਉਸਦੇ ਬਾਵਜੂਦ ਸ਼ਿਕਾਇਤ ਪੈਦਾ ਹੁੰਦੀਆਂ ਇੱਕ ਬੰਦਾ ਹੈ ਜਿਹੜਾ ਜਿਸ ਦੀ ਦਾਦਰਸੀ ਥਾਣੇ 'ਤੇ ਨਹੀਂ ਹੋ ਰਹੀ ਜਿਸ ਦੀ ਦਾਦਰਸੀ DSP ਸਾਹਿਬ ਕੋਲ ਨਹੀਂ ਹੋ ਰਹੀ ਉਹ ਅਗਰ DPO ਸਾਹਿਬ ਮਿਲਣਾ ਚਾਹੇ ਤਾਂ ਉਸ ਵਾਸਤੇ ਹਰਡਲਸ ਬਹੁਤ ਜ਼ਿਆਦਾ ਨੇ ਸਰ ਮੈਂ ਤਾਂ ਇਹ ਕਹਿ ਸਕਾਂ ਕਿ ਜਦੋਂ ਕੋਲ ਮੈਂ ਆਇਆ ਲੋਕ ਮੇਰੇ ਨਾਲ ਖੁਸ਼ੀ ਨਾਲ ਮਿਲਣੇ
ਬਲਕਿ ਜ਼ਿਆਦਾ ਇਹੀ ਕਹਿੰਦੇ ਨੇ ਕਿ ਅਸੀਂ ਡੀ ਪੀ ਓ ਨਾਲ ਮਿਲਣਾ ਹੈ। ਮੈਂ ਉਹਨਾਂ ਨੂੰ ਕਹਿੰਦਾ ਰਹਿੰਦਾ ਕਿ ਜੀ ਇਜਾਜ਼ ਸਾਹਿਬ ਨਾਲ ਮਿਲ ਲਿਓ, ਐਸ ਪੀ ਇਨਵੈਸਟੀਗੇਸ਼ਨ ਨਾਲ ਮਿਲ ਲਿਓ, ਔਰ ਕਮਿਟਮੈਂਟ ਆਉਂਦੀਆਂ ਨੇ, ਔਰ ਕੋਈ ਵਜ੍ਹਾ ਨਹੀਂ ਆਉਂਦੀ। ਪਰ ਹੁਣ ਵੀ ਮੈਂ ਜੇ ਤੁਹਾਡੇ ਪ੍ਰੋਗਰਾਮ ਵਿੱਚ ਥੋੜ੍ਹਾ ਲੇਟ ਹੋਇਆ ਅਤੇ ਮੈਂ ਤਕਰੀਬਨ 9 ਕੰਪਲੇਨੈਂਟਸ ਮੇਰੇ ਕੋਲ ਜਿਨ੍ਹਾਂ ਨੂੰ ਮੈਂ ਬਿਠਾ ਕੇ ਉਹਨਾਂ ਨੂੰ ਮੈਂ ਕੋਈ ਇਹ ਸ਼ੋਅ ਨਹੀਂ ਕੀਤਾ ਕਿ ਮੈਂ ਜਲਦੀ ਜਾਂ ਜਾਂ ਮੈਨੂੰ ਕਿੱਥੇ ਜਾਣਾ। ਮੈਂ ਤਸੱਲੀ ਨਾਲ ਉਹਨਾਂ ਦੀ ਗੱਲ ਸੁਣੀ ਹੈ। ਮੈਂ ਜਦੋਂ ਇੱਥੋਂ ਆਇਆ ਇੱਥੇ ਉਹਨਾਂ ਮੈਂ ਦੂਜਾ ਅਫਸਰ ਆਪਣਾ ਭੇਜਿਆ ਕਿ ਹੁਣ ਉਹ ਬੈਠ ਜਾ, ਮੈਂ ਉਹਨਾਂ ਨੂੰ ਇਹ ਕੰਮ ਦਿਆ। ਅਤੇ ਮੈਂ ਇਹ ਸਾਫ਼ ਦੱਸਾਂ ਆਪਣੇ ਐਬਟਾਬਾਦ ਦੇ ਸ਼ਹਿਰੀਆਂ ਨੂੰ ਕਿ ਜੀ ਮੇਰੇ ਦਰਵਾਜ਼ੇ ਖੁੱਲ੍ਹੇ ਨੇ। ਇੱਕ ਤਾਂ ਮੈਨੂੰ ਬੜਾ ਅਜੀਬ ਲੱਗਦਾ ਹੈ ਕਿ ਕੋਈ ਚਿੱਠ 'ਤੇ ਲਿਖ ਕੇ ਆਵੇ ਕਿ ਜੀ ਕੇਅਰ ਆਫ ਫਲਾਣਾ। ਮੈਂ ਉਹ ਨਹੀਂ ਪੜ੍ਹਦਾ ਕਿ ਤੁਸੀਂ ਕਿਹਦੇ ਕੇਅਰ ਨਾਲ ਆਇਓ। ਠੀਕ ਹੈ, ਮੈਂ ਬੈਠਾ ਤੁਹਾਡੇ ਮਾਰੋਂ ਹਾਂ। ਮੈਂ ਸਵੇਰ ਆਪਣੇ ਬੱਚੇ ਬਾਲ ਸਾਰਾ ਛੱਡ ਕੇ ਆਉਂਦਾ ਤੁਹਾਡੇ ਮਾਰੋਂ ਆਉਂਦਾ। ਉਸ ਵਿੱਚ ਵੀ ਤੁਸੀਂ ਅਗਰ ਮੈਨੂੰ ਇੱਕ ਕੇਅਰ ਆਫ ਲਿਖ ਕੇ ਮੇਰੇ ਕੋਲ ਆਉਂਦੇ ਹੋ ਤਾਂ ਫਿਰ ਤੁਸੀਂ ਆਪਣੇ ਨਾਲ ਜ਼ਿਆਦਾ ਕਰਦੇ ਹੋ, ਮੇਰੇ ਨਾਲ ਨਹੀਂ ਜ਼ਿਆਦਾ ਕਰਦੇ ਹੋ। ਅਤੇ ਤੁਸੀਂ ਆਓ, ਸ਼ੁਕਰੀਆ। ਖੁਸ਼ੀ ਹੁੰਦੀ ਹੈ ਮੈਨੂੰ, ਇਲਾਕੇ ਦਾ ਪਤਾ ਚੱਲਦਾ ਹੈ ਕਿ ਜੀ ਇਹ ਇਲਾਕਾ ਮੇਰਾ, ਇਸ ਵਿੱਚ ਹਰ ਤਰ੍ਹਾਂ ਦੇ ਅੱਛੇ ਲੋਕ ਨੇ, ਅਜਿਹੇ ਵੀ ਲੋਕ ਨੇ ਜਿਹੜੇ ਇਲਾਕੇ ਦੀ ਬਿਹਤਰੀ ਚਾਹੁੰਦੇ ਨੇ। ਅਤੇ ਮਸਤੀ ਅਤੇ ਮਜਬੂਰੀ ਦੋਵੇਂ ਸਮਝ ਆਉਂਦੀਆਂ ਨੇ ਸਾਨੂੰ ਦਫ਼ਤਰ 'ਚ ਬਹਿ ਕੇ ਜੀ। ਬੜਾ ਜ਼ਬਰਦਸਤ ਜੀ, ਬਹੁਤ ਸ਼ੁਕਰੀਆ। ਔਰ ਤੁਸਾਂ ਨਾਲ ਫਿਰ ਵੀ ਮੈਂ ਤੁਹਾਡਾ ਮੈਸੇਜ ਕਰਨਾ ਅਫਸਰ ਅਫਸਰ ਹੁੰਦਾ ਉਹ ਮੇਰੇ ਭਰਾ ਕਿਸੇ ਮਹਿਕਮੇ ਦਾ ਹੋਇਆ, ਅਫਸਰ ਅਫਸਰ ਹੁੰਦਾ ਔਰ ਅਫਸਰ ਦਾ ਫੋੜ ਹੁੰਦਾ, ਉਹ ਅਫਸਰ ਅਫਸਰ ਨਹੀਂ ਹੁੰਦਾ ਜਿਸਦਾ ਫੋੜ ਨਾ ਹੋਵੇ, ਗੱਲ ਕਰਨੀ ਹੈ ਜਾਂ ਫੋੜ ਆਪਣੀ ਬੜਾ ਨਾ ਰੱਖਦਾ ਹੋਵੇ। ਉਹ ਪੁਲਿਸ ਦੀ ਟ੍ਰੇਨਿੰਗ ਜਾ ਰਹੀ ਹੈ ਜਨਾਬ, ਪਹਿਲੀ ਦੇ ਐਸ ਪੀ ਟ੍ਰੇਨਿੰਗ ਆਏ, ਉਹ ਇੰਸਪੈਕਟਰ ਚੈਕਿੰਗ ਉੱਤੇ ਆਏ ਤੇ ਬੜੇ ਜਿੰਨਾ ਦਿਲ ਕਿਸਮ ਦੇ ਇੱਕ ਸਿਪਾਹੀ ਆ, ਪੁੱਛਦੇ ਨੇ ਜਵਾਨ ਕਿਆ ਨਾਮ ਹੈ, ਕਹਿੰਦੇ ਸਰ ਰਮਨਵਾਸ। ਅੱਛਾ, ਰਮਨਵਾਸ ਤੁਹਾਰੇ ਹੱਥ ਮੇਂ ਕਿਆ ਹੈ? ਅੱਛਾ ਸਰ ਮੇਰਾ ਬੰਦੂਕ ਹੈ, ਮੇਰਾ ਅਸਲਾ ਹੈ। ਸਾਹਿਬ ਆਤੇ ਅਬ ਬੰਦੂਕ ਨਹੀਂ ਹੈ ਬੇਕੂ, ਇਹ ਤੇਰਾ ਇੱਜ਼ਤ ਹੈ, ਤੇਰਾ ਖੈਰਤ ਹੈ, ਇਹ ਤੇਰੀ ਮਾਂ ਹੈ ਮਾਂ। ਉਸ ਆਖਿਆ ਠੀਕ ਹੈ ਸਾਹਿਬ, ਯਾਰ ਹੁਣ ਜੁਲਣ ਲੱਗਾ, ਮਾਂ ਮਾਂ। ਉਸ ਆਖਿਆ ਠੀਕ ਹੈ ਸਾਹਿਬ। ਸਾਹਿਬ ਅੱਗੇ ਰੇ ਟੋਰੇ ਦੀ ਕੀ ਹੋ ਰਹੀ ਹੈ? ਪੁੱਛਦੇ ਨੇ ਓਏ ਜਵਾਨ ਤੁਹਾਰਾ ਕਿਆ ਨਾਮ ਹੈ? ਅਜੀ ਗੁਲਖਾਨ। ਗੁਲਖਾਨ ਤੁਹਾਰੇ ਹੱਥ ਮੇਂ ਕਿਆ ਹੈ? ਅਤੇ ਸਾਬਾ ਮੇਰੇ ਹੱਥ ਮੇਰੇ ਰਮਨਵਾਸ ਦਾ ਮਾਂ ਹੈ ਅਤੇ ਮੇਰੀ ਖਾਲਾ ਲੱਗ ਜਾਇਆ ਕਰਨਾ ਤੋਂ ਪੂਰਾ। ਬਹੁਤ ਸ਼ੁਕਰੀਆ ਜੀ। ਨਾਜ਼ਰੀਨ, ਡੇਡੀ ਜਾ ਰਹੀ ਹੈ ਜਨਾਬ, ਜ਼ਾਹਿਰ ਹੈ ਡੇਡੀ ਦਾ ਹਿੱਸਾ, ਇਸ 'ਤੇ ਗੀਤ ਮਾਈਏ ਵੀ ਹੁੰਦੇ ਨੇ। ਕਾਸ਼ਿਫ ਭਾਈ ਜੀ ਜੀ, ਮਾਸ਼ਾਅੱਲਾ ਮਾਸ਼ਾਅੱਲਾ, ਮੈਂ ਬੜੇ ਡੀ ਪੀ ਓ ਦੇ ਹਨ, ਮਾਸ਼ਾਅੱਲਾ ਇਤਨੀ ਅੱਛੀ ਸ਼ਖਸੀਅਤ, ਇਤਨੀ ਖੂਬਸੂਰਤ ਜਵਾਨ, ਮਾਸ਼ਾਅੱਲਾ। ਜੇ ਜੀ ਇੱਕ ਪਰਸਨਲ ਜਿਹਾ ਸਵਾਲ ਕਰਨਾ, ਕਦੇ ਤੁਸਾਂ ਕੋਈ ਕਿੱਸਾ ਸੁਣ, ਮਤਲਬ ਸ਼ੋਅ ਬਿਜ਼ ਦੇ ਬਾਰੇ ਵਿੱਚ ਜਾਂ ਸ਼ੋਅ ਬਿਜ਼ ਵਿੱਚ ਜੁਲਣਾ ਦਾ ਨਹੀਂ ਆਇਆ? ਖੈਬਰ ਵਾਲੇ ਹੀ ਆਖਿਆ ਸੀ, ਖੈਬਰ ਵਾਲੇ ਹੀ ਆਖਿਆ ਸੀ ਮੈਨੂੰ ਕਿ ਜੀ ਸਾਨੂੰ ਸਾਡੇ ਨਾਲ ਪ੍ਰੋਗਰਾਮ ਕਰ। ਮੈਂ ਕਿਹਾ ਜੀ ਨੌਕਰੀ ਕਰ ਰਹੇ ਹਾਂ, ਇੱਥੋਂ ਰਿਟਾਇਰ ਹੋ ਜਾਵਾਂ ਤਾਂ ਫਿਰ ਮੈਂ ਤੁਹਾਨੂੰ ਹੀ ਜਾਣਾ। ਬਹੁਤ ਸ਼ੁਕਰੀਆ। ਮੁਨੀਰ ਆਵਾਨ ਕੋਲੋਂ ਤੁਸਾਂ ਕੋਈ ਗੀਤ ਮਾਈਏ ਸੁਣਾਉਣੇ ਆ ਜੀ, ਅਤੇ ਉਸ ਤੋਂ ਬਾਅਦ ਬਾਕੀ ਜਿੱਥੇ ਲੋਕ ਮੌਜੂਦ ਹਨ ਉਹਨਾਂ ਨਾਲ ਗੱਲਬਾਤ ਕਰ ਸਕਾਂ, ਔਰ ਇਸੀ ਟੌਪਿਕ ਉੱਤੇ ਗੱਲ ਕਰ ਸਕਾਂ ਚਾਈਲਡ ਅਬਿਊਜ਼ 'ਤੇ। ਮੁਨੀਰ ਆਵਾਨ ਆਓ ਜੀ। ਮੁਨੀਰ ਆਵਾਨ ਬਹੁਤ ਸ਼ੁਕਰੀਆ, ਮਾਸ਼ਾਅੱਲਾ ਜ਼ਬਰਦਸਤ ਜੀ, ਗਾਉਂਦੇ ਵੀ ਸੋਹਣਾ ਹੋ, ਪਰਫਾਰਮ ਵੀ ਬੜਾ ਅੱਛਾ ਕਰਦੇ ਹੋ, ਅਤੇ ਡੇਡੀ ਵਿੱਚ ਤੁਸੀਂ ਆਏ ਹੋ, ਅਤੇ ਅੱਜ ਕਿਹੋ ਲੱਗਿਆ? ਮਾਸ਼ਾਅੱਲਾ, ਸਭ ਤੋਂ ਪਹਿਲੇ ਤਾਂ ਬਹੁਤ ਸ਼ੁਕਰੀਆ। ਕੇ2 ਟੀਮ ਦਾ ਤਾਂ ਮੈਂ ਹਿੱਸਾ ਵਾਂ, ਔਰ ਕਦੇ ਵੀ ਆਪਾਂ ਅਧੂਰਾ ਨਹੀਂ ਸਮਝਿਆ ਕੇ2 ਟੀਵੀ ਤੋਂ। ਅੱਜ ਦੀ ਡੇਡੀ ਬਹੁਤ ਖਾਸ ਹੈ ਮਲਿਕ ਸਾਹਿਬ, ਉਸ ਦੀ ਵਜੂਹਾਤ ਇਹ ਕਿ ਇਹ ਜਿਹੜੇ ਪੁਲਿਸ ਦੇ ਅਫਸਰਾਂ ਨਾਲ ਜਿਹੜੀ ਮੁਲਾਕਾਤ ਹੋਈ, ਖਾਸ ਤੌਰ 'ਤੇ ਅਫਰੀਦੀ ਸਾਹਿਬ, ਮੈਂ ਇਹਨਾਂ ਦੇ ਬਾਰੇ ਵਿੱਚ ਪੋਸਟ ਦੇਖਤੀ, ਜ਼ਾਹਿਰ ਸੀ ਗੱਲ ਹੈ ਸੋਸ਼ਲ ਮੀਡੀਆ
ਤੇ ਐਕਟਿਵ ਹਾਂ, ਲੇਕਿਨ ਇਤਨਾ ਹੀ ਇਹਨਾਂ ਦੀ ਗੁਫ਼ਤਗੂ ਸੁਣ ਕੇ ਅੱਛਾ ਪਾਇਆ, ਵਿੱਚ ਅਸਾਂਗੇ ਸਾਰੇ ਵਾਸਤੇ ਇੱਕ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਇਸ਼ਤਿਆਕ ਸਾਹਿਬ, ਬਿਨ ਸਾਹਿਬ, ਬਿਨ ਅੱਲਾ ਪਾਕ ਅਸਾਂ ਦੇ ਜਿਤਨੇ ਵੀ ਅਫਸਰਾਂ ਨੇ ਸਾਰਿਆਂ ਕੋ ਸਲਾਮਤ ਰੱਖੇ। ਇੱਕ ਸ਼ੇਅਰ ਅਗਰ ਮੈਂ ਜੀ ਜੀ ਅੱਛਾ ਪੁਲਿਸ ਦੇ ਡਿਪਾਰਟਮੈਂਟ ਔਰ ਸਿਪਾਹੀਆਂ ਵਾਸਤੇ, ਸਾਡੇ ਦੇਸ਼ ਦੇ ਸੋਹਣੇ ਜਵਾਨ, ਮੁਲਕ ਦੀ ਸ਼ਾਨ, ਪੁਲਿਸ ਹਜ਼ਾਰੇ ਦੀ, ਪੁਲਿਸ ਹਜ਼ਾਰੇ ਦੀ, ਸਾਡੇ ਮੁਲਕ ਦੀ ਵੱਖਰੀ ਸ਼ਾਨ, ਸੋਹਣੇ ਜਵਾਨ, ਪੁਲਿਸ ਹਜ਼ਾਰੇ ਦੀ, ਪੁਲਿਸ ਹਜ਼ਾਰੇ ਦੀ। ਅੱਲਾ ਪਾਕ ਇਹਨਾਂ ਨੂੰ ਸਲਾਮਤ ਰੱਖੇ ਜੀ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਸਾਕਿਬ ਖਾਨ ਸਾਹਿਬ ਨਾਲ ਬੈਠੇ ਦੇ ਜੀ ਤਾਜਰ ਰਹਿਮਾਨ, ਔਰ ਅਸੀਂ ਜਿਹੜੇ ਅਬਟਾਬਾਦ ਦੇ ਪੁਰਾਣੇ ਵਸਨੀਕ ਹਾਂ, ਅਤੇ ਇਹਨਾਂ ਦੇ ਬਜ਼ੁਰਗਾਂ ਵੀ ਅਸੀਂ ਦੇਖਦੇ ਹੁੰਦੇ ਹਾਂ ਦੁਕਾਨ 'ਤੇ ਬੈਠੇ ਦੇ, ਕਿ ਪਰਸਨੈਲਿਟੀ ਹੁੰਦੀ ਮਾਸ਼ਾਅੱਲਾ, ਅੱਲਾ ਉਹ ਜਾਨ ਅੱਛਾ ਕਰੇ ਉਹਨਾਂ ਦਾ। ਸਾਕਿਬ ਖਾਨ, ਇਸ ਟੋਪਿਕ 'ਤੇ ਮੈਂ ਆਸਾਂ ਜਿਹੜਾ ਚਾਈਲਡ ਅਬਿਊਜ਼ ਹੈ, ਇੱਕ ਨਿੱਕਾ ਜਿਹਾ ਬੰਦੇ ਮੈਂ ਇੱਕ ਚੀਜ਼ ਮਹਿਸੂਸ ਕਰਨਾ ਸ਼ਹਿਰ ਵਿੱਚ, ਇਸ ਲਈ ਆਉਣਾ ਤੁਸੀਂ ਜਿੰਨੇ ਸਦਰ ਬਾਜ਼ਾਰ ਹੈ, ਤੋਂ ਸਾਡਾ ਮੇਨ ਬਾਜ਼ਾਰ ਹੈ, ਤੋਂ ਸਾਡਾ ਕਚਹਿਰੀ ਰੋਡ ਹੈ, ਇਹਨਾਂ ਸਾਰਿਆਂ ਬਾਜ਼ਾਰਾਂ ਵਿੱਚ ਫਜ਼ਰੀ ਫਜ਼ਰੀ ਕੋਈ ਆਣ ਕੇ ਹਰ ਦੁਕਾਨਾਂ ਅੱਗੇ 6-4 ਫੁੱਟ ਦਾ ਫਾਸਲਾ ਛੋੜ ਕੇ ਗੱਡੀਆਂ ਖਿਲਾਰ ਕੇ ਲੋਕ ਚਲੇ ਜੁਲਦੇ ਨੇ, ਫਿਰ ਉਹ ਕੁਫਤਾਂ ਤਾਂ ਨਹੀਂ ਉੱਥੋਂ ਹਟਾਉਂਦੇ ਨਹੀਂ, ਇਹ ਕੌਣ ਲੋਕ ਹੁੰਦੇ ਨੇ? ਬਿਸਮਿਲ੍ਲਾ ਰਹਿਮਾਨ ਰਹੀਮ ਜੀ, ਪਹਿਲੇ ਮੈਂ ਕੇਟੂ ਟੀਵੀ ਦਾ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਐਬਟਾਬਾਦ ਵਿੱਚ ਇਹ ਪ੍ਰੋਗਰਾਮ ਰੱਖਿਆ, ਔਰ ਮੈਂ DIG ਸਾਹਿਬ ਦਾ ਜਦੋਂ ਐਜ਼ ਅ DPO ਇੱਥੇ ਐਬਟਾਬਾਦ ਆਏ ਉਸ ਵਕਤ ਦਾ ਵਾਕਿਫ ਹਾਂ, ਅਤੇ ਮੈਂ ਖਰਾਜ ਤਹਿਸੀਨ ਪੇਸ਼ ਕਰਨਾ ਕਾਜ਼ੀ ਜਮੀਲ ਰਹਿਮਾਨ ਸਾਹਿਬ ਹਾਂ ਕਿ ਜਿਹਨਾਂ ਇਹ ਜਿਹੜਾ ਇਨੀਸ਼ੀਏਟਿਵ ਕਿਹਾ ਉਹ ਉਹਨਾਂ ਦੀ ਪੁਲਿਸ ਰੂਲ ਜਾਂ ਉਹਨਾਂ ਦੀ ਡਿਊਟੀ ਨਹੀਂ ਆਈ, ਇਹ ਇੱਕ ਉਹਨਾਂ ਆਪਣੀ ਇਖਲਾਕੀ ਜ਼ਿੰਮੇਵਾਰੀ ਸਮਝਦੇ ਹੋਇਆਂ ਇਹ ਇੱਕ ਇਨੀਸ਼ੀਏਟਿਵ ਕਿਹਾ, ਔਰ ਆਪਣੇ ਹਜ਼ਾਰਾਂ ਦਾ ਹੋਣੇ ਦੇ ਨਾਤੇ, ਹਜ਼ਾਰਾਂ ਦੇ ਲੋਕਾਂ ਵਾਸਤੇ, ਐਬਟਾਬਾਦ ਦੇ ਸ਼ਹਿਰੀਆਂ ਵਾਸਤੇ ਉਹਨਾਂ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਕਿਹਾ, ਔਰ ਮੈਂ ਉਹਨਾਂ ਦਾ ਇੰਤਿਹਾਈ ਸ਼ੁਕਰਗੁਜ਼ਾਰ ਹਾਂ, ਔਰ ਮੈਂ ਉਹਨਾਂ ਖਰਾਜ ਤਹਿਸੀਨ ਪੇਸ਼ ਕਰਨਾ। ਮਾਸ਼ਾਅੱਲਾ, ਹੁਣ ਆਵਾਂ ਤੁਸਾਂ ਦੇ ਸਵਾਲ 'ਤੇ। ਸਵਾਲ ਇਹ ਵੀ ਕਿ ਉਹ ਜਿਹੜੀਆਂ ਗੱਡੀਆਂ ਸੁਬਹਾ ਸੁਬਹਾ ਆਣ ਕੇ ਲੱਗਦੀਆਂ ਉਹ ਡੈਫੀਨੇਟਲੀ ਤਾਜਰਾਂ ਦੀਆਂ ਹੁੰਦੀਆਂ, ਅਤੇ ਉਸ ਵਿੱਚ ਅਸਾਂ ਕਾਫੀ ਦਫ਼ਾ ਅਵੇਅਰਨੈਸ ਪ੍ਰੋਗਰਾਮ ਰੱਖੇ, ਇਸ ਤੋਂ ਪਹਿਲੇ ਵੀ ਕਈ ਸਾਲਾਂ ਤੋਂ ਇਹ ਰੱਖਦੇ ਰਹੇ ਹਾਂ। ਅਸੀਂ ਟ੍ਰੈਫਿਕ SP ਟ੍ਰੈਫਿਕ ਨਾਲ ਉਹ ਚਲੇ ਗਏ, ਉਹਨਾਂ ਨਾਲ ਵੀ ਹੁੰਦੇ ਜਾਂ DPOs ਮੁਖਤਲਿਫ ਉਹਨਾਂ ਨਾਲ ਅਸਾਂ ਦੇ ਪ੍ਰੋਗਰਾਮ ਹੁੰਦੇ, ਅਸਾਂ ਇੱਕ ਅਵੇਅਰਨੈਸ ਉਹਨਾਂ ਵੀ ਦੇਣ ਦੀ ਕੋਸ਼ਿਸ਼ ਕਰਦੇ ਰਹੇ ਹਾਂ। ਥੋੜ੍ਹਾ ਜਿਹਾ ਇਸ ਵਿੱਚ ਦੋ ਅਵਾਮਿਲ ਸ਼ਾਮਿਲ ਨੇ, ਇੱਕ ਤਾਂ ਉਹ ਤਾਜਰ ਬਸ ਤਾਜਰਾਂ ਆਦਤ ਹੈ ਆਪਣੀ ਗੱਡੀ ਮੋਏ ਕੇ ਲਾਉਣ ਦੀ, ਦੂਸਰਾ ਪ੍ਰੋਬਲਮ ਇਹ ਵੇ ਕਿ ਪਾਰਕਿੰਗਸ ਜਿਹੜੀਆਂ ਉਸ ਵੇਲੇ ਇੱਥੇ ਐਬਟਾਬਾਦ ਵਿੱਚ ਬਣੀਆਂ ਉਹ ਕੁਝ ਰਾਇਲ ਸਿਨਮੇ ਵਾਲੀ ਜਿਹੜੀ ਪਾਰਕਿੰਗ ਹੈ ਉਹ ਸਪੈਸ਼ਲੀ ਤਾਜਰਾਂ ਵਾਸਤੇ ਬਣੀ ਹੈ, ਬਾਅਦ ਵਿੱਚ ਉਸਾਂ ਕਮਰਸ਼ਲਾਈਜ਼ ਕੀਤਾ ਗਿਆ, ਉਸਾਂ ਠੇਕੇ 'ਤੇ ਦਿੱਤਾ ਗਿਆ, ਉਸ ਤੋਂ ਵੀ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੇ ਨੇ ਕਿ ਤਾਜਰ ਫਿਰ ਗੱਡੀ ਕਿਹੜੇ ਨਹੀਂ ਜਗ੍ਹਾ ਥਾਂਦੀ ਅਤੇ ਉਹ ਆਪਣੀ ਦੁਕਾਨਾਂ ਗਈ ਆ ਕੇ ਲਾ ਚੁੱਕੇ। ਚਲੋ ਇਹ ਤਾਂ ਇੱਕ ਵਜ੍ਹਾ ਹੈ ਨਾ, ਲੇਕਿਨ ਦੂਜੀ ਵਜ੍ਹਾ ਇਹ ਕਿ ਤਾਜਰ ਇਹ ਕੋਸ਼ਿਸ਼ ਕਰਦਾ ਯਾਰ ਕਿ ਮੇਰੀ ਦੁਕਾਨਾਂ ਅੱਗੇ 6 ਫੁੱਟ ਦਾ ਫਾਸਲਾ ਰਹੇ ਅਤੇ ਮੇਰੀ ਗੱਡੀ ਹੋਵੇ, ਅੱਗੇ ਹੋਰ ਕੋਈ ਗੱਡੀ ਨਾ ਲਾਵੇ ਔਰ ਮੇਰਾ ਕੰਮ ਕਾਰੋਬਾਰ ਅੱਛਾ ਹੋਵੇ। ਆਪਣੇ ਤਾਜਰਾਂ ਇਹ ਗੱਲ ਆਖੋ ਕਿ ਰਾਜ਼ਕ ਉਹ ਜ਼ਾਤ ਹੈ ਅਤੇ ਉਹ ਕਦੇ ਬੱਟੇ ਦੇ ਅੰਦਰ ਕੀੜਿਆਂ ਰਿਜ਼ਕ ਦਿੰਦਾ ਨਾ, ਤਾਂ ਤੁਸਾਂ ਵੀ ਰਿਜ਼ਕ ਦੇ ਸੀ, ਅਤੇ ਲੋਕਾਂ ਦਾ ਯਕੀਨ ਕਰੋ ਕਿ ਅਸੀਂ ਕਦੇ ਭੁੱਲ ਕੇ ਉਸ ਪਾਸੇ ਬੜ ਜੁਲਾਂ ਕੋਈ ਗੱਡੀ ਕਿਨ ਕੇ ਗੱਡੀ ਨਹੀਂ ਨਿਕਲਦੀ, ਖੈਰ ਕੀ ਨਿਕਲਦੀ ਹੈ, ਖਵਾਤੀਨ ਆਉਂਦੀਆਂ ਬਾਜ਼ਾਰ ਵਿੱਚ, ਬਾਕੀ ਇਹ ਬਾਜ਼ਾਰ ਜਿਹੜਾ ਸਾਡਾ ਜਿਹੜਾ ਪ੍ਰੋਪਰ
ਪੁਰਾਣਾ ਬਾਜ਼ਾਰ ਹੈ, ਇਹ ਅੰਗਰੇਜ਼ਾਂ ਦੇ ਦੌਰ ਦਾ ਬਣੇ ਦਾ ਬਾਜ਼ਾਰ ਹੈ ਨਾ, ਇਹ ਉਸ ਵੇਲੇ ਦੀ ਜ਼ਰੂਰਤ ਦੇ ਮੁਤਾਬਿਕ ਬਣੇ ਆ। ਅੱਜ ਹਰ ਬੰਦੇ ਕੋਲ ਗੱਡੀ ਹੈ ਅਤੇ ਤੁਸੀਂ ਕਦੇ ਗੱਡੀ ਆਪਣੀ ਮੂੰਹ ਅੱਗੇ ਲਾ ਕੇ ਸੋ ਅਤੇ ਇੱਕ ਹੀ ਪਾਸੇ ਇੱਕ ਹੀ ਦੁਕਾਨਦਾਰ ਦੀ ਲੱਗੀ ਦੀ, ਦੂਏ ਪਾਸੇ ਦੂਏ ਦੁਕਾਨਦਾਰ ਦੀ ਲੱਗਦੀ, ਜਿਸ ਦੀ ਨਹੀਂ ਗੱਡੀ ਉਸ ਇਸ ਤਰ੍ਹਾਂ ਮੋਟਰਸਾਈਕਲ ਲਾਏ ਦੇਣ। ਅਤੇ ਬਹਰਹਾਲ ਮੈਂ ਇੱਕ ਮੈਸੇਜ ਆ ਤੁਸਾਂ ਦੇ ਥਰੂ ਔਰ ਜ਼ਾਹਿਰ ਪੁਲਿਸ ਵੀ ਬੈਠੀ ਦੀ ਹੈ ਅਤੇ ਇਹ ਗੱਡੀਆਂ ਜਿਹੜੀਆਂ ਨਾ ਇਹ ਸ਼ਹਿਰ ਦੇ ਬਾਹਰ ਹੋਣੀਆਂ ਚਾਹੀਦੀਆਂ। ਤੁਸਾਂ ਨਾਲ ਅਤੇ ਜਨਾਬ ਜਮੀਲ ਸਵੀਟਸ ਅੱਡਾ ਦਰਬੰਦ ਹਰੀਪੁਰ, ਜਮੀਲ ਬਾਈ ਸੁਪਾਂ ਦੇ ਬੈਠੇ ਦੇ ਉਹ ਫਜ਼ਰੀ ਦੇ ਅਤੇ ਹੋਰ ਰੰਗ ਰਤਾ ਹੋ ਗਿਆ ਤੁਸਾਂ ਦਾ ਅਤੇ ਛੋਟਾ ਜਿਹਾ ਪੈਗਾਮ ਚਾਸਾ। ਜਿਸ ਤਰ੍ਹਾਂ ਸਾਕਬ ਬਾਈ ਨੇ ਗੱਲ ਕੀਤੀ ਹੈ ਕਿ ਉਹਨਾਂ ਨੇ ਆਪਣੇ ਦਾਇਰਾ ਇਖਤਿਆਰ ਆਪਣੇ ਦਾਇਰਾ ਕਾਰ ਤੋਂ ਬਾਹਰ ਨਿਕਲ ਕੇ ਆਪਣੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਅਤੇ ਇੱਕ ਮੋਟੀਵੇਸ਼ਨ ਜਿਹੜੀ ਅਤੇ ਮੁਹਿੰਮ ਚਲਾਈ ਹੈ ਔਰ ਤੁਸਾਂ ਨੇ ਇਸ ਤਰ੍ਹਾਂ ਹਜ਼ਾਰਾ ਪੁਲਿਸ ਦਾ ਸਾਥ ਦਿੱਤਾ, ਤੁਸੀਂ ਵੀ ਮੁਬਾਰਕਬਾਦ ਦੇ ਮੁਸਤਹਿਕ ਹੋ। ਬਾਕੀ ਰਹਿ ਗਈ ਗੱਲ ਜਿਹੜੀ ਹੈ ਅਤੇ ਵਾਲਦੈਨ ਵਾਸਤੇ, ਅਤੇ ਉਹ ਥੋੜ੍ਹਾ ਜਿਹਾ ਅਹਿਸਾਸ ਕਰਨ ਕਿਸੀ ਉਸ ਚੀਜ਼ ਦੇ ਵਾਕਿਆ ਦਾ ਜ਼ਰੂਰ ਹੋਣੇ ਕੋਲੋਂ ਪਹਿਲੇ ਜਿਹੜਾ ਹੈ ਅਤੇ ਉਸ ਦਾ ਜਿਹੜਾ ਹੈ ਅਤੇ ਉਹ ਜਿਸ ਤਰ੍ਹਾਂ ਦਾ ਡੀ ਆਈ ਜੀ ਸਾਹਿਬ ਦਾ ਜਿਹੜਾ ਮੋਟਿਵ ਹੈ ਕਿ ਉਹ ਇਹ ਕਿ ਅਸੀਂ ਸੱਦੇ ਬਾਪ ਦੀ ਤਰਫ ਚੱਲਾਂ ਸਹੀ, ਅਤੇ ਉਸ ਵਾਸਤੇ ਥੋੜ੍ਹਾ ਜਿਹਾ ਟਾਈਮ ਐਕਸਟਰਾ ਦੇਣਾ, ਬੱਚੇ ਦੀ ਐਕਟੀਵਿਟੀ ਜਿਹੜੀ ਹੈ ਉਸ ਉੱਤੇ ਨਜ਼ਰ ਰੱਖਣਾ, ਬੱਚੇ ਦੇ ਜਿਹੜੇ ਦੋਸਤ ਨੇ ਉਹਨਾਂ ਉੱਤੇ ਨਜ਼ਰ ਰੱਖਣੀ ਹੈ ਅਤੇ ਇਹ ਛੋਟੇ ਛੋਟੇ ਜਿਹੜੇ ਸਟੈਪਸ ਨੇ ਜਾਣਨ ਨਾਲ ਜਿਹੜੇ ਅਤੇ ਇਨਸ਼ਾਅੱਲਾ ਅਸੀਂ ਅਲਹਮਦੁਲਿਲਾ ਹਜ਼ਾਰੇ ਵਿੱਚ ਬਹੁਤ ਘੱਟ ਨੇ ਇਹ, ਲੇਕਿਨ ਇਨਸ਼ਾਅੱਲਾ ਅਸੀਂ 0% ਤੱਕ ਜਿਹੜਾ ਅਸੀਂ। ਬਹੁਤ ਸ਼ੁਕਰੀਆ। ਤਾਰੇ ਖਾਨ ਤਨੋਲੀ ਸਾਡੇ ਨਾਲ ਬੈਠੇ ਦੇਣ ਜੀ, ਅਤੇ ਸਰ ਤੁਸੀਂ ਕੀ ਪੈਗਾਮ ਦੱਸੋ ਜੀ? ਬਿਸਮਿਲ੍ਲਾਹਿਰ ਰਹਿਮਾਨ ਰਹੀਮ। ਮੇਰਾ ਤਾਂ ਪੈਗਾਮ ਇਹੀ ਹੈ ਕਿ ਜਿਸ ਤਰ੍ਹਾਂ ਅਸਾਂਦੇ ਡੀ ਆਈ ਜੀ ਸਾਹਿਬ ਇਨੀਸ਼ੀਏਟਿਵ ਕਿਹਦਾ ਚਾਈਲਡ ਅਬਿਊਜ਼ ਦੇ ਬਾਰੇ ਵਿੱਚ ਜੀ ਜੀ, ਉਸ ਵਾਸਤੇ ਕਿ ਅਸੀਂ ਜਿਹੜੇ ਵਾਲਦੈਨ ਆ ਬੱਚਿਆਂ ਦੇ ਜੀ ਜੀ, ਅਸਾਂ ਆਪਣਾ ਕੰਮ ਛੋੜ ਦਿੱਤਾ ਕਿ ਬੱਚਿਆਂ ਦੀ ਤਵੱਜੋ ਦਾ ਕਿ ਬੱਚਾ ਕਿੱਧਰ ਜੁਲਦਾ ਹੈ ਜਾਂ ਬੱਚਾ ਕਿ ਉਸਦੀ ਐਕਟੀਵਿਟੀਜ਼ ਕੀ ਹਨ। ਮਹਜ਼ਬ ਮਾਸ਼ਰਿਆਂ ਵਿੱਚ ਬਾਹਰ ਦੇ ਮੁਲਕਾਂ ਵਿੱਚ ਯੂਰਪ ਵਿੱਚ ਉਹ ਆਪਣੇ ਬੱਚਿਆਂ ਦੀ ਕੌਂਸਲਿੰਗ ਕਰਦੇ ਹਨ ਹਫ਼ਤੇ ਰੋਜ਼ਾਨਾ ਡੇਲੀ ਬੇਸ 'ਤੇ, ਜਿਹੜੀ ਅਸੀਂ ਨਾ ਕਰਦੇ ਸੀ ਆਪਣੇ ਬੱਚਿਆਂ ਨਾਲ ਦੋਸਤਾਨਾ ਮਾਹੌਲ ਨਾ ਰੱਖਦੇ ਕਿ ਬੱਚਾ ਅਸਾਂ ਦਾ ਕਿੱਧਰ ਜੁਲਦਾ, ਦਾੜੀ ਕੀ ਕਰਦਾ, ਉਸਦੀ ਐਕਟੀਵਿਟੀਜ਼ ਕੀ ਹਨ, ਔਰ ਅਸੀਂ ਸਾਰਾ ਪੁਲਿਸ ਉੱਤੇ ਛੋੜ ਦੇਣੇ, ਜਿਹੜਾ ਕਿ ਅਸਾਂ ਦੇ ਬੱਚਿਆਂ ਦੀ ਹਿਫਾਜ਼ਤ ਪੁਲਿਸ ਕਰੇ ਅਤੇ ਪੁਲਿਸ ਆਪਣਾ ਕੰਮ ਕਰਦੀ ਹੈ। ਬਹੁਤ ਸ਼ੁਕਰੀਆ ਸਰ, ਬੜੀ ਮਿਹਰਬਾਨੀ। ਸਾਡੇ ਨਾਲ ਇੱਕ ਬੱਚਾ ਬੈਠੇ ਦਾ ਜੀ, ਇਹ ਫਜ਼ਰੀ ਦਾ ਆਇਦਾ ਹੈ ਅਤੇ ਆਪਣਾ ਤਾਰਫ ਆਪ ਹੀ ਕਰਾਸੀ ਕੋਈ ਗੱਲ ਕਰ ਜੀ। ਬੇਟਾ ਕੀ ਆਖਣਾ ਤੂੰ? ਬਿਸਮਿਲ੍ਲਾ ਰਹਿਮਾਨ ਰਹੀਮ। ਸਭ ਤੋਂ ਪਹਿਲੇ ਤਾਂ ਡੀ ਪੀ ਓ ਸਾਹਿਬ ਵੀ ਇੱਥੇ ਬੈਠੇ ਦੇਣ ਔਰ ਮੇਰੀ ਨੇ ਤੋਂ ਮੈਂ ਸਭ ਤੋਂ ਪਹਿਲੇ ਤੁਸਾਂ ਦਾ ਸ਼ੁਕਰਗੁਜ਼ਾਰ ਹਾਂ ਤੁਹਾਨੂੰ ਮੌਕਾ ਅਦਾ ਕੀਤਾ। ਮੈਂ ਡਿਸਟ੍ਰਿਕਟ ਦਾ ਤਰਜਮਾਨ ਹਾਂ ਸੀ ਆਰ ਪੀ ਸੀ ਹਜ਼ਾਰਾ ਰੀਜਨ ਦਾ ਔਰ ਮੇਨ ਗੱਲ ਮੈਂ ਇੱਕ ਇੱਥੇ ਤਵਾਜ਼ਨ ਨਾਲ ਇਹ ਤਮਾਮ ਅਫਸਰਾਂ ਇੱਥੇ ਬੈਠੇ ਦੇਣ, ਐਸ ਪੀ ਇਨਵੈਸਟੀਗੇਸ਼ਨ ਸਾਹਿਬ, ਡੀ ਪੀ ਓ ਸਾਹਿਬ, ਇਹਨਾਂ ਇਹ ਕੰਪੇਨ ਸ਼ੁਰੂ ਕੀਤੀ ਹੈ ਮਹਿਫੂਜ਼ ਬੱਚੇ ਰੋਸ਼ਨ ਮੁਸਤਕਬਿਲ, ਇੱਕ ਡੋਰ ਟੂ ਡੋਰ ਇੱਕ ਇਨੀਸ਼ੀਏਟਿਵ ਵਿੱਚ ਆਉਣ ਕਿ ਇੱਕ ਟੀਮ ਮੁੰਤਖਬ ਕਰੋ ਜਿਸ 'ਤੇ ਅਸੀਂ ਇਹਨਾਂ ਨਾਲ ਵਾਲੰਟੀਅਰਲੀ ਵਰਕ ਕਰਨੇ ਹਾਂ, ਜਿਹੜੀ ਡੋਰ ਟੂ ਡੋਰ ਜੁਲੇ ਪੰਫਲੇਟਸ ਬਣਾਏ ਜੁਲੋਨ, ਉਹ ਵਾਲਦੈਨਾ ਆਗਾਹ ਕੀਤਾ ਜੁਲੇ, ਹਰ ਇਲਾਕੇ ਦੇ ਜ਼ੋਨ ਮੁੰਤਖਬ ਕੀਤੇ ਜੁਲੋਨ, ਮੁਖਤਲਿਫ ਇਲਾਕੇ ਗਲਿਆਤ, ਕੈਂਟ, ਜਨਾਬਾਦ, ਇਸ ਤਰ੍ਹਾਂ ਮੁਖਤਲਿਫ ਇਲਾਕਿਆਂ ਦੇ ਜ਼ੋਨ ਟੀਮਸ ਮੁੰਤਖਬ ਕੀਤੀਆਂ ਜੁਲੋਨ, ਉੱਥੇ ਡੋਰ ਟੂ ਡੋਰ ਵਾਲਦੈਨਾ ਇਹ ਗੱਲ ਆਗਾਹ ਕੀਤੀ ਜੁਲੇ ਕਿ ਤੁਸਾਂ ਸੁਣ ਕੀ ਕਰਨਾ ਹੈ ਜਾਂ ਕਿਸ ਕਿਸਮ ਦਾ ਅੱਗੇ ਤੁਸਾਂ ਸੁਣ ਇਨੀਸ਼ੀਏਟਿਵ ਚੜ੍ਹਨਾ। ਇਨਸ਼ਾਅੱਲਾ ਸਾਰੇ ਲੋਕਾਂ ਤੱਕ ਮੈਸੇਜ ਜੁਲਸੀ। ਤੂੰ ਪੜ੍ਹਦਾ ਐਵੇਂ ਕਿਹੜੀ ਕਲਾਸ ਵਿੱਚ? ਮੈਟ੍ਰਿਕ ਵਿੱਚ। ਮੈਟ੍ਰਿਕ ਵਿੱਚ ਆਪਣੀ ਤਾਲੀਮ ਵਾਲੇ ਪਾਸੇ ਜ਼ਿਆਦਾ ਤਵੱਜੋ ਦੇ, ਪੜ੍ਹ ਮਾਸ਼ਾਅੱਲਾ ਤੇਰਾ ਕੰਫੀਡੈਂਸ ਠੀਕ ਹੈ ਅਤੇ ਪੜ੍ਹ ਅਤੇ ਪੜ੍ਹ ਕੇ ਫਿਰ ਮਤਲਬ ਬਾਕੀ ਜਿਹੜੀ ਖਿਦਮਤ ਉਹਨੂੰ ਆਦਮੀ ਬਾਅਦ ਵੀ ਕਰਦਾ, ਪਹਿਲੇ ਆਪਣੀ ਤਾਲੀਮ ਮੁਕੰਮਲ ਕਰ। ਥੈਂਕ ਯੂ, ਬਹੁਤ ਸ਼ੁਕਰੀਆ ਜੀ। ਜਨਾਬ ਸਾਡੇ ਨਾਲ ਖਾਲਿਦ ਅਸਲਮ ਅਵਾਨ ਸਾਹਿਬ ਬੈਠੇ ਦੇ ਜੀ, ਤਾਜਰ ਬਰਾਦਰੀ ਨਾਲ ਤਾਲਕ ਹੈ, ਇਹ ਚਾਈਲਡ ਅਬਿਊਜ਼ ਦੇ ਵਾਲਿਆਂ ਨਾਲ ਕੀ ਮੈਸੇਜ ਦੱਸੋ ਜੀ? ਬਿਸਮਿਲ੍ਲਾ ਰਹਿਮਾਨ ਰਹੀਮ। ਸਭ ਤੋਂ ਪਹਿਲੇ ਤਾਂ ਮੈਂ ਕਾਜ਼ੀ ਜਮੀਲ ਰਹਿਮਾਨ ਸਾਹਿਬ ਡੀ ਆਈ ਜੀ ਹਜ਼ਾਰਾ ਦਾ ਸ਼ੁਕਰੀਆ ਅਦਾ ਕਰਸਾਂ ਔਰ ਉਹਨਾਂ ਖਰਾਜ ਤਹਿਸੀਨ ਪੇਸ਼ ਕਰਸਾਂ ਕਿ ਉਹਨਾਂ ਇਤਨਾ ਅੱਛਾ ਇਨੀਸ਼ੀਏਟਿਵ ਕੀਤਾ ਹੈ। ਫਿਰ ਅਸਾਂ ਇਤਨੇ ਮਿਲਨਸਾਰ ਡੀ ਪੀ ਓ ਸਾਹਿਬ ਮਿਲੇ, ਮਤਲਬ ਕਾਫੀ ਕੋਆਪਰੇਟਿਵ ਹਨ, ਸਾਡੀ ਖੁਸ਼ਕਿਸਮਤੀ ਹੈ ਸਾਡੇ ਅਬਟਾਬਾਦ ਦੇ ਵਾਸੀਆਂ ਵਾਸਤੇ। ਔਰ ਮੇਰਾ ਵਾਲਦੈਨ ਵਾਸਤੇ ਇਹ ਪੈਗਾਮ ਹੈ
ਕਿ ਬੱਚੇ ਆ ਆਪਣੇ ਬੱਚਿਆਂ 'ਤੇ ਨਜ਼ਰ ਰੱਖਣ ਕਿ ਬੱਚਿਆਂ ਪੈਸੇ ਦੇਣਾ ਜਾਂ ਉਸਦੀ ਜ਼ਰੂਰੀਅਤ ਪੂਰੀ ਕਰਨਾ ਹੀ ਤੁਸਾਂ ਦੀ ਜ਼ਿੰਮੇਵਾਰੀ ਦਾ ਹਿੱਸਾ ਨਹੀਂ ਕਿ ਤੁਸਾਂ ਵਾਲਦੈਨ ਆ ਕਮ ਅਜ਼ ਕਮ ਇਤਨਾ ਪਤਾ ਹੋਵੇ ਕਿ ਮੇਰਾ ਬੱਚਾ ਸਕੂਲ ਕਿਸ ਟਾਈਮ ਗਿਆ, ਕਿਸ ਟਾਈਮ ਵਾਪਸ ਆਇਆ, ਔਰ ਉਸਦੇ ਜਿਹੜਾ ਹਲਕਾ ਹੈ ਬਾਬ ਹੈ, ਜਿਹੜੇ ਉਸਦੇ ਦੋਸਤ ਹਨ, ਉਹ ਕੌਣ ਲੋਕ ਹਨ, ਕਿਹਨਾਂ ਨਾਲ ਉਹ ਬਹਿੰਦਾ, ਕਿਹਨਾਂ ਨਾਲ ਉਹ ਉੱਠਦਾ ਬਹਿੰਦਾ ਖਲਦਾ, ਅਤੇ ਇਹ ਮਤਲਬ ਇੱਕ ਬੀਂਗ ਆ ਵਾਲਦੈਨ, ਇਹ ਉਹਨਾਂ ਦੀ ਰਿਸਪੋਂਸੀਬਿਲਿਟੀ ਹੈ ਕਿ ਉਹ ਆਪਣੇ ਬੱਚਿਆਂ ਦੀ ਹਰ ਐਕਟੀਵਿਟੀ 'ਤੇ ਉਹ ਨਜ਼ਰ ਰੱਖਣ। ਬਹੁਤ ਸ਼ੁਕਰੀਆ ਸਰ, ਬੜੀ ਮਿਹਰਬਾਨੀ। ਹਾਂਜੀ, ਸ਼ਹਿਜ਼ਾਦ ਗੁਲ ਅਵਾਨਸੋ ਨਾਲ ਬੈਠਦੇ ਨੇ, ਅਜੀ ਸਾਹਿਬ ਇੱਕ ਛੋਟਾ ਜਿਹਾ ਪੈਗਾਮ ਸਬਰ ਚਸ ਜੀ। ਸਭ ਤੋਂ ਪਹਿਲੇ ਤਾਂ ਪੁਲਿਸ ਡਿਪਾਰਟਮੈਂਟ ਆ ਡਿਪਾਰਟਮੈਂਟ ਦਾ ਸ਼ੁਕਰੀਆ ਅਦਾ ਕਰਨਾ ਕਿ ਇਹਨਾਂ ਅਸਾਂ ਮੌਕਾ ਦਿੱਤਾ ਹੈ ਪ੍ਰੋਗਰਾਮ ਕਰਨ ਦਾ, ਔਰ ਮੈਂ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਇੱਕ ਅੱਛੇ ਪ੍ਰੋਗਰਾਮ ਵਾਸਤੇ ਅਸੀਂ ਇਸਤੇਮਾਲ ਹੋਏ ਹਾਂ, ਅਸਾਂ ਮਿਹਨਤ ਕੀਤੀ ਹੈ, ਮੈਂ ਬੜੀ ਖੁਸ਼ੀ ਹੈ। ਅਤੇ ਉਸ ਤੋਂ ਬਾਅਦ ਮੈਂ ਕੇਟੂ ਟੀ ਵੀ ਦਾ ਅਤੇ ਮਲਕ ਕਾਸ਼ਿਫ ਸਾਹਿਬ ਤੁਸਾਂ ਦਾ ਵੀ ਸ਼ੁਕਰਗੁਜ਼ਾਰ ਹਾਂ, ਤੁਸਾਂ ਦੀ ਜਿੰਨੀ ਟੀਮ ਹੈ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸਾਂ ਅਸਾਂ ਕੋਲ ਇੱਥੇ ਬਹੁਤ ਅੱਛਾ ਪ੍ਰੋਗਰਾਮ ਕੀਤਾ। ਅਤੇ ਮੈਂ ਉਹਨਾਂ ਵਾਲਦੈਨ ਆ, ਮੈਂ ਸਿਰਫ ਇਤਨਾ ਹੀ ਮੈਸੇਜ ਦੇ ਸਾਂ ਕਿ ਜਿਸ ਵੇਲੇ ਤੁਸਾਂ ਦੇ ਬੱਚੇ ਉਰਾਂ ਪਰਾਂ ਜੁਲਦੇ ਨੇ, ਗੰਦੀਆਂ ਮਹਿਫਲਾਂ ਵਿੱਚ ਬਹਿੰਦੇ ਨੇ, ਉੱਥੋਂ ਬਹਿ ਕੇ ਅਤੇ ਉਹ ਬੜੇ ਉਸ ਵੇਲੇ ਪਹਿਲੇ ਤਾਂ ਉਹ ਬੜੇ ਤਕੜੇ ਅਤੇ ਸ਼ੇਰ ਜਵਾਨ ਹੁੰਦੇ ਨੇ, ਉਸ ਤੋਂ ਬਾਅਦ ਉਹ ਨਸ਼ੇ ਉੱਤੇ ਲੱਗਦੇ ਨੇ, ਅਤੇ ਉਸ ਤੋਂ ਬਾਅਦ ਕੋਈ ਵੀ ਇੱਕ ਛੋਟਾ ਜਿਹਾ ਬੱਚਾ ਵੀ ਉਹਨਾਂ ਬਟੇ ਮਾਰਦਾ ਅਤੇ ਗਲੀਆਂ ਕੱਢਦਾ, ਉਹ ਬੋਲਣ ਜੋਗੇ ਨਹੀਂ ਹੁੰਦੇ। ਇਹ ਡੀ ਆਈ ਜੀ ਸਾਹਿਬ ਦਾ ਜਿਹੜਾ ਪ੍ਰੋਗਰਾਮ ਹੈ, ਮੈਂ ਬੜੀ ਖੁਸ਼ੀ ਹੈ ਕਿ ਡੀ ਆਈ ਜੀ ਸਾਹਿਬ ਇਸ ਜਿਹੜਾ ਮਸਲਾ ਉਸ ਉੱਤੇ ਸਟੈਪ ਕਿਹਦਾ, ਔਰ ਬਹੁਤ ਅੱਛਾ ਪ੍ਰੋਗਰਾਮ। ਇਸ ਵੇਲੇ ਤੱਕ ਜਿੰਨੇ ਵੀ ਪ੍ਰੋਗਰਾਮ ਹੋਏ ਨੇ ਅਸਾਂ ਸਾਰਿਆਂ ਵਿੱਚ ਸ਼ਿਰਕਤ ਕੀਤੀ ਹੈ, ਅਤੇ ਇਨਸ਼ਾਅੱਲਾ ਤਾਲਾ ਅੱਗੇ ਵੀ ਜਿੱਥੇ ਸਾਡੀ ਜ਼ਰੂਰਤ ਹੋਸੀ ਤਾਜਰ ਬਰਾਦਰੀ ਇੰਤਜ਼ਾਮੀਆਂ ਨਾਲ, ਪੁਲਿਸ ਡਿਪਾਰਟਮੈਂਟ ਨਾਲ ਹੋਸੀ, ਜਿੱਥੇ ਵੀ ਸਾਡੀ ਜ਼ਰੂਰਤ ਹੋਸੀ, ਅਤੇ ਅਸੀਂ ਵੀ ਇਨਸ਼ਾਅੱਲਾ ਤਾਲਾ ਜਿੱਥੇ ਦੇਖ ਸਾਂ ਮਹਿਸੂਸ ਕਰ ਸਾਂ ਅਸੀਂ ਨਿਸ਼ਾਨਦੇਹੀ ਕਰ ਸਾਂ। ਬਹੁਤ ਸ਼ੁਕਰੀਆ ਜੀ, ਬੜੀ ਨਵਾਜ਼ਿਸ਼, ਬੜੀ ਮਿਹਰਬਾਨੀ। ਸਾਡੇ ਨਾਲ ਇੱਕ ਬਰਖੁਦਾਰ ਆਏ ਦਾ ਜੀ, ਤਹਿਮਾਸ ਸਈਦ, ਕਿ ਸ਼ਾਇਦ ਮੁਲਕ ਤੋਂ ਬਾਹਰੋਂ ਆਇਆ, ਥੋੜ੍ਹੀ ਜਿਹੀ ਗੱਲ ਇਹਨਾਂ ਨਾਲ ਕਰਨੀ ਹੈ ਜੀ। ਤਹਿਮਾਸ ਸਾਹਿਬ, ਕਿੱਥੋਂ ਆਏ ਹੋ ਤੁਸੀਂ? ਜੀ, ਮੈਂ ਯੂਕੇ ਵਿੱਚ ਰਹਿਆ। ਜ਼ਰਾ ਮਾਈਕ ਨੇੜੇ ਰੱਖੋ। ਯੂਕੇ ਵਿੱਚ ਰਹਿਆ 10-12 ਸਾਲ। ਅੱਛਾ ਅੱਛਾ, ਇੰਗਲੈਂਡ ਤੋਂ ਆਏ ਹੋ? ਜੀ ਜੀ, ਵਲੈਤ ਤੋਂ ਆਏ ਹੋ? ਜੀ ਜੀ, ਅਸਾਂ ਵਲੈਤ ਆਖਦੇ ਹੁੰਦੇ ਕਦੇ ਕਦੇ। ਅੱਛਾ, ਅਤੇ ਆਪਾਂ ਐਬਟਾਬਾਦ ਦੀ ਰਹਿਣ ਵਾਲੇ ਹੋ? ਜੀ ਜੀ। ਜਨਾਬ, ਚਾਈਲਡ ਅਬਿਊਜ਼ ਦੇ ਹਵਾਲੇ ਨਾਲ ਇੱਕ ਛੋਟਾ ਜਿਹਾ ਮੈਸੇਜ ਤੁਹਾਨੂੰ ਕੋਲ ਜਾ ਸਕਦਾ? ਜੀ ਜੀ, ਬਿਲਕੁਲ, ਜਲਦੀ ਜਲਦੀ ਮੈਂ ਗੱਲ ਕਰ। ਜੀ ਜੀ, ਪਲੀਜ਼, ਸਾਰਾ ਕੁਝ ਕਵਰ। ਪਲੀਜ਼ ਪਲੀਜ਼। ਸਭ ਤੋਂ ਪਹਿਲੇ ਤਾਂ ਜੀ, ਰਿਪੋਰਟ ਕਰਨਾ ਆਸਾਨ ਕਰਨਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਫੇਸਬੁੱਕ ਹੈ, ਬੱਚੇ ਜ਼ਿਆਦਾ ਇਸਤੇਮਾਲ ਕਰਦੇ ਨੇ। ਕੈਂਪਸਿਸ ਵਿੱਚ ਤੁਸੀਂ ਅਬਿਊਜ਼ ਆ ਰੋਕਣ ਵਾਸਤੇ ਪੁਲਿਸ ਆ ਸਟਰੈਟਜੀ ਬਣਾਉਣੀ ਪੈ ਸੀ। ਈਵਨ ਅਬਿਊਜ਼ ਜਿਹੜੀ ਹੈ ਉਹ ਉਸਾਦਸਾ ਦੇ ਵਾਲੇ ਨਾਲ ਵੀ, ਔਰ ਕਵਰੇਜ ਜਿਹੜੀ ਆ ਨਾ, ਸੀ ਸੀ ਟੀ ਵੀ ਕੈਮਰੇਜ਼ ਚਾਹੀਦੇ ਨੇ ਤੁਸਾਂ ਜਿੱਥੇ ਮਖਲੂਤ 'ਤੇ ਜਾਂ ਇਸ ਕਿਸਮ ਦੀ ਸੁਰਤ ਹਾਲ ਹੈ। ਪੁਲਿਸ ਇਸ ਵਾਸਤੇ ਕੁਛ ਖਾਸ ਕਿਰਦਾਰ ਨਹੀਂ ਕਰ ਰਹੀ, ਯਾਨੀ ਇਨਕੀ ਰੀਚ ਨਹੀਂ ਹੈ ਇਸ ਵਕਤ। ਇਹਨਾਂ ਦਾ ਜਿਹੜਾ ਇਨੀਸ਼ੀਏਟਿਵ ਹੈ, ਇਹ ਹੈਲਪਲਾਈਨ ਦੀ ਅਸਾਂ ਬਹੁਤ ਜ਼ਰੂਰੀ ਹੈ ਕਿ ਲਾਰਜ ਸਕੇਲ 'ਤੇ ਇਸ ਦੀ ਐਡਵਰਟਾਈਜ਼ਮੈਂਟ ਹੋਵੇ, ਤਾਂ ਕਿ ਈਜ਼ੀਲੀ ਲੋਕ, ਈਵਨ ਕਿ ਟੈਕਸਟ ਮੈਸੇਜਸ ਤੱਕ ਈਜ਼ੀਲੀ ਲੋਕ ਕਰ ਸਕਣ। ਉਸ ਤੋਂ ਇਲਾਵਾ ਅਸਾਂ ਇਹ ਵੀ ਨਹੀਂ ਪਤਾ ਕਿ ਅਗਰ ਇੱਕ ਬੰਦਾ ਵਿਕਟਮ ਹੈ, ਉਹ ਰਿਪੋਰਟ ਕਰਨਾ ਚਾਹੁੰਦਾ ਜਾਂ ਹਰਾਸ ਹੋ ਰਿਹਾ ਇਸੀ ਤਰ੍ਹਾਂ, ਤਾਂ ਉਹ ਕਿ ਉਸਦਾ ਨੈਕਸਟ ਸਟੈਪ ਕਿਉਂ ਸੀ, ਕਿਆ ਟੈਕਸ ਕਰਸੀ ਅਤੇ ਪੁਲਿਸ ਉਸਦੇ ਘਰ ਆ ਸੀ, ਅਗਰ ਇਹ ਉਸੀ ਤਾਂ ਉਹ ਫਿਰ ਨਾ ਕਰਸੀ। ਤੋ ਜ਼ਹਿਨ, ਇਸ ਦਾ ਮਤਲਬ ਇਹ ਵੀ ਕਿ ਇਹਨਾਂ ਇੱਕ ਸਟ੍ਰੈਟਜੀ, ਵੀਡੀਓ ਮੈਸੇਜਿਸ, ਜਿਸ ਤਰ੍ਹਾਂ ਦੇ ਵੀ ਸੋਰਸਿਸ ਇਸਤੇਮਾਲ ਕਰਦੇ ਨੇ, ਉਹ ਕਰਸਨ। ਦੂਸਰੀ ਗੱਲ ਇਹ ਵੀ ਕਿ ਚਾਈਲਡ ਅਬਿਊਜ਼ ਦੋ ਤਰ੍ਹਾਂ ਦੀ ਹੈ, ਜਿਨਸੀ ਹੈ ਜਾਂ ਜਿਸਮਾਨੀ ਹੈ। ਜਿਸਮਾਨੀ ਵਾਸਤੇ ਸਾਰੀ ਵਰਕਸ਼ਾਪ ਵਿੱਚ ਜਿੱਥੇ ਜਿੱਥੇ ਤਾਜਰ ਵਕਲਾ ਤਾਜਰਾਂ ਦੀ ਤਨਜ਼ੀਮਾਂ ਨੇ, ਉਹਨਾਂ ਨੂੰ ਡਾਇਰੈਕਟ ਹੋਸਨ, ਉਹਨਾਂ ਦੱਸਣ ਕਿ ਬੱਚਿਆਂ ਤੁਸੀਂ ਅਗਰ ਮਾਰਸੋ ਪਹਿਲੇ ਤੁਸੀਂ ਏਜ ਤੁਸੀਂ ਦੱਸੋ, ਔਰ ਰੈਗੂਲਰ ਵਿਜ਼ਿਟ ਕਰਸਨ। ਇਸ ਤੋਂ ਇਲਾਵਾ ਸਾਡਾ ਜਿਹੜਾ ਇਲੈਕਟ੍ਰੋਨਿਕ ਵੀ ਨਹੀਂ, ਯਾਨੀ ਕਿ ਤੁਸਾਂ ਦਾ ਜਿਹੜਾ ਰਿਕਾਰਡ ਹੈ, ਬਹੁਤ ਘੱਟ ਪੁਲਿਸ ਵਾਲੇ ਜਿਹੜੇ ਹਨ ਉਹ ਕੰਪਿਊਟਰ ਦਾ ਇਸਤੇਮਾਲ ਕਰ ਰਹੇ ਨੇ। ਜਿਹੜੀ ਵੀ ਕੋਰੈਸਪੋਂਡੈਂਸ ਹੈ ਉਹ ਬੜੀ ਬਿਹਤਰ ਹੋ ਜਲਦੀ ਅਗਰ ਤੁਸਾਂ ਦਾ ਰਿਕਾਰਡ ਸੇਵ ਹੋ ਸਕੇ। ਥੈਂਕ ਯੂ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਜਨਾਬ ਇਸ਼ਤਿਆਕ ਖਾਨ ਸਾਹਿਬ, ਛੋਟਾ ਜਿਹਾ ਮੈਸੇਜ, ਫਿਰ ਅਫਰੀਦੀ ਸਾਹਿਬ ਕੋਲੋਂ ਮੈਸੇਜ ਕਿਸਾਂ, ਫਿਰ ਪ੍ਰੋਗਰਾਮ ਸਾਡਾ ਖਤਮ ਹੋ ਜਾਣਾ ਸੀ। ਜਿਹੜੀ ਇਹ ਕੰਪੇਨ ਮਹਿਫੂਜ਼ ਬੱਚੇ ਦੇ ਹਵਾਲੇ ਨਾਲ ਚੱਲ ਰਹੀ ਹੈ, ਮੈਂ ਚਾਹਾਂ ਕਿ ਅਸੀਂ ਸਾਰੇ ਮਿਲ ਜੁਲ ਕੇ ਆਪਣਾ ਆਪਣਾ ਕਿਰਦਾਰ ਅਦਾ ਕਰਾਂ ਅਤੇ ਫਿਰ ਅਸਤਾ ਮੁਸਤਕਬਲ ਜਿਹੜਾ ਰੋਸ਼ਨ ਹੋ ਸਕਦਾ ਹੈ। ਕਿਉਂਕਿ ਇਹ ਕੰਪੇਨ ਜਿਹੜੀ ਹੈ ਉਹ ਡਿਸਟ੍ਰਿਕਟ ਦੇ ਅੰਦਰ ਡੀ ਪੀ ਓ ਸਾਹਿਬ ਦੀ ਸਰਬਰਾਹੀ ਵਿੱਚ, ਤਮਾਮ ਅਦਾਇਤ, ਤਮਾਮ ਰਹਿਨੁਮਾਈ, ਸਾਰੀਆਂ ਚੀਜ਼ਾਂ ਹਨ ਅਤੇ ਉਹ ਜਿਹੜਾ ਫਾਈਨਲ ਮੈਸੇਜ ਹੈ ਉਸ ਵਿੱਚ ਸਾਰੀ। ਥੈਂਕ ਯੂ ਵੈਰੀ ਮੱਚ, ਬਹੁਤ ਸ਼ੁਕਰੀਆ ਜੀ ਸਰ। ਡੀ ਪੀ ਓ ਸਾਹਿਬ ਅਫਰੀਦੀ ਸਾਹਿਬ, ਯਾਸਿਰ ਅਫਰੀਦੀ ਸਾਹਿਬ, ਪ੍ਰੋਗਰਾਮ ਸਾਡਾ ਮੁਕਤਾ ਪਿਆ ਅਤੇ ਇਸ ਹਵਾਲੇ ਨਾਲ ਮੈਸੇਜ ਇੱਕ ਚਾਹਾਂ ਕਮਿਊਨਿਟੀ ਵਾਸਤੇ, ਵਾਲਿਦੈਨ ਵਾਸਤੇ, ਬਾਕੀ ਜਿੰਨੇ ਵੀ ਲੋਕ ਹਨ ਉਹਨਾਂ ਵਾਸਤੇ ਇੱਕ ਮੈਸੇਜ ਚਾਹਾਂ ਕਿ ਇਸ ਬੁਰਾਈਆਂ ਅਸੀਂ ਕਿਸ ਤਰ੍ਹਾਂ ਮੁਕਾਕਨੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਇਹ ਆਸਾਂ ਜੇ ਅੱਜ ਇਹ ਪ੍ਰੋਗਰਾਮ ਤੱਕ ਕਿ ਲੋਕਾਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਇੰਨਾ ਹੋ ਗਿਆ। ਰੀਜ਼ਨ ਇਹ ਕਿ ਲੋਕ ਵਾਕਈ ਸਾਡੇ ਨਾਲ ਜੁੜ ਕੇ ਚੱਲਦਾ ਚਾਹੁੰਦੇ ਨੇ। ਮੈਂ ਸਿਰਫ ਇਸ ਮੌਕੇ 'ਤੇ ਇਹੀ ਕਹਿਸਾਂ ਕਿ ਹਰ ਬੰਦੇ ਨੂੰ ਆਪਣਾ ਰੋਲ ਆਪਣੀ ਸੋਸਾਇਟੀ 'ਚ ਪਲੇ ਕਰਨਾ ਪੋ ਸੀ। ਆਪਣਾ ਰੋਲ ਜਿਹਦੀ ਤੱਕ ਤੁਸੀਂ ਨਾ ਪਲੇ ਕਰ ਸੋ, ਇਹਦਾ ਨੁਕਸਾਨ ਸਭ ਤੋਂ ਜ਼ਿਆਦਾ ਤੁਹਾਨੂੰ ਆਪ ਹੋਣ ਲੱਗਾ। ਅਸੀਂ ਬੀਇੰਗ ਅ ਪੁਲਿਸ, ਜਦੋਂ ਕੁਝ ਵਾਕਿਆ ਹੋ ਜਾਂਦਾ ਉਸ ਕੋਲ ਬਾਅਦ ਅਸੀਂ ਜਾਂਦੇ ਹਾਂ, ਫਿਰ ਉਹਦੇ ਐਕਸ਼ਨ ਵੀ ਆਉਂਦੇ ਨੇ ਜੀ, ਬਾਈਕ ਹੈ ਕਿ ਲੈਬੋਰਟਰੀ ਦੀ ਕਮੀ, ਇੰਝ ਇਹ ਸਾਰੇ ਮਸਾਇਲ ਮੌਜੂਦ ਨੇ ਜੀ। ਕੋਈ ਗੱਲ ਨਹੀਂ ਕਿ ਅਸੀਂ ਬਿਲਕੁਲ ਇਕਵਿਪਡ ਹਾਂ ਅਤੇ ਉਸ ਕੋਲ ਬਾਅਦ ਅਸੀਂ ਨਿਕਲੇ ਹਾਂ। ਅਸਾਂ ਤਾਂ ਸਿਰਫ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜੀ ਹਜ਼ਾਰੇ ਦੀ ਆਵਾਮ, ਹਜ਼ਾਰੇ ਦੀ ਪੁਲਿਸ ਇੱਕੋ ਜੁਲੇ ਨਾਲ ਮਿਲ ਕੇ ਅਤੇ ਆਪਣੇ ਬੱਚਿਆਂ ਦੇ ਮੁਸਤਕਬਲ ਵਾਸਤੇ ਅਸੀਂ ਸੋਚੀਏ। ਜਿਹੜੇ ਬਾਹਰੋਂ ਲੋਕ ਆ ਕੇ ਨਸ਼ੇ ਜਿਹੀ ਲੱਤ ਸਾਡੇ ਬੱਚੇ ਨੂੰ ਗਲਤ ਰਵਾਦਾਰੀ 'ਤੇ ਚਲਾਉਣ ਦੀ ਕੋਸ਼ਿਸ਼ ਕਰਨ ਲੱਗੇ ਹਨ, ਮੈਂ ਸਮਝਦਾ ਕਿ ਅਸੀਂ ਆਪਣੇ ਜਾਤਕਾਂ ਨੂੰ ਇੱਥੀ ਮੈਚੋਰ ਘਰ 'ਚ ਕਰਦੇ ਹਾਂ ਕਿ ਜੀ ਉਹ ਇਸ ਸ਼ੈ ਨੂੰ ਸਮਝ ਸਕਣ ਕਿ ਕਿਹੜੀ ਸ਼ੈ ਅੱਛੀ ਹੈ ਮੇਰੇ ਵਾਸਤੇ ਅਤੇ ਕਿਹੜੀ ਬੁਰੀ ਹੈ ਜੀ। ਮੈਂ ਇੱਥੇ ਇੱਕ ਸ਼ੈ ਦਾ ਜ਼ਿਕਰ ਜ਼ਰੂਰ ਕਰਾਂ ਕਿ ਜੀ ਬੱਚੇ ਨੂੰ ਟਾਈਮ ਦੇਣ ਦਾ ਮਕਸਦ ਇਹ ਬਿਲਕੁਲ ਨਹੀਂ ਕਿ ਉਹਨੂੰ ਤੁਸੀਂ ਗੱਡੀ 'ਚ ਬਿਠਾ ਕੇ ਅਤੇ ਬਾਹਰ ਬਾਜ਼ਾਰ ਕਿੱਥੋਂ ਟਾਫੀ ਅਤੇ ਸਵੀਟ 'ਤੇ ਜਾਂ ਪੀਜ਼ਾ ਲੈ ਦੇਣਾ, ਉਹਦੇ ਨਾਲ ਗੱਲ ਕਰੋ। ਉਹ ਤੁਹਾਡੀ ਗੱਲ ਦਾ ਮੁਹਤਾਜ ਹੈ, ਉਹ ਤੁਹਾਡੀ ਗੱਲ ਤੁਹਾਡੇ ਨਾਲ ਗੱਲਾਂ ਕਰਨਾ ਚਾਹੁੰਦਾ ਤੁਹਾਡਾ ਬੱਚਾ। ਜਿਹਦੀ ਤੱਕ ਤੁਸੀਂ ਉਹਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਨਾ ਕਰ ਸੋ, ਤੁਸੀਂ ਉਹਨੂੰ ਇੱਕ ਅੱਛਾ ਮੁਹੱਜ਼ਬ ਸ਼ਹਿਰੀ ਨਹੀਂ ਬਣਾ ਪਾਓਗੇ। ਖਾਲੀ ਬਾਜ਼ਾਰ 'ਤੇ ਫਿਰਾ ਕੇ ਗੱਡੀ ਚੱਕਰ ਦੇ ਕੇ ਆਈਸਕ੍ਰੀਮ ਖਵਾ ਕੇ ਮੈਂ ਨਹੀਂ ਸਮਝਦਾ ਕਿ ਸਾਡੀ ਜ਼ਿੰਮੇਦਾਰੀਆਂ ਇਸ ਕੰਮ ਨਾਲ ਪੂਰੀ ਹੋ ਜਾਂਦੀਆਂ ਨੇ। ਬੱਚੇ ਨਾਲ ਗੱਲ ਕਰੋ, ਅੱਜ ਕੱਲ੍ਹ ਦੇ ਬੱਚੇ ਬੜੇ ਤੇਜ਼ ਨੇ, ਸਮਝਦਾਰ ਨੇ, ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ ਪਰ ਤੁਸੀਂ ਉਹਨਾਂ ਨੂੰ ਟਾਈਮ ਨਹੀਂ ਦੇ ਰਹੇ ਹੋ। ਥੋੜ੍ਹਾ ਜਿਹਾ ਟਾਈਮ ਕੱਢੋ ਤੁਹਾਡੇ ਆਪਣੇ ਬੱਚੇ ਨੇ। ਇਨਸ਼ਾਅੱਲਾ ਅਗਰ ਅਸੀਂ ਇਸੀ ਤਰ੍ਹਾਂ ਮਿਲ ਕੇ ਚੱਲ ਸਾਂ ਤਾਂ ਮੈਨੂੰ ਯਕੀਨ ਹੈ ਕਿ ਇਸ ਸ਼ਹਿਰ ਐਬਟਾਬਾਦ 'ਚੋਂ, ਇਸ ਹਜ਼ਾਰੇ ਦੀ ਮੱਟੀ 'ਚੋਂ, ਨਾ ਸਿਰਫ ਹਜ਼ਾਰੇ ਵਾਸਤੇ ਬਲਕਿ ਪੂਰੇ ਪਾਕਿਸਤਾਨ ਵਾਸਤੇ ਅਜੇ ਅਜੇ ਗੌਹਰ ਪੈਦਾ ਹੋ ਸਨ, ਅਜੇ ਅਜੇ ਗੌਹਰ ਨਿਕਲ ਸਨ ਜਿਹੜਾ ਆਪਣੇ ਇਲਾਕੇ ਦਾ ਵੀ ਨਾਂ ਰੋਸ਼ਨ ਕਰ ਸਨ ਅਤੇ ਮੁਲਕ ਦਾ ਵੀ ਨਾਂ ਰੋਸ਼ਨ ਕਰ ਸਨ। ਬਹੁਤ ਸ਼ੁਕਰੀਆ ਸਰ, ਥੈਂਕ ਯੂ ਵੈਰੀ ਮੱਚ। ਡੀ ਪੀ ਓ ਸਾਹਿਬ ਦਾ ਬੜਾ ਅੱਛਾ, ਬੜਾ ਵਸੀ ਪੈਗਾਮ ਹੈ, ਮੇਰੇ ਪੈਗਾਮ ਦੀ ਇਸ ਤੋਂ ਬਾਅਦ ਜ਼ਰੂਰਤ ਨਹੀਂ, ਜਿਹੜਾ ਇਹਨਾਂ ਗੱਲ ਆਖੀ ਕਿ ਅਸੀਂ ਕੋਸ਼ਿਸ਼ਾਂ ਕਰਸਾਂ ਕਿ ਇਸ ਮੱਟੀ ਵਿੱਚੋਂ ਜ਼ਾਹਿਰ ਬੜੇ ਗੌਹਰ ਪੈਦਾ ਹੋ ਸਨ। ਡੀ ਆਈ ਜੀ ਸਾਹਿਬ ਦਾ ਜ਼ਿਕਰ ਕਰਾਂ, ਮੈਂ ਥੋੜ੍ਹੀ ਜਿਹੀ ਪ੍ਰੋਫਾਈਲ ਉਹਨਾਂ ਦੀ ਦੇਖਣਾ ਹੈ ਪਿਆ, ਅਤੇ ਮੇਰਾ ਖਿਆਲ ਕੋਈ 5-6 ਗੋਲਡ ਮੈਡਲ ਉਹਨਾਂ ਹਾਸਿਲ ਕੀਤੇ ਨੇ, ਅਤੇ ਉਰਦੂ ਮੀਡੀਅਮ ਤੋਂ ਪੜ੍ਹੇ ਦੇ ਨੇ, ਸਾਡੇ ਹਜ਼ਾਰੇ ਦਾ ਫਖਰ ਹਨ। ਅਸੀਂ ਕਦੇ ਮਿਹਨਤ ਕਰਾਂ ਸਾਰੇ, ਅਤੇ ਅਸੀਂ ਆਪਣੇ ਬੱਚਿਆਂ ਨਾਲ ਟਾਈਮ ਦੇਵਾਂ, ਅਤੇ ਹਰ ਬੱਚਾ ਜਿਹੜਾ ਹੈ ਉਸ ਵਿੱਚ ਇਤਨਾ ਟੈਲੈਂਟ ਮੌਜੂਦ ਹੈ। ਡੀ ਪੀ ਓ ਸਾਹਿਬ ਬੜੀ ਅੱਛੀ ਗੱਲ ਕੀਤੀ ਹੈ ਕਿ ਬਈ ਤੁਸੀਂ ਆਪਣੇ ਬੱਚਿਆਂ ਨਾਲ ਟਾਈਮ ਦਿਓ। ਅਸੀਂ ਬੱਚਿਆਂ ਨਾਲ ਟਾਈਮ ਦੇਣ ਦਾ ਮਤਲਬ ਇਹੀ ਸਮਝਦੇ ਹਾਂ ਕਿ ਬੱਚੇ ਹਾਂ ਜਨਾਬ, ਅਸਾਂ ਸ਼ਿਮਲਾ ਪਹਾੜੀ ਕਿਨ ਗਏ ਹਾਂ, ਅਰਨੋਈ ਕਿਨ ਗਏ ਹਾਂ, ਕਿਸੇ ਹੋਰ ਇਲਾਕੇ ਪਰ ਕਿਨ ਗਏ ਹਾਂ। ਅਸੀਂ ਆਪਣੇ ਬੱਚਿਆਂ ਨਾਲ ਗੁਫਤਗੂ ਨਾ ਕਰਦੇ, ਪਹਿਲੇ ਮੈਂ ਅਤੇ ਬਾਕੀ ਸਾਰੇ ਅਸੀਂ, ਕਿਉਂਕਿ ਅਸਾਂ ਇੱਕ ਗੈਪ ਹੈ ਅਸਾਂ ਦਰਮਿਆਨ, ਅਤੇ ਅਸੀਂ ਉਸ ਗੈਪਾਂ ਖਤਮ ਕਰਨਾ ਆਪਣੇ ਬੱਚਿਆਂ ਨਾਲ ਗੱਲ ਕਰਤਾ ਸੀ। ਜੇ ਅਸੀਂ ਬੱਚਿਆਂ ਨਾਲ ਗੱਲ ਨਾ ਕਰ ਸਾਂ ਫਿਰ ਸਾਡੇ ਬੱਚੇ ਕਿਸੇ ਹੋਰ ਹੀ ਨਾਲ ਗੱਲ ਕਰ ਸਨ, ਅਤੇ ਜ਼ਰੂਰੀ
ਜ਼ਰੂਰੀ ਨਹੀਂ ਕਿਸੇ ਅੱਛੇ ਆਦਮੀ ਕੋਲੋਂ ਚਲੇ ਚਲਾਉਣ, ਕਿਸੇ ਬੁਰੇ ਆਦਮੀ ਦਾ ਵੀ ਉਹ ਜ਼ਾਹਿਰ ਹੈ ਉਸ ਦੀ ਮਹਿਫਲ ਵਿੱਚ ਜੁਲਕ ਦੇਣ, ਅਤੇ ਇਸੇ ਤਰ੍ਹਾਂ ਇਹ ਬੁਰਾਈ ਫੈਲਦੀ ਹੈ ਇੱਕ ਚੀਜ਼, ਅਤੇ ਦੂਸਰੀ ਜਿਸ ਵੀ ਮੁਹੱਲੇ ਵਿੱਚ ਜਿਸ ਵੀ ਇਲਾਕੇ ਵਿੱਚ ਕੋਈ ਨਵਾਂ ਬੰਦਾ ਆ ਕੇ ਬਸੇ, ਕਮ ਅਜ਼ ਕਮ ਇਨਵੈਸਟੀਗੇਟ ਕਰਕੇ ਨਾ ਕਰੋ ਕਿ ਬੰਦਾ ਕਿਸ ਟਾਈਪ ਦਾ, ਇਸਦਾ ਕੰਮ ਕਾਜ ਕੇ ਵੇ, ਇਸਦਾ ਸੋਰਸ ਆਫ ਇਨਕਮ ਕੇ ਵੇ, ਇਸ ਦੇ ਮਾਮਲਾਤ ਕੇ ਹਨ। ਫਿਰ ਬੱਚਿਆਂ ਦੇ ਸੰਘ ਦੇ ਬਾਰੇ ਵੀ ਗੱਲ ਕਿ ਜਿਹੜੇ ਬੱਚੇ ਜਿਹਨਾਂ ਨਾਲ ਸੰਘ ਕਰਦੇ ਹਨ ਕਿ ਉਹਨਾਂ ਦੀ ਉਮਰ ਕੇ ਵੇ, ਬੱਚਾ ਛੋਟਾ ਬੱਚਾ ਵੱਡੀ ਉਮਰ ਦੇ ਬੰਦੇ ਨਾਲ ਜਿਸ ਸੰਘ ਕਰ ਸੀ ਉਸ ਵਿੱਚ ਕੋਈ ਨਾ ਕੋਈ ਮਸਲਾ ਜ਼ਰੂਰ ਹੋ ਸੀ। ਇਸ ਵਾਸਤੇ ਉਹਨਾਂ ਦੇ ਸੰਘਾਂ ਦੇ ਬਾਰੇ ਵਿੱਚ, ਉਹਨਾਂ ਦੇ ਸੰਘੀਆਂ ਦੇ ਬਾਰੇ ਵਿੱਚ ਇਹ ਸਾਰੀ ਮਾਲੂਮਾਤ ਇਕੱਠੀ ਕਰਨੀਆਂ, ਔਰ ਖੁਦਾ ਨਾ ਖਾਸਤਾ ਕੋਈ ਮਾਮਲਾ ਹੋ ਜੁਲੇ, ਅੱਲਾ ਨਾ ਕਰੇ ਮਾਮਲਾ ਕਿਸੇ ਨਾਲ ਹੋਵੇ, ਅਗਰ ਇਸ ਤਰ੍ਹਾਂ ਦੁਕੂ ਹੋਵੇ ਤਾਂ ਫਿਰ ਉਸ ਨਾਲ ਤੁਸੀਂ ਰਿਪੋਰਟ ਕਰੋ, ਜਿਸਦੇ ਤੱਕ ਮੁਜਰਮ ਆ ਸਜ਼ਾ ਨਾ ਮਿਲ ਸੀ ਉਸਦੇ ਤਾਣੀ ਇਹ ਮਾਮਲਾਤ ਖਤਮ ਨਹੀਂ ਹੋਕਦੇ। ਮੁਜਰਮ ਕੋਈ ਵੀ ਹੋਵੇ, ਮੁਲਜ਼ਮ ਕੋਈ ਵੀ ਹੋਵੇ ਜਿਹੜਾ ਉਸ ਜੁਰਮ ਕੀਤੇ ਦਾ ਹੋਵੇ, ਅਤੇ ਉਸਦੀ ਸਜ਼ਾ ਜ਼ਰੂਰੀ ਮਿਲਣੀ ਚਾਹੀਦੀ ਹੈ, ਲੇਕਿਨ ਉਸ ਵੇਲੇ ਮਿਲਦੀ ਹੈ ਜਿਸਦੇ ਸੁਸਾਇਟੀ ਨਾਲ ਖਲੇ, ਪੁਲਿਸ ਮੁਕੱਦਮਾ ਦਰਜ ਕਰਕੇ ਹੁੰਦੀ ਹੈ, ਅਤੇ ਗਵਾਹ ਜਿਸਦੇ ਸਕਿਪ ਹੋ ਜੁਲਦੇ ਨੇ, ਅੱਗੇ ਪਿੱਛੇ ਹੋ ਜੁਲਦੇ ਨੇ, ਅਤੇ ਫਿਰ ਪੁਲਿਸ ਕੀ ਕਰੇ ਜਾਂ ਅਦਲੀਆ ਕੀ ਕਰੇ। ਬਹਰਹਾਲ ਜੀ, ਸਾਡਾ ਪ੍ਰੋਗਰਾਮਾਂ ਦਾ ਸਿਲਸਿਲਾ ਜਾਰੀ ਰਹੀ, ਇਨਸ਼ਾਅੱਲਾ ਕੋਸ਼ਿਸ਼ ਹੈ